ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੀਇੰਗ ਜਜਮੈਂਟਲ ਐਂਡ ਕਿਸੇ ਪ੍ਰਤੀ ਸਟੀਰੀਓਟਾਈਪ ਰੱਖਣਾ। ਆਪਾਂ ਸਾਰੇ ਹੀ ਕਿਤੇ ਨਾ ਕਿਤੇ ਆਪਣੀ ਜ਼ਿੰਦਗੀ ਵਿੱਚ, ਭਾਵੇਂ ਆਪਣਾ ਆਫਿਸ ਵਰਕ ਹੋਏ ਨਾਲੇ ਤੋਂ ਲੈ ਕੇ ਆਪਾਂ ਕਿਸੇ ਸਮੁਦਾਇ ਲਈ, ਕਿਸੇ ਨੈਸ਼ਨਲਿਟੀ ਲਈ, ਸਾਡੇ ਸਾਰੇ ਦੇ ਮਨ ਵਿੱਚ ਇੱਕ ਸਟੀਰੀਓਟਾਈਪ ਹੁੰਦਾ ਹੈ। ਆਪਾਂ ਜੱਜ ਕਰਦੇ ਪੀਪਲ ਨੂੰ। ਉਹੀ ਜਦੋਂ ਜਦੋਂ ਇੱਕ ਭਿਆਨਕ ਰੂਪ ਧਾਰਨ ਕਰ ਲੈਂਦਾ ਹੈ ਤੇ ਉਦੋਂ ਨਸਲ ਖੁਸ਼ੀ ਤੇ ਜਿਹੜੇ ਦੰਗੇ ਹੋ ਜਾਂਦੇ ਉਸ ਦਾ ਰੂਪ ਲੈ ਲੈਂਦਾ ਹੈ। ਇਸੇ ਤਰੀਕੇ ਨਾਲ ਇੱਕ ਵੀਰ ਜਿਹੜੀ ਛੋਟੀ ਉਮਰ ਵਿੱਚ, ਜਿਹਨੂੰ ਆਰਟਸ ਡਰਾਇੰਗ ਦਾ ਕਾਫੀ ਸ਼ੌਕ ਸੀਗਾ, ਉਹਨਾਂ ਨੇ 1984 ਦੇ ਨਸਲ ਖੁਸ਼ੀ ਵੇਖੀ ਆਪਣੇ ਅੱਖਾਂ ਨਾਲ। ਵੱਡੇ ਹੋ ਕੇ ਜਦੋਂ ਅਮਰੀਕਾ ਮੂਵ ਹੋਏ, USA, ਸੋ ਉਧਰ 9/11 ਦੇ ਜੋ ਹਮਲੇ ਹੋਏ ਸੀਗੇ ਤੇ ਉਹਦੇ ਬਾਅਦ ਜੋ ਹੇਟ ਕ੍ਰਾਈਮਸ ਵਧੇ, ਉਹਨਾਂ ਦੇ ਵਿੱਚ ਕਾਫੀ ਜੋ ਹੇਟ ਕ੍ਰਾਈਮਸ ਵਧੇ ਸੀਗੇ। ਐਂਡ ਜੋ ਵੀ ਸਿੱਖ ਜਾਂ ਮੁਸਲਮਾਨ ਜਿਹੜੇ ਵੀਰ ਸੀਗੇ, ਉਹਨਾਂ ਨੂੰ ਕਾਫੀ ਕਠਿਨਾਈ ਦਾ ਸਾਹਮਣਾ ਕਰਨਾ ਪਿਆ ਸੀਗਾ। ਸੋ ਵਿਸ਼ਵਜੀਤ ਸਿੰਘ ਜੀ ਨੇ ਫਿਰ ਅੱਗੇ ਜਾ ਕੇ ਆਪਣੇ ਆਰਟਸ ਦੇ ਥਰੂ, ਕਾਰਟੂਨਸ ਦੇ ਥਰੂ, ਉਹਨਾਂ ਨੇ ਲੋਕਾਂ ਨੂੰ ਆਪਣੀ ਗੱਲ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਤੇ ਲੋਕਾਂ ਨੂੰ ਇਹ ਸੁਨੇਹਾ ਦਿੱਤਾ ਕਿ ਉਹ ਕਿਸੇ ਨੂੰ ਵੀ ਕਿਸੇ ਵੀ ਰੂਪ ਵਿੱਚ ਕੋਈ ਸਟੀਰੀਓਟਾਈਪ ਜੱਜ ਨਾ ਕਰੇ। ਸਾਰੇ ਆਪਣੇ ਸਾਰੇ ਆਪਣੀ ਸਟੋਰੀਜ਼ ਨਾਲ ਜੱਜ ਕਰੇ ਜਾਣ। ਤੇ ਇਸੇ ਵਿੱਚ ਓਕ ਸਟਰੀਟ ਦੇ ਹਮਲੇ ਦੇ ਬਾਅਦ ਇੱਕ ਇਹੋ ਜਿਹਾ ਦੌਰ ਆਇਆ ਜਦੋਂ ਇਹ ਭਿਆਨਕ ਰੂਪ ਧਾਰਨ ਹੋਇਆ, ਓਕ ਸਟਰੀਟ ਗੁਰਦੁਆਰਾ ਸਾਹਿਬ 'ਚ ਜਿਹੜਾ ਹਮਲਾ ਹੋਇਆ ਸੀਗਾ USA ਵਿੱਚ। ਉਸ ਦੇ ਬਾਅਦ ਵਿਸ਼ਵਜੀਤ ਸਿੰਘ ਨੇ ਇੱਕ ਕਾਸਟਿਊਮ ਵਿੱਚ ਬਾਹਰ ਆਏ ਤੇ ਦੁਨੀਆ ਨੇ ਸਭ ਤੋਂ ਪਹਿਲੀ ਵਾਰ ਆਪਣੀ ਅੱਖਾਂ ਨਾਲ ਵੇਖਿਆ ਕਿ ਇੱਕ ਸਿੱਖ ਨੌਜਵਾਨ ਕੈਪਟਨ ਅਮਰੀਕਾ ਦੀ ਡਰੈਸ ਵਿੱਚ ਬਾਹਰ ਨਿਕਲਿਆ ਹੋਏ। ਹੁਣ ਇਸ ਦੇ ਕੀ ਪ੍ਰਭਾਵ ਹੋਏ ਤੇ ਕਿਵੇਂ ਜਿਹੜੀ ਆਰਟਸ ਹੈ, ਜਿਹੜੇ ਕਾਰਟੂਨਸ ਨੇ, ਇਹ ਕਿਵੇਂ ਲੋਕਾਂ ਤੱਕ ਗੱਲ ਪਹੁੰਚਾਉਂਦੇ ਨੇ, ਕੀ ਇਫੈਕਟਸ ਹੁੰਦੇ ਨੇ ਇਹਦੇ। ਐਂਡ ਵਿਸ਼ਵਜੀਤ ਸਿੰਘ ਜੀ ਦੇ ਕਿਵੇਂ ਉਹਨਾਂ ਦੀ ਜਰਨੀ ਕੀ ਰਹੀ ਹੈ, ਕੀ ਸਟਰਗਲਸ ਰਹੇ ਨੇ, ਆਪਾਂ ਉਹਨਾਂ ਦੇ ਬਾਰੇ 'ਚ ਇਸ ਸੈਸ਼ਨ ਵਿੱਚ ਡਿਸਕਸ ਕਰਾਂਗੇ। ਤੇ ਸਾਡੇ ਵਿੱਚ ਹੁਣ ਮੌਜੂਦ ਨੇ ਵਿਸ਼ਵਜੀਤ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿਸ਼ਵਜੀਤ ਸਿੰਘ ਜੀ, ਬਹੁਤ ਬਹੁਤ ਤੁਹਾਡਾ ਸਵਾਗਤ ਹੈ ਸਿੱਖੀ ਸਪੀਕਸ 'ਚ। ਸਭ ਤੋਂ ਪਹਿਲਾਂ ਤੇ ਆਪਾਂ ਸਾਰੇ ਜਾਣਨਾ ਚਾਹਾਂਗੇ ਕਿ ਵਾਟ ਵਾਜ਼ ਯਰ ਜਰਨੀ ਇੱਕ ਨਾਰਮਲ ਸਿੱਖ ਬॉय ਤੋਂ, ਜਦੋਂ ਦੁਨੀਆ ਨੇ ਪਹਿਲਾ ਸਿੱਖ ਕੈਪਟਨ ਅਮਰੀਕਾ ਵੇਖਿਆ ਆਪਣੀ ਅੱਖਾਂ ਨਾਲ। ਸੋ ਕੀ ਸਫ਼ਰ ਰਿਹਾ ਤੁਹਾਡਾ ਇਸ ਦੇ ਵਿੱਚ? ਲੰਬਾ ਸਫ਼ਰ ਹੈਗਾ ਜੀ ਇਹ। ਮੈਂ ਬੜੀ ਛੋਟੇ ਟਾਈਮ ਦੇ ਵਿੱਚ, ਮੈਂ ਤੁਹਾਨੂੰ ਬੜੀ ਜਲਦੀ 60 ਸੈਕਿੰਡ ਵਿੱਚ ਕਹਾਣੀ ਦੱਸਦਾ। ਮੇਰਾ ਅਮਰੀਕਾ ਦੇ ਵਿੱਚ ਹੋਇਆ ਸੀ, ਵਾਸ਼ਿੰਗਟਨ DC ਦੇ ਵਿੱਚ। ਮੇਰੇ ਮਾਤਾ ਪਿਤਾ ਜੀ ਪੰਜਾਬ ਤੋਂ ਹੈਗੇ ਨੇ, ਲੇਕਿਨ ਦਿੱਲੀ ਦੇ ਵਿੱਚ ਰਹਿੰਦੇ ਸੀ ਕਈ ਸਾਲ, ਮੋਸਟਲੀ ਸਾਰੀ ਅਡਲਟ ਲਾਈਫ ਦਿੱਲੀ ਰਹੇ ਨੇ। ਤੇ ਉਹ ਜਦੋਂ ਮੈਂ 4 ਸਾਲ ਦਾ ਸੀ ਮੁੜ ਗਏ ਸੀ, ਇੰਡੀਆ ਨੂੰ ਚਲੇ ਗਏ ਸੀਗੇ, ਕੰਮ ਤੇ ਆਏ ਸੀਗੇ ਅਮਰੀਕਾ। ਤੇ ਮੇਰੀ ਜਿਹੜੀ ਪਹਿਲੀ ਤੋਂ 12ਵੀਂ ਜਮਾਤ ਦੀ ਜਿਹੜੀ ਮੇਰੀ ਹੈਗੀ ਆ ਰਹਾਇਸ਼ ਹੈਗੀ, ਉਹ ਦਿੱਲੀ ਸੀਗੀ ਤੇ ਪੰਜਾਬ ਸੀਗੀ। ਗਰਮੀਆਂ ਦੇ ਵਿੱਚ ਪੰਜਾਬ ਹੁੰਦਾ ਸੀ, ਸਕੂਲ ਵੇਲੇ ਮੈਂ ਦਿੱਲੀ ਹੁੰਦਾ ਸੀ। ਤੇ ਇੱਕ ਜਿਹੜੀ ਮੈਂ ਗੱਲ ਡਿਸਟਿੰਗੁਇਸ਼ ਕਰਾਂਗਾ, ਮੈਨੂੰ ਬਾਅਦ 'ਚ ਪਤਾ ਲੱਗੀ ਸੀ ਜਦੋਂ ਮੈਂ 30 ਸਾਲ ਦੀ ਉਮਰ ਦੇ ਵਿੱਚ ਜਾ ਕੇ, ਕਿ ਸਿੱਖੀ ਪੈਦਾਇਸ਼ ਦੇ ਨਾਲ ਨਹੀਂ ਹੁੰਦੀ ਹੈ, ਸਿੱਖੀ ਤੁਹਾਨੂੰ ਨਿਭਾਉਣੀ ਪੈਂਦੀ ਹੈਗੀ ਹੈ। ਸੋ ਹਾਲਾਂਕਿ ਸਾਡੇ ਸਾਰੇ ਘਰ ਦੇ ਵਿੱਚ ਸਰੂਪ ਸਾਰਿਆਂ ਨੇ ਸਾਜੇ ਹੋਏ ਸੀਗੇ। ਮੈਨੂੰ ਲੱਗਦਾ ਸੀ ਮੇਰਾ ਨਾਮ ਵਿਸ਼ਵਜੀਤ ਸਿੰਘ ਹੈਗਾ, ਮੇਰੇ ਮੰਮੀ ਡੈਡੀ ਦੇ ਲੰਬੇ ਕੇਸ ਨੇ ਤੇ ਅਸੀਂ ਸਿੱਖ ਹੈਗੇ ਆ। ਅਸੀਂ ਗੁਰਦੁਆਰਾ ਸਾਹਿਬ ਕਦੀ ਜਾਂਦੇ ਨਹੀਂ ਸੀਗੇ, ਸਾਡੇ ਘਰ ਬਾਣੀ ਪਾਠ ਦਾ ਵੀ ਉਚਾਰਨ ਹੁੰਦਾ ਨਹੀਂ ਸੀਗਾ। ਤੇ ਠੀਕ ਹੈ, ਮਤਲਬ ਇਹ ਸੋਚ ਕੇ ਚੱਲਦਾ ਸੀ ਵੀ ਅਸੀਂ ਸਿੱਖੀ ਹੈਗੇ ਆ, ਅਸੀਂ ਨਿਭਾ ਰਹੇ ਹੈਗੇ ਸਿੱਖੀ। ਤੇ 84 ਦੇ ਜਿਹੜੇ ਜੂਨ ਦੇ ਘੱਲੂਘਾਰੇ ਦੇ ਵਿੱਚ ਮੈਂ ਪੰਜਾਬ ਦੇ ਵਿੱਚ ਸੀਗਾ, ਜਦੋਂ ਕਰਫਿਊ ਲੱਗੇ ਸੀਗੇ, ਜਦੋਂ ਕਈ ਗੁਰਦੁਆਰਾ ਸਾਹਿਬ ਤੇ ਅਟੈਕ ਹੋਏ ਸੀਗੇ। ਫਿਰ ਨਵੰਬਰ ਦੇ ਵਿੱਚ ਅਸੀਂ ਦਿੱਲੀ ਘਰੇ ਸੀਗੇ, ਜਦੋਂ ਸਾਡੇ ਘਰੇ ਵੀ ਮੌਬਸ ਆਏ ਸੀਗੇ। ਸਾਡੀ ਕਿਸਮਤ ਚੰਗੀ ਸੀ, ਅਸੀਂ ਦਿੱਲੀ ਦੇ ਸਾਊਥ ਇਲਾਕੇ ਦੇ ਵਿੱਚ ਰਹਿੰਦੇ ਸੀ। ਉੱਥੇ ਕੁਝ ਘਟਨਾਵਾਂ ਘੱਟ ਹੋਈਆਂ ਸੀਗੀਆਂ, ਸਾਡੇ ਜਿਹੜੇ ਗੁਆਂਢੀ ਸੀਗੇ ਉਹਨਾਂ ਨੇ ਸਾਨੂੰ ਬਚਾ ਲਿਆ ਸੀਗਾ। ਤੇ ਉਸ ਤੋਂ ਬਾਅਦ 12ਵੀਂ ਤੋਂ ਬਾਅਦ ਮੈਂ ਮੁੜ ਕੇ ਆਇਆ ਇੱਥੇ, ਪਹਿਲਾਂ ਸਿਟੀ ਆਫ ਲਾਸ ਐਂਜਲਸ ਦੇ ਵਿੱਚ। ਉੱਥੇ ਕਾਫੀ ਔਖਾ ਹੋਇਆ, ਲੋਕਾਂ ਨੇ ਕਾਫੀ ਛਿੜਿਆ ਦਸਤਾਰ ਤੇ ਦਾੜੀ ਕਰਕੇ। ਉਸ ਤੋਂ ਬਾਅਦ ਫਿਰ ਮੈਂ ਕਾਲਜ ਖਤਮ ਕੀਤਾ ਯੂਨੀਵਰਸਿਟੀ ਆਫ ਕੈਲੀਫੋਰਨੀਆ ਦੇ ਵਿੱਚ। ਫਿਰ ਇਵੈਂਚੁਅਲੀ ਮੈਂ ਫਿਰ ਸਰੂਪ ਛੱਡਤਾ ਸੀ ਮੈਂ ਕਾਲਜ ਦੇ ਵਿੱਚ, ਕਿਉਂਕਿ ਮੈਨੂੰ ਜਦੋਂ ਕਾਫੀ ਔਖੇ ਵੇਲੇ ਆਏ ਸੀ, ਮੈਨੂੰ ਸਵਾਲ ਆਪਣੇ ਆਪ ਨੂੰ ਸਵਾਲ ਕਰਨੇ ਪਏ ਸੀ ਕਿ ਮੈਂ ਦਸਤਾਰ ਤੇ ਦਾੜੀ ਕਿਉਂ ਸਾਜੀ ਹੈਗੀ, ਤੇ ਮੇਰੇ ਕੋਲ ਉਹਦੇ ਜਵਾਬ ਨਹੀਂ ਸੀਗੇ। ਤੇ ਫਿਰ ਮੈਨੂੰ ਖਿਆਲ ਆਇਆ ਸੀ ਉਸ ਵੇਲੇ, ਮੇਰੇ ਕੋਲ ਤਾਂ ਜਵਾਬ ਹੀ ਨਹੀਂ ਹੈਗੇ ਨੇ, ਮੈਂ ਕਿਉਂ ਸਾਜਿਆ ਹੋਇਆ ਤੇ ਕੀ ਲੋੜ ਹੈਗੀ ਹੈ। ਸੋ ਫਿਰ ਮੈਂ ਕੇਸ ਕਤਲ ਕੀਤੇ ਸੀ, ਦਸਤਾਰ ਲਾਈ ਸੀ। ਸੋ ਮੈਂ 10 ਸਾਲ ਦਾ, ਮੈਂ ਇੱਕ ਮੇਰਾ
ਟਾਈਮ ਗੁਜ਼ਰਿਆ ਹੈਗਾ ਵੇਲਾ, ਜਿਹੜਾ ਕਿ ਮੈਂ 20 ਸਾਲ ਦੀ ਉਮਰ ਤੋਂ ਲੈ ਕੇ 30 ਸਾਲ ਦੀ ਉਮਰ ਤੱਕ ਮੈਂ ਕੋਸ਼ਿਸ਼ ਕੀਤੀ ਲੱਭਣ ਲਈ ਵੀ ਮੇਰੀ ਇਸ ਸੁਸਾਇਟੀ ਦੇ ਵਿੱਚ ਕੀ ਜਗ੍ਹਾ ਹੈਗੀ ਹੈ, ਮੈਂ ਹੈ ਕੌਣ ਹੈਗਾ। ਸੋ ਮੈਨੂੰ ਕਿਤਾਬਾਂ ਪੜ੍ਹਨ ਦਾ ਸ਼ੌਕ ਪਿਆ ਸੀ, ਤੇ ਉਹ ਕਿਤਾਬਾਂ ਪੜ੍ਹਨ ਦੇ ਵਿੱਚ ਮੈਨੂੰ ਇੱਕ ਧਰਮ ਦੇ ਨਾਲ ਮੈਨੂੰ ਥੋੜਾ ਲਾ ਲਓ ਪ੍ਰੇਮ ਹੋ ਗਿਆ, ਚਾਅ ਪਿਆ। ਉਹ ਸੀ ਬੁੱਧ ਧਰਮ, ਜਿਹਨੂੰ ਅਸੀਂ ਬੁੱਧਿਜ਼ਮ ਵੀ ਕਹਿੰਦੇ ਨੇ ਅੰਗਰੇਜ਼ੀ ਦੇ ਵਿੱਚ। ਤੇ ਬੁੱਧ ਧਰਮ ਇਸ ਵੇਲੇ ਕਿਤਾਬਾਂ ਦੇ ਰਾਹੀਂ ਬਹੁਤ ਐਕਸੈਸਿਬਲ ਹੈਗਾ। ਜੇ ਸਿੱਖੀ ਬਾਰੇ ਤੁਸੀਂ ਪੜ੍ਹਨਾ ਚਾਹੁੰਦੇ ਹੋ, ਬੜੀ ਔਖੀ ਹੈਗੀ ਹੈ, ਬਿਕੋਜ਼ ਅੰਗਰੇਜ਼ੀ ਦੇ ਵਿੱਚ ਕਿਤਾਬਾਂ ਨਹੀਂ ਹੈਗੀਆਂ, ਪੰਜਾਬੀ ਦੇ ਵਿੱਚ ਵੀ ਕਈ ਵਾਰ ਕਿਤਾਬਾਂ ਨਹੀਂ ਮਿਲਦੀਆਂ ਹੈਗੀਆਂ। ਸੋ ਲੇਕਿਨ ਜਿਹੜਾ ਬੁੱਧ ਧਰਮ ਹੈਗਾ, ਜੋ ਤੁਸੀਂ ਪੜ੍ਹਨਾ ਚਾਹੁੰਦੇ ਹੋ, ਬਹੁਤ ਕਿਤਾਬਾਂ ਨੇ, ਜਿੱਥੇ ਮਰਜ਼ੀ ਚਲੇ ਜਾਓ, ਬੁੱਕ ਸਟੋਰ ਚਲੇ ਜਾਓ, ਐਮਾਜ਼ਨ ਚਲੇ ਜਾਓ, ਕਿ ਭਰੀਆਂ ਨੇ, ਭੰਡਾਰ ਪਏ ਨੇ ਕਿਤਾਬਾਂ ਦੇ, ਰਾਈਟ। ਸੋ ਉਹ ਮੈਂ ਕਿਤਾਬਾਂ ਪੜ੍ਹੀਆਂ, ਕਾਫੀ ਸ਼ੌਕ ਪਿਆ, ਥੋੜਾ ਜਿਹਾ ਮੈਂ ਪ੍ਰੈਕਟਿਸ ਵੀ ਕੀਤੀ ਬੁੱਧਿਜ਼ਮ। ਤੇ ਉਸ ਤੋਂ ਬਾਅਦ ਮੈਂ ਜਦੋਂ ਗ੍ਰੈਜੂਏਟ ਸਕੂਲ ਦੇ ਵਿੱਚ ਸੀਗਾ, ਮੈਂ ਬਸ ਇਹੋ ਜਿਹੀ ਲਹਿਰ ਚੱਲੀ ਕਿ ਆਪਣੇ ਵੱਡੇ ਵੀਰ ਦੇ ਨਾਲ ਸੀਗਾ, ਰਹਿ ਰਿਹਾ ਕੁਝ ਮਹੀਨੇ, ਉਹਨਾਂ ਨੂੰ ਸਿੱਖੀ ਦਾ ਪ੍ਰੇਮ ਸੀ। ਬਸ ਉੱਥੋਂ ਆਸਾ ਦੀ ਵਾਰ ਦੇ ਕੀਰਤਨ ਸੁਣ ਕੇ ਕੁਝ ਵਾਰੀ, ਕੁਝ ਮਹੀਨੇ ਸਿੱਖੀ ਦਾ ਪ੍ਰੇਮ ਪਿਆ ਪਹਿਲੀ ਵਾਰੀ। ਤੇ ਫਿਰ ਉਸ ਤੋਂ ਬਾਅਦ ਫਿਰ ਮੈਂ ਕਿਹਾ ਬਈ ਚਲੋ ਮੈਂ ਹੁਣ ਪਹਿਲੀ ਵਾਰੀ ਸਿੱਖੀ ਦੀ ਟਰਾਈ ਕਰਦਾ, ਪਹਿਲੀ ਵਾਰੀ ਮੈਂ ਕੋਸ਼ਿਸ਼ ਕਰਦਾ ਵੀ ਸਿੱਖੀ ਜੀਵਨ ਜੀਣ ਲਈ। ਫਿਰ ਮੈਂ ਆਪਣੇ ਸਰੂਪ ਸਾਜਿਆ, ਤੇ 9/11 9/11 ਤੇ ਇੱਕ ਮਹੀਨੇ ਪਹਿਲਾਂ ਮੈਂ ਦਸਤਾਰ ਸਾਜੀ ਸੀ, 10 ਸਾਲ ਬਾਅਦ। ਤੇ ਫਿਰ 9/11 ਹੋਇਆ, ਉਸ ਵੇਲੇ ਮੈਂ ਨਿਊਯਾਰਕ ਦੇ ਸਿਟੀ ਦੇ ਬਿਲਕੁਲ ਨਾਲ ਹੀ ਕੰਮ ਕਰਦਾ ਹੁੰਦਾ ਸੀ। ਫਿਰ ਉਹ ਬਿਲਕੁਲ ਲਾਈਫ ਚੇਂਜ ਹੋਈ, ਬਿਕੋਜ਼ ਲੋਕਾਂ ਨੇ ਬਹੁਤ ਤੰਗ ਕੀਤਾ, ਲੋਕਾਂ ਨੇ ਕਿਹਾ ਘਰੇ ਚਲੇ ਜਾਓ। ਲੋਕੀ ਹਰ ਕਿਸਮ ਦੇ ਲੋਕ, ਇਹ ਵੀ ਨਹੀਂ ਕਿ ਭੈੜੇ ਲੋਕ ਸੀ, ਹਰ ਕਿਸਮ ਦੇ ਲੋਕ ਦੇਖ ਕੇ ਸੋਚਦੇ ਸੀ ਕਿ ਮੈਂ ਸਭ ਤੋਂ ਭੈੜਾ ਇਨਸਾਨ ਹੈਗਾ, ਜਿਹੜਾ ਕਿ ਅਮਰੀਕਾ ਨੂੰ ਪਸੰਦ ਨਹੀਂ ਕਰਦਾ। ਤੇ ਉਸ ਤੋਂ ਕੁਝ ਹਫ਼ਤੇ ਬਾਅਦ 9/11 ਦੇ ਘਟਨਾਵਾਂ ਤੋਂ ਬਾਅਦ ਮੈਂ ਇੱਕ ਕਾਰਟੂਨ ਦੇਖਿਆ ਸੀ ਅਮਰੀਕਾ ਦੇ ਵਿੱਚ, ਜਿਹੜਾ ਕਿਸੇ ਗੋਰੇ ਕਾਰਟੂਨਿਸਟ ਨੇ ਬਣਾਇਆ ਸੀ, ਜਿਹਦੇ ਵਿੱਚ ਇੱਕ ਸਿੱਖ ਕੈਰੈਕਟਰ ਸੀਗਾ। ਉਹਦੀ ਜਿਹੜੀ ਲਾਓ ਜਿਹੜੇ ਔਖੇ ਵੇਲੇ ਤੋਂ ਜਾ ਰਹੇ ਸੀਗੇ, ਉਹ ਦਿਖਾ ਰਿਹਾ ਸੀ ਇਸ ਕਾਰਟੂਨਿਸਟ। ਫਿਰ ਮੈਨੂੰ ਆਈਡੀਆ ਆਇਆ ਕੁਝ ਹਫ਼ਤੇ ਬਾਅਦ ਕਿ ਵੀ ਜੇ ਇਹ ਗੋਰਾ ਬੰਦਾ ਅਮਰੀਕਨ ਸਾਡੇ ਬਾਰੇ ਕਾਰਟੂਨ ਬਣਾ ਰਿਹਾ ਹੈ, ਅਸੀਂ ਕਿਉਂ ਨਹੀਂ ਕਰਦੇ। ਸੋ ਫਿਰ ਮੈਂ ਉਸ ਤੋਂ ਕਈ ਮਹੀਨੇ ਬਾਅਦ ਇੱਕ ਵੈਬਸਾਈਟ ਸ਼ੁਰੂ ਕੀਤੀ ਸੀ, sicktoons.com। ਤੇ ਮੈਂ ਕਿਹਾ ਮੈਂ ਹੁਣ ਆਪਣੀ ਕਹਾਣੀ ਕਾਰਟੂਨ ਦੇ ਰਾਹੀਂ ਦੱਸਣੀ ਹੈ। ਸੋ ਪਿਛਲੇ 15 16 17 ਸਾਲ ਲਾ ਲਓ, ਮੈਂ ਉਹ ਕਾਰਟੂਨ ਦੇ ਰਾਹੀਂ ਮੈਂ ਇੱਕ ਮੇਰੀ ਕੋਸ਼ਿਸ਼ ਹੈਗੀ ਕਿ ਜਿਹੜੀ ਸਾਡੀ ਸਿੱਖਾਂ ਦੀ ਕਹਾਣੀ ਕਾਰਟੂਨ ਦੇ ਰਾਹੀਂ ਕਿੱਦਾਂ ਦੱਸੀ ਜਾਏ। ਹੁਣ ਮੈਂ ਇਸ ਵੇਲੇ ਤੁਹਾਡੇ ਕੋਲ ਮੈਂ ਆ ਰਿਹਾ ਨਿਊਯਾਰਕ ਸਿਟੀ ਤੋਂ। ਹੁਣ ਨਿਊਯਾਰਕ ਸਿਟੀ ਮੇਰਾ ਘਰ ਹੈਗਾ ਪਿਛਲੇ 7 ਸਾਲ ਦਾ, ਤੇ ਉਹ ਮੇਰੀ ਕੁਇਕਲੀ ਕਹਾਣੀ ਹੈਗੀ ਜੀ। ਇਟ ਇਜ਼ ਵੈਰੀ ਇਨਸਪਾਇਰਿੰਗ। ਹੁਣ ਜਿਵੇਂ ਤੁਸੀਂ ਗੱਲ ਕੀਤੀ 9/11 ਦਾ ਬੜਾ ਭਿਆਨਕ ਤੌਰ ਸੀਗਾ, ਖਾਸ ਕਰ ਜਿਹੜੇ ਸਿੱਖ ਤੇ ਸਿੱਖ ਲੁਕਿੰਗ ਗਾਈਸ ਹੈ ਨਾ, ਜਿਹੜੇ ਦਸਤਾਰ ਬੰਨਦੇ ਸੀਗੇ, ਦਾੜੀ ਰੱਖਦੇ ਸੀਗੇ। ਤੇ ਤੁਸੀਂ ਉਸ ਫੇਜ਼ ਤੋਂ ਕਿਵੇਂ ਗੁਜ਼ਰੇ? ਆਬਵੀਅਸਲੀ ਉਹ ਇੰਨਾ ਡਰ ਵਾਲਾ ਮਾਹੌਲ ਸੀਗਾ, ਤੇ ਨਾਲੇ ਕਿਹੜੀ ਇਹੋ ਜਿਹੀ ਚੀਜ਼ਾਂ ਸੀਗੀ, ਮਤਲਬ ਸਿੱਖ ਇਤਿਹਾਸ, ਗੁਰਬਾਣੀ ਕਿਵੇਂ ਤੁਹਾਨੂੰ ਉਹ ਮੋਟੀਵੇਟਡ ਰੱਖਦੀ ਗਈ ਆ? ਮਤਲਬ ਉਹ ਡਿਪਰੈਸਿੰਗ ਨਹੀਂ ਸੀਗਾ ਉਹ ਦੌਰ? ਔਖਾ ਸੀ ਜੀ, ਡਿਪਰੈਸਿੰਗ ਡਿਪੈਂਡ ਕਰਦਾ, ਹਰ ਬੰਦੇ ਦੇ ਡਿਫਰੈਂਟ ਰਿਸਪੌਂਸ ਹੁੰਦੇ ਨੇ। ਮੈਂ ਸਿੱਖੀ ਹਾਲੇ ਨਵਾਂ ਆਇਆ ਸੀ, ਮੇਰਾ ਨਵਾਂ ਜੋਸ਼ ਤੇ ਪ੍ਰੇਮ ਸੀਗਾ, ਤੇ ਔਖਾ ਜ਼ਰੂਰ ਸੀ। ਮੈਨੂੰ ਕਈ ਲੋਕਾਂ ਨੇ ਕਈ ਵਾਰ ਇਹ ਕਿਹਾ ਸੀ ਤੇਰੀ ਟਾਈਮਿੰਗ ਖਰਾਬ ਹੈਗੀ ਹੈ ਕਿ ਤੂੰ ਹੁਣ ਸਿੱਖੀ ਚ ਆਇਆ ਹੈਗਾ, ਤੇ ਦੇਖ ਲੈ ਕੀ ਹੋ ਰਿਹਾ ਹੈ। ਸੋ ਮੇਰਾ ਤਾਂ ਇੱਕੋ ਜਵਾਬ ਹੁੰਦਾ ਸੀ, ਦੇਖੋ ਤੁਸੀਂ ਜਦੋਂ ਇਸ਼ਕ ਪੈਂਦਾ ਨਾ, ਉਹ ਟਾਈਮ ਦੀ ਗੱਲ ਨਹੀਂ ਹੁੰਦੀ ਹੈਗੀ। ਜੇ ਪੈ ਗਿਆ ਔਖੇ ਵੇਲੇ ਵੀ ਆਉਂਦੇ ਨੇ। ਤੇ ਗੁਰੂ ਸਾਡਾ ਤਾਂ ਇਤਿਹਾਸ ਭਰਿਆ ਹੈਗਾ, ਚੰਗੇ ਵੇਲੇ ਨਾਲ ਵੀ ਭਰਿਆ। ਤੇ ਐਕਚੁਅਲੀ ਆਈ ਵੁੱਡ ਸੇ ਕਿ ਜਿੰਨਾ ਮੈਂ ਇਤਿਹਾਸ ਨੂੰ ਜਾਣਦਾ, ਸਾਡੇ ਜੇ ਤੁਸੀਂ ਕਹੋਗੇ ਜਦੋਂ ਲੋਕੀ ਤੁਹਾਨੂੰ ਤੰਗ ਕਰਦੇ ਨੇ, ਉਹ ਸਾਡੇ ਇਤਿਹਾਸ ਦਾ ਭਰਿਆ ਹੈ ਇਹੋ ਜਿਹੇ ਹਿੱਸਿਆਂ ਤੋਂ, ਹਾਦਸਿਆਂ ਤੋਂ, ਜਿੱਥੇ ਕਿ ਸਾਨੂੰ ਹਾਂਜੀ। ਬਹੁਤ ਹੈਗਾ। ਸਾਰੀ ਜਿਹੜੀ ਮਰਜ਼ੀ ਸ਼ਹਾਦਤ ਲੈ ਲਓ ਤੁਸੀਂ, ਭਾਵੇਂ ਅਰਬੀ ਲੈ ਲਓ, ਇੰਡੀਅਨ ਸ਼ਹਾਦਤ ਲੈ ਲਓ, ਤੁਸੀਂ ਭਾਵੇਂ ਬ੍ਰਿਟਿਸ਼ ਲੈ ਲਓ, ਬਹੁਤ ਹਰ ਪਾਸੇ ਅਸੀਂ ਤੰਗ ਹੋਏ ਹੈਗੇ ਆ। ਸੋ ਗੱਲ ਹੈਗੀ ਹੈ, ਮੇਨ ਮੈਸੇਜ ਸਾਡਾ ਬਾਣੀ ਦੇ ਵਿੱਚ ਹੈਗਾ ਕਿ ਔਖੇ ਵੇਲੇ ਵੀ ਆਉਣੇ ਨੇ, ਚੰਗੇ ਵੇਲੇ ਵੀ ਆਉਣੇ ਨੇ, ਤੁਸੀਂ ਆਪਣੇ ਦ੍ਰਿੜ ਲੱਗੇ ਰਹਿਣਾ ਹੈਗਾ। ਬਾਕੀ ਗ੍ਰਸਥ ਜੀਵਨ ਪੱਖ ਤੋਂ ਮੈਨੂੰ ਮੇਰੇ ਫੈਮਿਲੀ, ਮੇਰੇ ਵੱਡੇ ਵੀਰ, ਮੇਰੇ ਮਾਤਾ ਪਿਤਾ ਜੀ, ਮੈਂ ਹਾਲੇ ਉਸ ਵੇਲੇ ਮੇਰਾ ਵਿਆਹ ਨਹੀਂ ਹੋਇਆ ਸੀਗਾ, ਬਟ ਮੇਰੇ ਕੋਲ ਨਾ ਇੱਕ ਸਪੋਰਟ ਸਿਸਟਮ ਸੀਗਾ, ਤੇ ਉਹਨੇ ਮੈਨੂੰ ਰੱਖਿਆ ਓਕੇ। ਸੰਭਾਲ ਕੇ। ਬਾਕੀ ਮੈਨੂੰ ਪਤਾ ਸੀ ਕਿ ਇੱਕ ਚੀਜ਼ ਮੈਨੂੰ ਪਤਾ ਸੀ ਕਿ ਇਹ ਜਿਹੜੇ ਲੋਕੀ ਤੰਗ ਕਰਦੇ ਨੇ ਸਾਰੇ ਖਰਾਬ ਨਹੀਂ ਹੈਗੇ ਨੇ, ਕਾਫੀ ਇਗਨੋਰੈਂਸ ਹੈਗੀ ਹੈ, ਉਹ ਜਾਣਦੇ ਨਹੀਂ ਹੈਗੇ ਨੇ ਸਾਡੇ ਬਾਰੇ। ਇਹ ਵੀ ਹੈਗਾ ਕਿ ਉਹਨਾਂ ਵਿਚਾਰਿਆਂ ਨੂੰ ਆਪ ਐਂਗਜ਼ਾਇਟੀ ਦਾ ਡਰ ਲੱਗਾ ਹੋਇਆ ਸੀ। ਇੰਨਾ ਵੱਡਾ ਹਮਲਾ ਅਮਰੀਕਾ ਤੇ ਹੋਇਆ, ਸਭ ਤੋਂ ਪਾਵਰਫੁਲ ਦੇਸ਼ ਦੇ ਉੱਤੇ, ਲੋਕੀ ਹਿੱਲ ਗਏ ਸੀਗੇ, ਸਾਰੇ ਹਿੱਲ ਗਏ ਸੀਗੇ। ਇਕੱਲੇ ਸਾਡੇ ਤੇ ਨਹੀਂ ਸੀਗਾ, ਸਾਡੇ ਤੇ ਪਾਰ ਜ਼ਿਆਦਾ ਸੀ, ਬਿਕਾਜ਼ ਅਸੀਂ ਵੀ ਹਿੱਲੇ ਸੀਗੇ, ਤੇ ਉੱਤੋਂ ਹੁਣ ਸਾਨੂੰ ਲੋਕੀ ਤੰਗ ਕਰਦੇ ਸੀ, ਸਾਡੇ ਨੇਬਰ, ਸਾਡੇ ਗੁਆਂਢੀ ਸਾਨੂੰ ਤੰਗ ਕਰਦੇ ਨੇ। ਤੇ ਬਾਕੀ ਨਾ ਤੁਸੀਂ ਫਿਰ ਰੀਜ਼ਨ ਕਰਨਾ ਪਿਆ ਸੀ ਦਿਮਾਗ ਦੇ ਵਿੱਚ, ਕੋਈ ਨਹੀਂ। ਇੱਕ ਮੈਂ ਤੁਹਾਨੂੰ ਐਗਜ਼ਾਮਪਲ ਸਧਾਰਨ ਜ਼ਰੂਰ ਦੇਵਾਂਗਾ, ਜੋ ਮੈਂ ਆਪਣੇ ਦਿਮਾਗ ਦੇ ਵਿੱਚ ਰੀਜ਼ਨ ਕੀਤਾ ਸੀ ਕਿ ਠੀਕ ਹੈ ਮੇਰੇ ਲਈ ਔਖੇ ਨੇ ਵੇਲੇ, ਬਟ ਮੇਰੇ ਕੋਲ ਖਾਣ ਨੂੰ ਚੀਜ਼ਾਂ ਨੇ, ਮੇਰੇ ਕੋਲ ਘਰ ਵੀ ਹੈਗਾ,
ਤੇ ਮੋਸਟਲੀ ਲੋਕੀ ਫਿਰ ਵੀ ਚੰਗੇ ਨੇ। ਸੋ ਮੈਂ ਆਪਣੇ ਆਪ ਨੂੰ ਇਹ ਦੱਸਦਾ ਸੀ ਕਿ ਇਹ ਸੋਚੋ ਜਿਹੜੇ 4 ਸਾਹਿਬਜ਼ਾਦੇ ਜਦੋਂ ਉਹਨਾਂ ਦੇ ਉੱਤੇ ਜਦੋਂ ਹਮਲੇ ਹੋਏ, 2 ਨੂੰ ਚੁਣਾਇਆ ਗਿਆ, 2 ਨੇ ਜੰਗਾਂ ਦੇ ਵਿੱਚ ਜਾਨ ਦਿੱਤੀ ਹੈਗੀ ਹੈ। ਕਈ ਇਹੋ ਜਿਹੇ ਸਿੱਖ ਸੀਗੇ ਜਿਨ੍ਹਾਂ ਨੂੰ ਜੰਗਲਾਂ ਦੇ ਵਿੱਚ ਰਹਿ ਕੇ ਜੀਣਾ ਪਿਆ, ਜੰਗਲਾਂ ਦੇ ਵਿੱਚ ਰਹਿ ਕੇ ਸਿੱਖੀ ਨਿਭਾਈ ਤੇ ਕਈਆਂ ਨੇ ਸ਼ਹੀਦੀਆਂ ਦਿੱਤੀਆਂ ਨੇ। ਉਹ ਵੇਲੇ ਔਖੇ ਸੀਗੇ। ਮੇਰੇ ਵੇਲੇ 9/11 ਤੋਂ ਬਾਅਦ ਜੋ ਹੋਇਆ ਹੈ, ਉਹ ਸੌਖਾ ਸੀ ਕੰਪੇਅਰ ਟੂ ਜਿਨ੍ਹਾਂ ਨੇ ਜੰਗਲਾਂ ਵਿੱਚ ਰਹਿ ਕੇ ਸਿੱਖੀ ਨਿਭਾਈ ਹੈਗੀ ਹੈ। ਤੇ ਉਹਨਾਂ ਕਰਕੇ ਅੱਜ ਅਸੀਂ, ਤੁਸੀਂ, ਮੈਂ ਜਿਹੜੇ ਸੁਣ ਰਹੇ ਹੈਗੇ, ਅਸੀਂ ਸਿੱਖ ਹੈਗੇ ਹਾਂ, ਉਹਨਾਂ ਕਰਕੇ ਅੱਜ ਅਸੀਂ ਸਿੱਖੀ ਨਿਭਾ ਰਹੇ ਹਾਂ। ਸੋ ਮੈਂ ਜੀ, ਆਪਣੇ ਜੀ। ਦਿਮਾਗ ਵਿੱਚ ਇਹ ਰੀਜ਼ਨ ਕੀਤਾ, ਮੇਰੇ ਲਈ ਕੋਈ ਗੱਲ ਨਹੀਂ, ਸੌਖਾ ਹੈਗਾ, ਮੈਂ ਰੋਟੀ ਖਾ ਰਿਹਾ, ਘਰ ਹੈਗੇ ਨੇ, ਕੰਮ ਤੇ ਜਾਂਦੇ ਹਾਂ, ਜੌਬਾਂ ਲੱਗੀਆਂ ਨੇ, ਕੋਈ ਨਹੀਂ, ਨਿਕਲ ਜਾਵਾਂਗੇ। ਹਾਂਜੀ। ਤੇ ਜਿਹੜਾ ਤੁਹਾਡਾ ਵੇ ਆਫ ਮਤਲਬ ਜਿਹੜਾ ਵੇ ਆਫ ਐਜੂਕੇਟਿੰਗ ਹੈਗਾ ਆ ਥਰੂ ਕਾਰਟੂਨਸ, ਥਰੂ ਆਰਟਸ, ਤੇ ਤੁਹਾਨੂੰ ਕਿੱਥੋਂ ਤੁਸੀਂ ਇੱਕ ਥੋੜਾ ਜਿਹਾ ਪੱਖ ਤੇ ਦੱਸ ਹੀ ਦਿੱਤਾ ਹੈ ਕਿ ਤੁਹਾਨੂੰ ਕਿੱਥੋਂ ਇੰਸਪੀਰੇਸ਼ਨ ਮਿਲੀ ਸੀ। ਤਾਂ ਵੀ ਆਪਾਂ ਥੋੜੇ ਹੋਰ ਜਾਣਨਾ ਚਾਹਾਂਗੇ ਕਿ ਉਹ ਇੰਸਪੀਰੇਸ਼ਨ ਕਿੱਥੋਂ ਆਈ ਤੇ ਉਹਦਾ ਕੀ ਰਿਸਪੌਂਸ ਆਇਆ, ਕਿਵੇਂ ਇਫੈਕਟ ਪਿਆ ਉਹ ਸੋਸਾਇਟੀ ਦੇ ਉੱਤੇ। ਜ਼ਰੂਰ ਜੀ, ਹਾਂਜੀ। ਸੋ ਮੈਨੂੰ ਬਚਪਨ ਦੇ ਵਿੱਚ ਆਰਟ ਦਾ ਸ਼ੌਕ ਸੀ ਤੇ ਓਕੇ। 6ਵੀਂ 7ਵੀਂ ਜਮਾਤ ਦੇ ਵਿੱਚ ਮੇਰੇ ਮਾਤਾ ਪਿਤਾ ਜੀ ਨੇ ਕਿਹਾ ਵੀ ਇਹਨੂੰ ਬੰਦ ਕਰ ਦਿਓ ਤੇ ਸਿਰਫ ਪੜ੍ਹਾਈਆਂ ਕਰਨੀਆਂ ਨੇ, ਕਿਉਂਕਿ ਸਿਰਫ ਡਾਕਟਰ ਜਾਂ ਇੰਜੀਨੀਅਰ ਬਣਨਾ, ਜਿਹੜਾ ਕਿ ਮੈਨੂੰ ਪਤਾ ਹੈ ਕਈ ਸਾਡੇ ਹੋਰ ਵੀ ਜਿਹੜਾ ਸੁਣ ਰਹੇ ਹੈਗੇ ਨੇ ਦਰਸ਼ਕ, ਉਹ ਸਾਰੇ ਉਹ ਵੀ ਸੋਚਦੇ ਹੋਣਗੇ ਵੀ ਇਹ ਮਾਪਿਓ ਹੀ ਕਹਿੰਦੇ ਨੇ ਇੰਜੀਨੀਅਰ ਡਾਕਟਰ ਪੈਸੇ ਬਣਾ ਲਓ। ਤੇ ਆਈ ਵੁੱਡ ਹਾਂਜੀ, ਸੇ ਹੁਣ ਅਨਫੋਰਚੂਨੇਟਲੀ ਮੈਂ ਉਹਨਾਂ ਦੀ ਗੱਲ ਸੁਣ ਲਈ। ਜੇ ਨਾ ਸੁਣੀ ਹੁੰਦੀ ਸ਼ਾਇਦ ਮੈਂ ਸ਼ੁਰੂ ਦਾ ਆਰਟਿਸਟ ਬਣ ਜਾਂਦਾ, ਬਟ ਮੈਂ ਉਹਨਾਂ ਦੀ ਗੱਲ ਸੁਣ ਲਈ ਤੇ ਮੈਂ ਕਿਹਾ ਚਲੋ ਠੀਕ ਹੈ, ਮੈਂ ਪੜ੍ਹਾਈਆਂ ਕਰਦਾ ਆ, ਮੈਂ ਛੱਡਤੀ। ਤੇ ਮੈਂ ਉਸ ਤੋਂ ਬਾਅਦ ਕਦੀ ਆਰਟ ਨੂੰ ਚੁੱਕਿਆ ਨਹੀਂ ਅੰਟਿਲ ਜਦੋਂ 9/11 ਹੋਇਆ ਤੇ ਮੈਂ ਉਹ ਕਾਰਟੂਨ ਦੇਖਿਆ। ਉਸ ਕਾਰਟੂਨ ਦੇ ਵਿੱਚ ਪਹਿਲੀ ਵਾਰੀ ਮੈਂ ਇੱਕ ਸਿੱਖ ਕੈਰੈਕਟਰ ਨੂੰ ਦੇਖਿਆ ਅਮਰੀਕਾ ਦੇ ਵਿੱਚ, ਤੇ ਮੈਨੂੰ ਫਿਰ ਲੱਗਾ ਬਈ ਇਹ ਬੜਾ ਪਾਵਰਫੁਲ ਮੀਡੀਅਮ ਹੈਗਾ। ਤੇ ਮੈਂ ਹੋਰ ਵੀ ਉਸ ਵੇਲੇ, ਉਸ ਕਈ ਹਫ਼ਤੇ ਮਹੀਨੇ 9/11 ਤੋਂ ਬਾਅਦ ਮੈਂ ਕਾਰਟੂਨਸ ਦੇਖਦਾ ਰਿਹਾ ਹੋਰ ਲੋਕਾਂ ਦੇ। ਮੈਂ ਕਿਹਾ ਬੜੀ ਇੱਕ ਛੋਟੇ ਜਿਹੇ ਪੈਨਲ ਦੇ ਵਿੱਚ ਤੁਸੀਂ ਇੰਨਾ ਵੱਡਾ ਕਈ ਵਾਰੀ ਪਾਵਰਫੁਲ ਮੈਸੇਜ ਦੇ ਸਕਦੇ ਹੋ। ਤੇ ਮੈਂ ਕਿਹਾ ਚਲੋ ਮੈਂ ਵੀ ਟਰਾਈ ਕਰਦਾ ਸੀ। ਮੈਂ, ਹਾਲਾਂਕਿ ਮੇਰੀ ਇੰਜੀਨੀਅਰਿੰਗ ਜੌਬ ਸੀਗੀ, ਮੈਂ ਰਾਤ ਵੇਲੇ, ਵੀਕਐਂਡ ਵੇਲੇ ਮੈਂ ਲੱਗਦਾ ਸੀ, ਆਪਣੇ ਆਪ ਨੂੰ ਸਿਖਾਉਂਦਾ ਸੀ ਕਿੱਦਾਂ ਦੁਬਾਰਾ ਆਰਟ ਕਰਨੀ ਹੈ, ਕਿੱਦਾਂ ਮੈਸੇਜ ਦੇਣਾ ਆ। ਤੇ ਮੈਂ ਕਈ ਸਾਲ ਲੱਗਾ ਰਿਹਾ ਤੇ ਮੈਨੂੰ ਸਪੋਰਟ ਕਾਫੀ ਆਪਣੀ ਕਮਿਊਨਿਟੀ ਦਾ ਆਇਆ ਦੁਨੀਆ ਦੇ ਹਰ ਪਾਸੇ, ਬਿਕਾਜ਼ ਵੈਬਸਾਈਟ ਹੁੰਦੀ ਸੀ, ਲੋਕੀ ਈਮੇਲ ਘੱਲ ਦਿੰਦੇ ਹਾਂਜੀ, ਹੁੰਦੇ ਸੀ, ਕਹਿੰਦੇ ਸੀ ਬਈ ਵਧੀਆ ਕੰਮ ਹੈਗਾ। ਸੋ 10 ਸਾਲ ਇਦਾਂ ਚੱਲਿਆ। 10 ਸਾਲ ਤੋਂ ਬਾਅਦ ਫਿਰ ਕੀ ਹੋਇਆ ਸੀ ਕਿ ਹੌਲੀ ਹੌਲੀ ਨਾ ਮੈਨੂੰ ਇੱਥੇ ਸਕੂਲ, ਅਮਰੀਕਾ ਦੇ ਵਿੱਚ ਸਕੂਲਾਂ ਦੇ ਵਿੱਚੋਂ ਆਪਣੇ ਸਿੱਖਾਂ ਦੀ, ਹੋਰ ਜਿਹੜੇ ਅਮਰੀਕਾ ਦੇ ਜਿਹੜੇ ਸਕੂਲ ਹੈਗੇ ਨੇ, ਸਾਡੇ ਇੱਥੇ ਗੋਰੇ ਹੈਗੇ ਨੇ, ਅਫਰੀਕਨ ਅਮਰੀਕਨ, ਉਹਨਾਂ ਨੇ ਮੈਨੂੰ ਅਪਰੋਚ ਕੀਤਾ ਵੀ ਤੁਸੀਂ ਸਾਡੇ ਸਕੂਲ ਆਓ ਤੇ ਇਹ ਦੱਸੋ ਆਪਣੀ ਕਹਾਣੀ ਕਿ ਤੁਸੀਂ ਆਰਟ ਕਿਉਂ ਕਰਦੇ ਹੋ, ਤੁਸੀਂ ਕੌਣ ਹੈਗੇ ਹੋ। ਤੇ ਉੱਥੋਂ ਕੀ ਹੋਇਆ ਸੀ, ਇੱਕ ਮੇਰਾ ਨਵਾਂ ਇੱਕ ਕਰੀਅਰ ਦਾ ਮੂਵ ਲਾਣਾ ਸ਼ੁਰੂ ਹੋ ਗਿਆ ਕਿ ਮੈਨੂੰ ਪਹਿਲਾਂ ਸਕੂਲਾਂ ਤੋਂ ਕਾਲਾਂ ਆਈਆਂ, ਫਿਰ ਮੈਨੂੰ ਕੰਪਨੀ ਤੋਂ ਕਾਲਾਂ ਆਈਆਂ ਕਿ ਵੀ ਆਪਣੀ ਆ ਕੇ ਕਹਾਣੀ ਦੱਸੋ, ਤੁਸੀਂ ਕਿਉਂ ਕਰਦੇ ਹੈਗੇ ਹੋ। ਸੋ ਪਿਛਲੇ 6-7 ਸਾਲ ਮੈਂ ਕਾਫੀ ਸਕੂਲਾਂ, ਕੰਪਨੀਆਂ ਦੇ ਵਿੱਚ ਗਿਆ ਤੇ ਪਿਛਲੇ ਫਿਰ 4 ਸਾਲ ਪਹਿਲਾਂ ਮੈਂ ਡਿਸਾਈਡ ਕੀਤਾ ਕਿ ਮੈਂ ਆਪਣੀ ਇੰਜੀਨੀਅਰਿੰਗ ਜੌਬ ਛੱਡ ਕੇ ਇਹ ਕੰਮ ਫੁੱਲ ਟਾਈਮ ਕਰਨਾ ਆ, ਕਿਉਂਕਿ ਮੈਨੂੰ ਕਾਫੀ ਹੁਣ ਕਾਲਾਂ ਆਉਣੀ ਸ਼ੁਰੂ ਹੋ ਗਈਆਂ ਸੀ। ਸੋ ਪਿਛਲੇ 4 ਸਾਲ ਲਾ ਲਓ ਮੈਂ ਅਮਰੀਕਾ ਦੇ ਹਰ ਪਾਸੇ ਘੁੰਮਦਾ ਫਿਰਦਾ ਹੈਗਾ। ਕੰਪਨੀਜ਼, ਨਾਨ ਪ੍ਰੋਫਿਟਸ, ਮਿਊਜ਼ੀਅਮਸ, ਲਾਇਬ੍ਰੇਰੀਜ਼, ਛੋਟੇ ਸਕੂਲ, ਜਿੱਦਾਂ ਕਿ ਛੋਟੇ ਬੱਚਿਆਂ ਦੇ ਸਕੂਲ, ਵੱਡੇ ਬੱਚਿਆਂ ਦੇ ਸਕੂਲ, ਯੂਨੀਵਰਸਿਟੀ ਦੇ ਵਿੱਚ ਜਾ ਕੇ ਮੈਂ ਆਪਣੀ ਕਹਾਣੀ ਸ਼ੇਅਰ ਕਰਦਾ, ਲੇਕਿਨ ਉਸ ਕਹਾਣੀ ਦਾ ਮੈਂ ਕਨੈਕਸ਼ਨ ਬਣਾਉਣਾ ਹੋਰਾਂ ਲੋਕਾਂ ਦੀ ਕਹਾਣੀ, ਕਿ ਅਸੀਂ ਜੀ। ਔਖੇ ਵੇਲੇ ਤੋਂ ਜਾਂਦੇ ਹਾਂ, ਕਈਆਂ ਦੇ ਨਾਲ ਡਿਸਕ੍ਰਿਮੀਨੇਸ਼ਨ ਹੁੰਦੀ ਹੈ, ਕਈਆਂ ਦੇ ਨਾਲ ਜ਼ਿਆਦਾ ਹੁੰਦੀ ਹੈ, ਅਸੀਂ ਉਹ ਆਪਣੀ ਕਹਾਣੀ ਕਿੱਦਾਂ ਦੇਖੀਏ, ਕਿੱਦਾਂ ਸੁਣਾਈਏ, ਕਿੱਦਾਂ ਕਨੈਕਟ ਕਰੀਏ। ਹਾਂਜੀ। ਤੇ ਜਿਹੜਾ ਤੁਹਾਡਾ ਦੌਰ ਰਿਹਾ ਹੈਗਾ ਹੈ, ਤੁਸੀਂ ਕਾਰਟੂਨਸ ਦੇ ਥਰੂ ਡਿਸਪਲੇ ਕੀਤਾ, ਆਰਟ ਵਰਕਸ ਦੇ ਥਰੂ ਡਿਸਪਲੇ ਕੀਤਾ, ਤੇ ਫਿਰ ਐਟ ਦੀ ਲਾਸਟ ਮਤਲਬ ਜਿਹੜਾ ਕੈਪਟਨ ਅਮਰੀਕਾ ਵਾਲਾ ਜੋ ਸੀਗਾ ਆਈਡੀਆ, ਉਹ ਕਿਵੇਂ ਆਇਆ। ਤੇ ਆਪਾਂ ਅੱਜ ਵੀ ਵੇਖਦੇ ਕਿ ਅੱਜ ਵੀ ਹੇਟ ਕ੍ਰਾਈਮਸ ਦੇ ਖਿਲਾਫ ਕਾਫੀ ਜੋ ਸਿੱਖ ਕਮਿਊਨਿਟੀ ਹੈਗੀ ਆ, ਉਹ ਕਾਫੀ ਪ੍ਰਚਾਰ ਕਰ ਰਹੀ ਆ ਆਪਣੀ ਕਮਿਊਨਿਟੀ ਬਾਰੇ, ਆਪਣੇ ਇਤਿਹਾਸ ਬਾਰੇ। ਤੇ ਸਿੱਖ ਕੈਪਟਨ ਅਮਰੀਕਾ ਥਰੂ ਆਰਟ ਵਰਕਸ, ਹਾਊ ਵਾਜ਼ ਇਟ ਡਿਫਰੈਂਟ, ਮਤਲਬ ਜੋ ਨਾਰਮਲ ਪ੍ਰਚਾਰ ਹੋ ਰਿਹਾ ਉਹਦੇ ਨਾਲ। ਹਾਂਜੀ। ਸੋ ਇਹ ਵੀ ਲਾ ਲਓ ਇੱਕ ਮੇਰੀ ਲਾਈਫ ਦਾ ਐਕਸੀਡੈਂਟ ਹੈਗਾ। ਮੈਂ ਕਦੀ ਸੋਚਿਆ ਵੀ ਨਹੀਂ, ਕਦੀ ਸੁਪਨਾ ਵੀ ਨਹੀਂ ਲਿਆ ਸੀ, ਕਦੀ ਖਿਆਲ ਵੀ ਨਹੀਂ ਆਇਆ ਸੀ ਕਿ ਮੈਂ ਇਹੋ ਜਿਹਾ ਕੰਮ ਕਰਾਂਗਾ। ਉਹ ਕ੍ਰੀਕ ਮਿਲਵਾਕੀ, ਤੁਸੀਂ ਜਦੋਂ ਇੰਟਰੋਡਕਸ਼ਨ ਦੇ ਵਿੱਚ ਗੱਲ ਕੀਤੀ ਸੀ, 2012 ਦੀ ਗੱਲ ਹੈਗੀ ਹੈ ਮੇਰੇ ਖਿਆਲ। ਹਾਂਜੀ, ਇੱਕ ਹਮਲਾ ਹੋਇਆ ਸੀ ਅਗਸਤ ਦੇ ਵਿੱਚ ਇੱਕ ਗੁਰਦੁਆਰਾ ਸਾਹਿਬ ਦੇ ਉੱਤੇ, ਸਵੇਰੇ ਐਤਵਾਰ ਨੂੰ ਇੱਕ ਵਾਈਟ ਸੁਪਰੈਮਿਸਿਸਟ ਬੰਦੂਕ, ਵੱਡੀ ਆਟੋਮੈਟਿਕ ਵੈਪਨ ਲੈ ਕੇ ਆਏ। ਉਹਨਾਂ ਨੇ ਸਵੇਰੇ ਬਗੈਰ ਇੱਕ ਲਫ਼ਜ਼ ਕਹਿੰਦੇ ਹੋਏ
6 ਸਿੱਖਾਂ ਦਾ ਕਤਲ ਕੀਤਾ ਸੀਗਾ ਤੇ ਉਹ ਕਹਾਣੀ ਕਾਫੀ ਵੱਡੀ ਬਣੀ ਸੀ ਅਮਰੀਕਾ ਦੇ ਵਿੱਚ। ਮੈਂ ਉਹਨੂੰ ਸੁਣਿਆ ਵੀ ਸੀਗਾ, ਮੈਨੂੰ ਬੜਾ ਦੁੱਖ ਲੱਗਾ ਸੀ। ਤੇ हाँ जी। ਉਹ ਇੱਕ ਤਾਂ ਉਹ ਹਾਦਸਾ ਹੋਇਆ, ਲੇਕਿਨ ਉਸ ਤੋਂ 1 ਸਾਲ ਪਹਿਲਾਂ ਮੈਂ ਇੱਕ ਬੜੇ ਵੱਡੇ ਕਾਮਿਕ ਫੈਸਟੀਵਲ ਗਿਆ ਸੀ ਤੇ ਉਹ ਅਕਤੂਬਰ ਦੇ ਵਿੱਚ ਹੋਇਆ ਸੀ 2011 ਦੇ ਵਿੱਚ। ਤੇ ਉਸ ਤੋਂ ਕੁਝ ਮਹੀਨੇ ਪਹਿਲਾਂ ਇੱਕ ਕੈਪਟਨ ਅਮਰੀਕਾ ਦੀ ਸਭ ਤੋਂ ਪਹਿਲਾਂ ਇੱਕ ਵੱਡੀ ਮੂਵੀ ਆਈ ਸੀਗੀ, ਬਲੌਕਬਸਟਰ ਜੁਲਾਈ ਦੇ हाँ ਵਿੱਚ, जी। ਜੁਲਾਈ ਦੇ ਵਿੱਚ ਆਈ ਸੀਗੀ ਗਰਮੀਆਂ ਦੇ ਵੇਲੇ, ਬੜੀ ਵੱਡੀ, ਬੜੇ ਫੈਨਫੇਅਰ ਦੇ ਨਾਲ ਨਿਕਲੀ ਸੀਗੀ। ਤੇ ਕੈਪਟਨ ਅਮਰੀਕਾ ਇੱਕ ਕਾਰਟੂਨ ਕੈਰੈਕਟਰ ਹੈਗਾ, 1941 1941 ਦੇ ਵਿੱਚ ਕਿਸੇ ਨੇ ਬਣਾਇਆ ਸੀਗਾ ਤੇ ਉਹਦੀ ਫਿਰ ਮੂਵੀਜ਼ ਪਹਿਲਾਂ ਬਣਨੀ ਸ਼ੁਰੂ ਹੋਈਆਂ, ਫਿਰ 2011 ਦੇ ਮੂਵੀ ਆਈ। ਤੇ ਮੈਨੂੰ ਇੱਕ ਖਿਆਲ ਆਇਆ ਇੱਕ ਦਿਨ ਕਿ ਜਦੋਂ ਮੈਂ ਪਲੈਨਿੰਗ ਕਰ ਰਿਹਾ ਸੀ ਕਾਮਿਕ ਫੈਸਟੀਵਲ ਜਾਣ ਦੀ, ਵੀ ਕੈਪਟਨ ਅਮਰੀਕਾ ਹਮੇਸ਼ਾ ਗੋਰਾ ਹੁੰਦਾ ਆ ਤੇ ਕੈਪਟਨ ਅਮਰੀਕਾ ਕਿਉਂ ਨਾ ਹੋਵੇ ਜਿਹੜੇ ਦਸਤਾਰ ਸੱਜੀ ਹੈਗੀ ਹੈ, ਦਾੜੀ ਹੈਗੀ ਹੈ। ਤੇ ਮੈਂ ਉਹਦਾ ਇੱਕ ਇਲਸਟ੍ਰੇਸ਼ਨ ਬਣਾ ਕੇ, ਪੋਸਟਰ ਬਣਾ ਕੇ, ਮੈਂ ਕਿਹਾ ਮੈਂ ਕਾਮਿਕ ਫੈਸਟੀਵਲ ਜਾਵਾਂਗਾ, ਪੋਸਟਰ ਦਿਖਾਵਾਂਗਾ ਤਾਂ ਕਿ ਲੋਕੀ ਥੋੜੇ ਕਨਫਿਊਜ਼ ਹੋ ਜਾਣ, ਤਾਂ ਕਿ ਪੁੱਛਣ ਵੀ ਇਹ ਹੋ ਕੀ ਰਿਹਾ, ਰਾਈਟ? ਆਰਟ ਦੇ ਰਾਹੀਂ ਲੋਕਾਂ ਨੂੰ ਮੈਂ ਕੁਐਸਚਨ ਕਰਾ ਰਿਹਾ ਇੱਕ ਡਿਫਰੈਂਟ ਨਜ਼ਰੀਏ ਨਾਲ ਦੇਖਣ ਨੂੰ। ਤੇ ਮੈਂ ਲੈ ਕੇ ਗਿਆ ਪੋਸਟਰ ਤੇ ਲੋਕਾਂ ਨੂੰ ਲੱਗਿਆ ਵੀ ਥੋੜਾ ਅਜੀਬ ਕਿ ਬਈ ਕਿਉਂ ਇੱਥੇ ਕੈਪਟਨ ਅਮਰੀਕਾ ਦੀ ਦਸਤਾਰ ਕਿਉਂ ਸਜੀ ਹੈ। ਕਈ ਲੋਕਾਂ ਨੂੰ ਪਸੰਦ हाँ ਵੀ जी। ਆਇਆ, ਸਵਾਲ ਵੀ ਕੀਤੇ, ਆ ਕੇ ਗੱਲ ਕੀਤੀ, ਸੋ ਇੱਕ ਨਾ ਡਿਸਕਸ਼ਨ ਸ਼ੁਰੂ ਹੋ ਗਈ ਸੀ। ਔਰ ਆਰਟ ਦਾ ਸਭ ਤੋਂ ਪਾਵਰਫੁਲ ਇਹ ਚੀਜ਼ ਹੁੰਦੀ ਹੈ ਕਿ ਲੋਕਾਂ ਨੂੰ ਕਈ ਵਾਰੀ ਨਾ ਡਿਫਰੈਂਟ ਤਰੀਕੇ, ਨਜ਼ਰੀਏ ਦੇ ਨਾਲ ਚੀਜ਼ਾਂ ਦਿਖਾਉਂਦੀ ਹੈ। ਤੇ ਮੈਨੂੰ ਇੱਕ जी। ਫੋਟੋਗ੍ਰਾਫਰ ਨੇ ਆ ਕੇ, ਉਹਨੇ ਦੇਖਿਆ ਹੈ ਪੋਸਟਰ, ਉਹਨੇ ਆ ਕੇ ਮੈਨੂੰ ਕਿਹਾ ਬਈ ਵਿਸ਼ਵਜੀਤ ਤੂੰ ਅਗਲੇ ਸਾਲ ਨਾ ਆ ਕੇ ਯੂਨੀਫਾਰਮ ਪਾ ਕੇ ਆਈ ਕਾਮਿਕ ਫੈਸਟੀਵਲ ਦੇ। ਤੇ ਮੈਂ ਉਹਨੂੰ ਕਿਹਾ ਮੈਂ ਨਹੀਂ ਆਣਾ, ਮੈਂ ਉਹਨੂੰ ਬੜੇ ਨਾਲ ਕਿਹਾ ਮੈਂ ਨਹੀਂ ਆਣਾ। ਉਹਨੇ ਮੈਨੂੰ ਪੁੱਛਿਆ ਵੀ ਨਹੀਂ ਕਿਉਂ, ਉਹਨੇ ਮੈਨੂੰ ਰਿਸਪੈਕਟ ਕੀਤੀ, ਜਦ ਠੀਕ ਹੈ ਤੇਰਾ ਨਾ ਹੋਇਆ। ਬਟ ਮੈਨੂੰ ਆਪਣਾ ਜਵਾਬ ਪਤਾ ਸੀ ਦਿਮਾਗ ਦੇ ਵਿੱਚ, ਮੈਂ ਇਸ ਕਰਕੇ ਨਾ, ਮੇਰੇ ਕਈ ਕਾਰਨ ਸੀਗੇ ਬਟ ਮੇਨ ਕਾਰਨ ਇਹ ਸੀ ਕਿ 9/11 ਤੋਂ ਬਾਅਦ ਮੈਨੂੰ ਬਹੁਤ ਲੋਕਾਂ ਨੇ ਤੰਗ ਕੀਤਾ ਸੀ। ਮੈਂ ਨਹੀਂ ਚਾਹੁੰਦਾ ਸੀ ਕਿ ਮੈਂ ਇੱਕ ਯੂਨੀਫਾਰਮ ਪਾਵਾਂ ਤਾਂ ਕਿ ਮੇਰੇ ਉੱਤੇ ਹੋਰ ਵੀ ਲੋਕੀ ਦੇਖਣ, ਹੋਰ हुँ। ਮੈਂ ਅਟੈਂਸ਼ਨ ਆਪਣੇ ਪਾਸੇ ਲੈ ਕੇ ਆਵਾਂ। ਦੂਜਾ ਜਿਹੜਾ ਬੜਾ ਵੱਡਾ ਕਾਰਨ ਹੈ ਜੋ ਮੈਂ ਕਈ ਲੋਕਾਂ ਨਾਲ ਉਸ ਵੇਲੇ ਸ਼ੇਅਰ ਨਹੀਂ ਕਰਦਾ ਸੀ, ਹੁਣ ਮੈਂ ਸ਼ੇਅਰ ਕਰ ਲੈਂਦਾ ਆ, ਕਿ ਮੈਨੂੰ ਬਚਪਨ ਤੋਂ ਕਾਫੀ ਲੋਕਾਂ ਨੇ ਤੰਗ ਕੀਤਾ, ਬਈ ਤੂੰ ਪਤਲਾ ਹੈਗਾ, ਤੂੰ ਚਸ਼ਮੇ ਪਾਉਂਦਾ ਆ। ਮੈਂ हाँ 84 जी। ਦੇ ਘੱਲੂਘਾਰਿਆਂ ਚੋਂ ਵੀ ਨਿਕਲਿਆ, ਫਿਰ ਮੈਂ ਅਮਰੀਕਾ ਮੁੜ ਕੇ ਆਇਆ, ਮੈਨੂੰ ਫਿਰ ਲੋਕਾਂ ਨੇ ਤੰਗ ਕੀਤਾ, ਬਈ ਤੂੰ ਅਮਰੀਕਨ ਨਹੀਂ ਹੈਗਾ, ਤੂੰ ਚਲੇ ਜਾ ਬਾਹਰ ਅਮਰੀਕਾ ਤੋਂ। ਸੋ ਮੈਨੂੰ ਨਾ ਇੱਕ ਬਾਡੀ ਇਮੇਜ ਇਸ਼ੂਜ਼ ਹੈਗੇ ਨੇ, ਮੈਨੂੰ ਇਨਸਿਕਿਉਰਿਟੀ ਸੀਗੀ, ਹਾਲਾਂਕਿ ਮੈਂ ਹੁਣ जी, बिल्कुल। ਦਬਾਇਆ ਸੀਗਾ। ਹੁਣ ਉਹ ਕਈ ਨਾ ਇਹੋ ਜਿਹੀ ਸੱਟਾਂ ਹੁੰਦੀਆਂ ਨੇ ਜਿਹੜੀਆਂ ਜਦੋਂ ਇੱਕ ਵਾਰ ਅੰਦਰ ਜਾਂਦੀਆਂ ਨੇ, ਉਹ ਨਾ ਲਾ ਲਓ ਜਿਹੜੇ ਜ਼ਖਮ ਹੁੰਦੇ ਨੇ ਉਹ ਅੰਦਰ ਰਹਿੰਦੇ ਨੇ। ਸੋ हुँ। ਮੇਰੇ ਲਈ ਨਾ ਇੱਕ ਬਾਡੀ ਇਮੇਜ ਇਸ਼ੂ ਹੈਗਾ ਕਿ ਮੈਂ ਕਹਿੰਦਾ ਸੀ ਨਹੀਂ, ਮੈਂ ਨਹੀਂ ਕੋਈ ਚੀਜ਼ ਪਾਣੀ ਜਿਹਦੇ ਨਾਲ ਮੈਨੂੰ ਹੋਰ ਲੋਕੀ ਅਟੈਂਸ਼ਨ ਲੈ ਕੇ ਆਉਣ। ਉਸ ਫੋਟੋਗ੍ਰਾਫਰ ਨੂੰ 11 ਮਹੀਨੇ ਲੱਗੇ ਸੀ ਮੈਨੂੰ ਕਨਵਿੰਸ ਕਰਾਉਣ ਲਈ, ਬਈ ਤੂੰ ਕਰ, ਇਹਦਾ ਇੱਕ ਸ਼ਾਇਦ ਫਾਇਦਾ ਹੋਵੇਗਾ, ਅਸੀਂ ਲੋਕਾਂ ਨੂੰ ਪੁਸ਼ ਕਰਾਂਗੇ ਉਹਨਾਂ ਦੇ ਜਿਹੜੇ ਨਜ਼ਰੀਏ ਨੇ। ਸੋ 2013 ਦੇ ਵਿੱਚ ਮੈਂ ਜੂਨ ਦੇ ਮਹੀਨੇ ਦੇ ਵਿੱਚ, ਸੋ ਲਾ ਲਓ 6 ਸਾਲ ਪਹਿਲਾਂ, ਨਹੀਂ 7 ਸਾਲ ਪਹਿਲਾਂ ਹੁਣ ਲਾ ਲਓ, ਮੈਂ ਯੂਨੀਫਾਰਮ ਪਾਈ, ਅਸੀਂ ਬਾਹਰ ਨਿਕਲੇ ਗਰਮੀਆਂ ਦੇ ਇੱਕ ਦਿਨ, ਧੁੱਪ ਨਿਕਲੀ ਹੋਈ ਸੀ, ਫੋਟੋਗ੍ਰਾਫਰ ਮੇਰੇ ਨਾਲ ਸੀ, ਉਹਨੇ ਫੋਟੋਆਂ ਲੈਣੀਆਂ ਸੀਗੀਆਂ ਤੇ ਮੈਨੂੰ ਲੱਗਿਆ ਸੀ ਡਰ, ਪਤਾ ਨਹੀਂ ਲੋਕਾਂ ਨੇ ਕੀ ਕਹਿਣਾ ਹੈ, ਕੀ ਐਵੇਂ ਸਿੱਖਣੇ ਪਾ ਕੇ ਦਸਤਾਰ ਦੇ ਨਾਲ, ਦਾੜੀ ਦੇ ਨਾਲ। ਸੋ ਮੈਨੂੰ ਡਰ ਸੀਗਾ, ਮੈਂ ਕਾਫੀ, ਮੈਨੂੰ ਲੱਗਾ ਸੀ ਬਈ ਇਹ ਗੱਲ ਠੀਕ ਨਹੀਂ ਬਣਨੀ। ਬਟ ਫੋਟੋਗ੍ਰਾਫਰ ਬੜੀ ਸਹਿਜੀ ਹੋਈ ਸੀਗੀ, ਬਹੁਤ ਚੰਗੀ ਸੀਗੀ, ਉਹ ਆਪ ਵੀ, ਉਹਦੀ ਬੜੀ ਚੰਗੀ ਇੰਟਰਸਟਿੰਗ ਕਹਾਣੀ ਹੈਗੀ, ਉਹ ਜੂਇਸ਼ ਹੈਗੀ ਹੈ, ਉਹ ਬ੍ਰਾਜ਼ੀਲੀਅਨ ਵੀ ਹੈਗੀ ਹੈ। ਤੇ ਉਹਨੇ ਕਿ ਉਹਨੂੰ ਸਿੱਖਾਂ ਬਾਰੇ ਪਤਾ ਸੀ, ਤਾਂ ਕਹਿੰਦੀ ਸੀ ਦੇਖ ਮੈਂ ਕਰ ਰਹੀ ਹੈ, ਮੈਂ ਤੇਰੀ ਕਹਾਣੀ ਬਾਹਰ ਲੈ ਕੇ ਆਉਣਾ ਚਾਹੁੰਦੀ, ਮੈਂ ਸਿੱਖਾਂ ਦੀ ਕਹਾਣੀ ਦੱਸਣਾ ਚਾਹੁੰਦੀ। ਸੋ ਉਹ ਦਿਨ ਜਿਹੜਾ हुँ। ਮੈਂ 9 ਘੰਟੇ ਬਾਹਰ ਬਿਤਾਏ ਨੇ ਨਿਊਯਾਰਕ ਸਿਟੀ ਦੇ ਵਿੱਚ, ਮੈਂ ਕਹਾਂਗਾ ਕੁਝ 5-6 ਦਿਨ ਹੁੰਦੇ ਨੇ ਤੁਸੀਂ ਆਪਣੀ ਜ਼ਿੰਦਗੀ ਦੀ ਯਾਦ ਰੱਖਦੇ ਹੋ ਬਈ ਇਹ ਸਪੈਸ਼ਲ ਦਿਨ ਨੇ, ਉਹ ਇੱਕ ਬੜਾ ਸਪੈਸ਼ਲ ਦਿਨ ਸੀਗਾ। ਤੇ ਜਦੋਂ ਤੁਸੀਂ ਪਹਿਲੇ ਦਿਨ ਕੈਪਟਨ ਅਮਰੀਕਾ ਬਣ ਕੇ ਨਿਕਲੇ ਸੀ, ਹਾਊ ਵਾਸ ਦ ਡੇ? ਕੀ ਰਿਸਪੌਂਸ ਆਇਆ ਸੀ ਲੋਕਾਂ ਦਾ ਸੋ ਉਸ ਰਿਸਪੌਂਸ ਵੇਲੇ? ਅਮੇਜ਼ਿੰਗ, ਮੈਂ ਮਤਲਬ, ਜਾਂ ਉਹਨੂੰ ਪੰਜਾਬੀ ਦੇ ਵਿੱਚ ਕਹਿ ਲਓ ਅਫਲਾਤੂਨ ਜਵਾਬ, ਬਿਲਕੁਲ ਰਿਸਪੌਂਸ ਸੀਗਾ। ਮੈਂ ਕਿਹੜੇ ਅਕਸ਼ਰ ਯੂਜ਼ ਕਰਾਂ ਟੂ ਸੇ ਕਿ ਇਟ ਵਾਸ ਜਸਟ ਲਾਈਕ, ਇਹੋ ਜਿਹੇ ਦਿਨ ਨਾ ਵਿਰਲੇ ਲੋਕਾਂ ਨੂੰ ਆਉਂਦੇ ਨੇ। ਮੈਨੂੰ ਜਦੋਂ ਨਿਕਲਿਆ, ਮੈਨੂੰ ਪਹਿਲਾਂ ਲੋਕਾਂ ਨੇ ਕਿਹਾ, ਡਾਇਰੈਕਸ਼ਨ ਪੁੱਛਣੇ ਸ਼ੁਰੂ ਕੀਤੇ, ਫਿਰ ਲੋਕੀ ਆ ਕੇ ਜੱਫੀਆਂ ਪਾਣੀ ਸ਼ੁਰੂ ਕੀਤੀਆਂ, ਪੁਲਿਸ ਵਾਲੇ ਆਏ, ਕਹਿੰਦੇ ਬਈ ਅਸੀਂ ਫੋਟੋ ਲੈਣੀ ਹੈ, ਮੈਂ ਆਪਣੇ ਬੱਚਿਆਂ ਨੂੰ ਫੋਟੋ ਦਿਖਾਣੀ ਹੈ। ਮੈਨੂੰ ਵਿਆਹ, ਇੱਕ ਲੋਕਾਂ, ਕਿਸੇ ਦਾ ਵਿਆਹ ਹੋ ਰਿਹਾ ਸੀ, ਉਹਨਾਂ ਨੇ ਮੈਨੂੰ ਵਿਆਹ ਦੇ ਵਿੱਚ ਇਨਵਾਈਟ ਕਰ ਲਿਆ। ਲੋਕੀ ਪ੍ਰੋਫੈਸ਼ਨਲ ਫੋਟੋਗ੍ਰਾਫੀ ਕਰ, ਵਾਓ! ਆਪਣੀ ਐਨੀਵਰਸਰੀ ਮਨਾਉਣ ਲਈ ਉਹਨਾਂ ਨੇ ਕਿਹਾ ਵੀ ਸਾਡੇ ਨਾਲ ਆ ਕੇ ਫੋਟੋ ਖਿਚਵਾ। ਮੈਨੂੰ ਲੋਕਾਂ ਨੇ ਫੋਲੋ ਕਰਨਾ ਸ਼ੁਰੂ ਕਰਤਾ, ਬਈ ਹਾਂਜੀ ਅਸੀਂ ਇਹਦੀ ਫੋਟੋਆਂ ਲੈਣੀਆਂ। ਮੈਨੂੰ ਇੱਕ ਫਾਇਰ ਡਿਪਾਰਟਮੈਂਟ ਦਾ ਟਰੱਕ ਸੀਗਾ ਜਿਹੜਾ ਉਸ ਦਿਨ ਬਾਹਰ ਆਪਣੀ ਕੰਮ ਕਰ ਰਿਹਾ ਸੀ,
ਫਿਓਨਾ ਫੋਟੋਗ੍ਰਾਫਰ ਨੇ, ਉਹਨਾਂ ਨੂੰ ਪੁੱਛਿਆ ਤੁਹਾਡਾ ਟਰੱਕ ਲੈ ਸਕਦੇ ਆ ਜੀ 10-15 ਮਿੰਟ ਲਈ ਫੋਟੋ ਲੈਣ ਲਈ, ਉਹਨਾਂ ਨੇ ਆਪਣਾ ਟਰੱਕ ਦੇ ਦਿੱਤਾ। ਇਹ ਕਦੀ ਜੇ ਮੈਂ ਯੂਨੀਫਾਰਮ ਨਾ ਪਾਈ ਹੁੰਦੀ ਇਹ ਕੁਝ ਨਹੀਂ ਹੋਣਾ ਸੀ। ਉਹ ਯੂਨੀਫਾਰਮ ਦੀ ਇੰਨੀ ਪਾਵਰ ਹੈਗੀ ਹੈ, ਉਸ ਯੂਨੀਫਾਰਮ ਦੇ ਪਿੱਛੇ ਜਿਹੜੀ ਕਹਾਣੀ ਹੈ, ਜਿਹੜੀ ਕਹਾਣੀ ਲੋਕੀ ਕਹਿ ਲੈਣ ਸੱਚ ਨਹੀਂ ਹੈਗੀ ਹੈ, ਕਿਸੇ ਨੇ ਬਣਾਤੀ ਕਹਾਣੀ, ਰਾਈਟ। ਇਹ ਕੈਪਟਨ ਹਾਂਜੀ ਐਗਜ਼ਿਸਟ ਨਹੀਂ ਕਰਦਾ ਰੀਅਲ ਲਾਈਫ ਦੇ ਵਿੱਚ, ਬਟ ਇੱਕ ਕਹਾਣੀ ਦੇ ਵਿੱਚ ਐਗਜ਼ਿਸਟ ਕਰਦਾ ਆ। ਉਹਦੀ ਇੰਨੀ ਪਾਵਰ ਹੈ ਕਿ ਉਸ ਦਿਨ ਲੋਕਾਂ ਨੇ ਮੇਰੀ ਦਸਤਾਰ ਦਾੜੀ ਦੇ ਬਜਾਏ ਉਹਨੂੰ ਅਣਦੇਖਾ ਕਰਕੇ ਕਿਹਾ ਬਈ ਨਹੀਂ, ਇਹਨੇ ਯੂਨੀਫਾਰਮ ਪਾਈ ਹੈ, ਇਹ ਆਪਣਾ ਬੰਦਾ ਹੈ, ਤੇ ਜੱਫੀਆਂ ਦਿੱਤੀਆਂ ਕਹਿੰਦੇ। ਸੋ ਮੈਨੂੰ ਉਸ ਦਿਨ ਮੈਨੂੰ ਟਾਈਮ ਲੱਗਾ ਸੀ ਰਿਅਲਾਈਜ਼ ਕਰਨ ਦੇ ਵਿੱਚ ਕਿ ਬਈ ਕੋਈ ਸਪੈਸ਼ਲ ਚੀਜ਼ ਹੋਈ ਅੱਜ, ਕਿ ਇਹ ਯੂਨੀਫਾਰਮ ਪਾਉਣ ਦਾ ਇੰਨੀ ਕੋਈ ਸਪੈਸ਼ਲ ਚੀਜ਼ ਹੈਗੀ ਹੈ, ਇੰਨੀ ਪਾਵਰ ਹੈਗੀ ਹੈ ਕਿ ਲੋਕਾਂ ਦੇ ਨਜ਼ਰੀਏ ਇੰਨੇ ਬਦਲ ਜਾਂਦੇ ਨੇ ਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕਾਂ ਨੇ ਮੈਨੂੰ ਆਪਣਾ ਸਮਝਿਆ। ਸੋ ਫਿਰ ਉਸ ਤੋਂ ਬਾਅਦ ਅਸੀਂ 2-3 ਮਹੀਨੇ ਬਾਅਦ ਮੈਂ ਇੱਕ ਆਰਟੀਕਲ ਲਿਖਿਆ, ਅਸੀਂ ਕੁਝ ਫੋਟੋਆਂ ਰਿਲੀਜ਼ ਕੀਤੀਆਂ, ਤੇ ਉਸ ਤੋਂ ਬਾਅਦ ਮੈਨੂੰ ਇਨਵੀਟੇਸ਼ਨ ਆਈ ਗਈਆਂ ਲੇਟ ਨਾਈਟ ਕਾਮੇਡੀ ਸ਼ੋਜ਼ ਦੇ ਵਿੱਚ, ਸਕੂਲਾਂ, ਫੈਸਟੀਵਲਸ ਦੇ ਵਿੱਚ। ਸੋ ਹੁਣ ਲਾ ਲਓ ਪਿਛਲੇ 7 ਸਾਲ ਦਾ ਮੇਰਾ ਕਰੀਅਰ ਚੇਂਜ ਵੀ ਇਸ ਕਰਕੇ ਹੋਇਆ ਸੀ ਕਿ ਇਸ ਯੂਨੀਫਾਰਮ ਨੇ ਕਈ ਦਰਵਾਜ਼ੇ ਖੋਲਤੇ। ਮੈਨੂੰ ਉਸ ਦਿਨ ਜੀ ਤੋਂ ਇਨਵੀਟੇਸ਼ਨਸ ਆ ਰਹੀਆਂ ਨੇ ਲੋਕਾਂ ਵੱਲੋਂ ਬਈ ਆ ਕੇ ਸਾਨੂੰ ਆਪਣੀ ਕਹਾਣੀ ਦੱਸ ਤੇ ਨਾਲੇ ਆਪਣੀ ਯੂਨੀਫਾਰਮ ਲੈ ਕੇ ਆ, ਉਹਨੂੰ ਪਾ, ਅਸੀਂ ਫੋਟੋਆਂ ਲਈਏ, ਤੇ ਮੇਰੀ ਲਾਈਫ ਪੂਰੀ ਚੇਂਜ ਹੋ ਗਈ ਜੀ। ਸੋ ਲਾ ਲਓ 2-3 ਮੈਂ ਕਵਾਂਗਾ ਜਿਹੜੀ ਹਾਦਸੇ ਨੇ ਮੇਰੇ ਲਾਈਫ ਚੇਂਜ ਕੀਤੀ ਹੈ। 1984 ਪਹਿਲਾ, ਮੈਂ ਜਦ ਕੇਸ ਕਤਲ ਕੀਤੇ ਉਹ ਦੂਜਾ, ਜਦੋਂ ਯੂਨੀਵਰਸਿਟੀ ਸ਼ੁਰੂ ਕੀਤੀ ਆ, ਤੀਜਾ 9/11, ਤੇ ਚੌਥਾ ਇਹ ਯੂਨੀਫਾਰਮ ਪਾਣਾ। ਉਹ ਹੈਗੇ ਨੇ ਜੀ 4 ਹਾਦਸੇ ਜਿਨ੍ਹਾਂ ਨੇ ਮੇਰੀ ਲਾਈਫ ਪੂਰੀ ਚੇਂਜ ਕੀਤੀ ਹੈ। ਜੀ ਤੇ ਜਿਹੜੇ ਤੁਸੀਂ ਆਰਟ ਵਰਕ ਕੀਤੇ ਸੀਗੇ, ਜਿਹੜੇ ਤੁਸੀਂ ਸਿੱਖ ਕੈਪਟਨ ਅਮਰੀਕਾ ਬਣ ਕੇ ਦੁਨੀਆ ਵਿੱਚ ਗਏ ਸੀਗੇ ਬਾਹਰ, ਤੇ ਸਿੱਖ ਕਮਿਊਨਿਟੀ ਦਾ ਕੀ ਰਿਐਕਸ਼ਨ ਆਇਆ ਸੀ ਉਸ ਦੇ ਬਾਰੇ ਚ ਫਰਮ ਆਲ ਓਵਰ ਦ ਵਰਲਡ? ਸੋ ਮੈਂ ਇੰਨਾ ਜ਼ਰੂਰ ਕਵਾਂਗਾ, ਸਿੱਖ ਕਮਿਊਨਿਟੀ ਦੇ ਵਿੱਚ ਕੁਝ ਲੋਕ ਨੇ ਜਿਨ੍ਹਾਂ ਨੇ ਪੂਰੇ ਇੰਡੀਆ ਲਾ ਲਓ, ਮਲੇਸ਼ੀਆ ਲਾ ਲਓ, ਸਿੰਗਾਪੁਰ ਲਾ ਲਓ, UK ਲਾ ਲਓ, ਕੈਨੇਡਾ, ਅਮਰੀਕਾ ਲਾ ਲਓ, ਜਿੱਥੇ ਵੀ ਰਹਿੰਦੇ ਨੇ, ਕੁਝ ਲੋਕਾਂ ਨੇ ਮੈਨੂੰ ਸ਼ੁਰੂ ਦਾ ਬੜਾ ਸਾਥ ਦਿੱਤਾ ਹੈ, ਮੈਨੂੰ ਮੈਸੇजेस ਭੇਜੇ, ਬੜਾ ਵਧੀਆ ਕੰਮ ਕਰ ਰਿਹਾ ਹੈ। ਜਿਹੜਾ ਮੈਂ ਸਿੱਖ ਟੂਨਸ ਤੇ ਮੈਂ ਲੱਗਾ ਹੋਇਆ ਸੀ, ਕਾਰਟੂਨ ਬਣਾ ਰਿਹਾ ਸੀ, ਉਹਨਾਂ ਨੇ ਨਾ ਮੇਰੀ ਬੜੀ ਹੌਸਲਾ ਅਫਜ਼ਾਈ ਕੀਤੀ ਹੈ ਪਿਛਲੇ 15-16 ਸਾਲ। ਉਹ ਮੈਂ ਲੱਗਾ ਰਿਹਾ, ਫਿਰ ਮੈਂ ਕਿਹਾ ਚਲੋ ਠੀਕ ਹੈ, ਮੈਂ ਕਰਦਾ ਰਹਿਣਾ। ਹਾਲਾਂਕਿ ਇੰਟਰਨੈਟ ਤੇ ਸੀਗਾ, ਮੈਨੂੰ ਨਹੀਂ ਪਤਾ ਵੀ ਸ਼ੁਰੂ ਦੇ ਵਿੱਚ ਕਿੰਨੇ ਲੋਕੀ ਦੇਖ ਰਹੇ ਸੀ, ਬਟ ਉਹ ਕੁਝ ਲੋਕ ਨੇ ਜਿਨ੍ਹਾਂ ਨੇ ਮੈਨੂੰ ਕਾਫੀ ਹੌਸਲਾ ਅਫਜ਼ਾਈ ਕੀਤੀ, ਮੇਰੇ ਆਪਣੀ ਫੈਮਿਲੀ ਨੇ ਬੜਾ ਸਪੋਰਟ ਕੀਤਾ, ਤੇ ਉਸ ਕਰਕੇ ਮੈਂ ਪਿਛਲੇ ਲਾ ਲਓ 4 ਸਾਲ ਪਹਿਲਾਂ ਜਦੋਂ ਮੈਂ ਜੌਬ ਛੱਡੀ ਹੈ, ਮੈਨੂੰ ਪਤਾ ਸੀ ਬਈ ਇਹਦਾ ਪ੍ਰਭਾਵ ਹੋ ਰਿਹਾ ਹੈ, ਸਪੋਰਟ ਹੈਗਾ, ਤੇ ਮੈਂ ਉਹਨਾਂ ਦਾ ਸ਼ੁਕਰਾਨਾ ਕਰਦਾ ਜਿਨ੍ਹਾਂ ਨੇ ਮੈਨੂੰ ਸਪੋਰਟ ਕੀਤਾ। ਬਟ ਇੰਨਾ ਮੈਂ ਜ਼ਰੂਰ ਕਵਾਂਗਾ, ਮੈਨੂੰ ਥੋੜੇ ਕੈਂਪਾਂ ਵੱਲੋਂ, ਜਿਹੜੇ ਬੱਚਿਆਂ ਦੇ ਕੈਂਪ, ਰਿਟਰੀਟਸ ਵੱਲੋਂ ਮੈਨੂੰ ਇਨਵੀਟੇਸ਼ਨ ਆਈਆਂ ਨੇ, ਬਟ ਇੱਕ ਇੰਸਟੀਟਿਊਸ਼ਨ, ਜਿੱਦਾਂ ਇੰਸਟੀਟਿਊਸ਼ਨਸ ਹੁੰਦੀਆਂ ਨੇ, ਜਿੱਦਾਂ ਗੁਰਦੁਆਰਾ ਸਾਹਿਬ ਕਹਿ ਲਓ, SGPC, ਜਿੱਦਾਂ ਵੱਡੀ ਇੰਸਟੀਟਿਊਸ਼ਨ ਹੁੰਦੀ ਹੈ, ਮੈਂ ਉਹਨਾਂ ਦਾ ਸਪੋਰਟ ਨਹੀਂ ਸੀ ਕਿਤੋਂ, ਬਟ ਇਹ ਜ਼ਰੂਰ ਸੀ ਕਿ ਜਿਹੜੀ ਸਾਡੀ ਕਮਿਊਨਿਟੀ, ਜਿੱਦਾਂ ਹੁਣ ਤੁਹਾਡਾ ਵੀ ਹੈ, ਮੌਲਿਓ ਦੇ ਵਿੱਚੋਂ ਕੁਝ ਕੈਂਪ ਹੁੰਦੇ ਨੇ, ਉਹਨਾਂ ਨੇ ਮੈਨੂੰ ਥੋੜਾ ਸਪੋਰਟ ਕਰਕੇ ਰੱਖਿਆ ਬਈ ਹਾਂਜੀ ਕਰੀ ਜਾਓ। ਪਰ ਜੀ ਤੇ ਕਿ ਮੈਨੂੰ ਪਤਾ ਹੋ ਸਕਦਾ ਸਵਾਲ ਤੁਸੀਂ ਮੈਨੂੰ ਕਰੋ, ਮੇਰੀ ਜਿਹੜੀ ਇੱਕ ਸ਼ਿਕਾਇਤ ਹੈਗੀ ਹੈ ਸਾਡੀ ਕੌਮ ਦੇ ਨਾਲ, ਉਹ ਇਹ ਹੈਗੀ ਹੈ ਕਿ ਅਸੀਂ ਉਹ ਇੰਸਟੀਟਿਊਸ਼ਨਸ ਨਹੀਂ ਖੜੀ ਕੀਤੀਆਂ ਜਿਹੜੀ ਕਿ ਆਰਟਿਸਟ ਨੂੰ ਸਪੋਰਟ ਕਰਦੀਆਂ ਨੇ, ਜਿਹੜੀ ਕਹਿੰਦੀਆਂ ਨੇ ਜਾ ਪੁੱਤਰ, ਜਾ ਪੁੱਤਰੀ, ਤੂੰ ਕਰ ਕੰਮ ਕਰ, ਤੂੰ ਚਿੰਤਾ ਨਾ ਕਰ ਖਾਣ ਪੀਣ ਦੀ, ਅਸੀਂ ਤੁਹਾਡੀ ਜਿਹੜੀ ਆਰਟ ਦੀ ਜਿਹੜੇ ਪ੍ਰੋਜੈਕਟਸ ਨੇ ਉਹਨਾਂ ਨੂੰ ਸਪੋਰਟ ਕਰਾਂਗੇ। ਉਹ ਅਨਫੋਰਚੂਨੇਟਲੀ ਅਸੀਂ ਉਹ ਕੀਤਾ ਨਹੀਂ ਹੈਗਾ। ਸੋ ਆਈ ਵਿਲ ਸੇ ਦਿਸ, ਮੈਂ ਕਹਿਣਾ ਚਾਹੁੰਦਾ ਆ, ਮੈਨੂੰ ਫਾਈਨੈਂਸ਼ੀਅਲੀ ਸਪੋਰਟ ਥੋੜਾ ਕਮਿਊਨਿਟੀ ਵੱਲੋਂ ਆਇਆ, ਬਟ ਮੈਜੋਰਿਟੀ ਆਫ ਮੇਰਾ ਜਿਹੜਾ ਫਾਈਨੈਂਸ਼ੀਅਲ ਸਪੋਰਟ ਹੈ ਉਹ ਸਾਡੀ ਕਮਿਊਨਿਟੀ ਤੋਂ ਬਾਹਰੋਂ ਆਇਆ। ਮੈਂ ਜੇ ਆਪਣੀ ਜੌਬ ਇੰਜੀਨੀਅਰਿੰਗ ਦੀ ਛੱਡੀ ਹੈ, ਤੇ ਮੈਂ ਜਿਹੜੇ ਦੂਜੇ ਕੰਮ ਕੀਤੇ ਨੇ ਇਸ ਕਰਕੇ ਕਰ ਸਕਿਆ ਕਿ ਕਮਿਊਨਿਟੀ ਦੇ ਬਾਹਰੋਂ, ਅਮਰੀਕਾ ਦੇ ਵਿੱਚੋਂ ਕਮਿਊਨਿਟੀ ਦੇ ਬਾਹਰੋਂ ਮੈਨੂੰ ਫਾਈਨੈਂਸ਼ੀਅਲ ਸਪੋਰਟ ਆਇਆ, ਸਾਡੀ ਕਮਿਊਨਿਟੀ ਦੇ ਵਿੱਚੋਂ ਉਹ ਸਪੋਰਟ ਨਹੀਂ ਆਇਆ। ਜੀ ਤੇ ਜਦੋਂ ਆਪਾਂ ਇਤਿਹਾਸ ਵੱਲ ਵੀ ਵੇਖਦੇ ਆ, ਗੁਰੂ ਸਾਹਿਬ ਦੇ ਟਾਈਮ ਤੋਂ ਹੀ ਗੁਰੂ ਮਹਾਰਾਜ ਦੇ ਦਰਬਾਰ ਵਿੱਚ ਵੀ 52 ਕਵੀ ਹੁੰਦੇ ਸੀਗੇ, ਤੇ ਮਹਾਰਾਜ ਨੇ ਆਰਟਸ ਨੂੰ ਕਾਫੀ ਅੱਗੇ ਵਧਾਇਆ ਹੈਗਾ। ਤੇ ਤੁਸੀਂ ਗੱਲ ਕੀਤੀ ਕਿ ਕਮਿਊਨਿਟੀ ਨੇ ਦਾ ਕੀ ਸਟੇਟਸ ਹੈਗਾ ਐਟ ਦ ਗਰਾਊਂਡ ਲੈਵਲ, ਤੇ ਤੁਸੀਂ ਕੀ ਰਿਕਮੈਂਡ ਕਰਦੇ ਹੋ ਕਿ ਕਿਵੇਂ ਇਹ ਚੀਜ਼ ਵਧੇ ਅੱਗੇ, ਸੋ ਦੈਟ ਵੀ ਕੈਨ ਐਨਕਰੇਜ ਮੋਰ ਆਰਟਿਸਟ? ਹਾਂਜੀ ਬਿਲਕੁਲ। ਸੋ ਪਹਿਲੀ ਗੱਲ ਤਾਂ ਜਦੋਂ ਤੁਸੀਂ ਕਹੀ ਹੈ, ਮੈਂ ਕਹਿਣਾ ਚਾਹਾਂਗਾ ਕਿ ਸਾਡੇ ਗੁਰੂਆਂ ਨੇ, ਇਨ ਅ ਸੈਂਸ ਮੈਂ ਕਹਾਂਗਾ ਸਾਡੇ ਗੁਰੂ ਆਰਟਿਸਟ ਸੀਗੇ। ਉਹਨਾਂ ਨੇ ਸ਼ਬਦਾਂ ਦੇ ਰਾਹੀਂ ਕਈ ਬੋਲੀਆਂ ਜਾਣਦੇ ਸੀਗੇ, ਉਹਨਾਂ ਨੇ ਕਵਿਤਾਵਾਂ ਲਿਖੀਆਂ ਨੇ, ਸਾਨੂੰ ਸਿੱਖੀ ਦਾ ਜਿਹੜਾ ਮੈਸੇਜ ਭੇਜਿਆ ਕਵਿਤਾ ਦੇ ਰਾਹੀਂ ਭੇਜਿਆ, ਰਾਗਾਂ ਦੇ ਜੀ ਰਾਹੀਂ। ਉਹ ਆਰਟ ਹੁੰਦੀ ਹੈ, ਕਵਿਤਾ ਆਰਟ ਹੈਗੀ ਹੈ, ਰਾਗ ਆਰਟ ਹੈਗੀ ਹੈ, ਉਹਨਾਂ ਨੇ ਆਰਟ ਨੂੰ ਯੂਜ਼ ਕੀਤਾ ਸਿੱਖੀ ਦਾ ਜਿਹੜਾ ਮੇਨ ਮੈਸੇਜ ਆਰਟ ਦੇ ਰਾਹੀਂ। ਸੋ ਉਹਨਾਂ ਨੇ ਤਾਂ ਸਾਨੂੰ ਸ਼ੁਰੂ ਦਾ ਕਿਹਾ
ਕਿ ਇੱਕ ਜਿਹੜੀ ਜੰਗ ਜਿਹੜੀ ਸੰਤ ਸਿਪਾਹੀ ਵੀ ਹੁੰਦਾ ਹੈ ਕਨਸੈਪਟ, ਉਹ ਵੀ ਇੱਕ ਆਰਟ ਹੈਗੀ ਹੈ, ਰਾਈਟ? ਜੰਗ ਨੂੰ ਲੜਨਾ ਵੀ ਇੱਕ ਕਲਾ ਹੈਗੀ ਹੈ। ਤੇ ਗੁਰੂ ਸਾਹਿਬ ਨੇ ਦੇਖਿਆ ਕਿ ਅਸੀਂ ਐਕਸੈਲ ਕਰਨਾ ਹੈ, ਅਸੀਂ ਸਭ ਤੋਂ ਵਧੀਆ ਤੋਂ ਵਧੀਆ ਖਿਲਾੜੀ ਤੁਸੀਂ ਬਣੋ ਆਪਣੇ ਜੋ ਵੀ ਕੰਮ ਕਰਦੇ, ਰਾਈਟ? ਮੈਂ ਖਿਲਾੜੀ ਅਕਸ਼ਰ ਯੂਜ਼ ਕੀਤਾ, ਜਿਹੜਾ ਵੀ ਕੰਮ ਕਰਨਾ ਉਹਨੂੰ ਐਕਸੈਲ ਕਰਨਾ ਤੁਸੀਂ। ਤੇ ਅਸੀਂ ਨਾ ਸਾਡਾ ਕੀ ਕਈ ਵੱਡੇ ਡਿਸਕਨੈਕਟ ਨੇ, ਅਸੀਂ ਸ਼ਬਦ ਗੁਰੂ ਤੋਂ ਵੀ ਟੁੱਟੇ ਆ ਕਈ ਵਾਰੀ। ਅਸੀਂ हाँ जी। ਅਸੀਂ ਇੰਸਟੀਟਿਊਸ਼ਨਸ ਖੜੀ ਕਰਨੀਆਂ ਨੇ ਆਪਣੀ ਕਮਿਊਨਿਟੀ ਦੇ ਵਿੱਚ, ਜਿਹੜੀ ਕਿ ਸਪੋਰਟ ਕਰਦੀਆਂ ਨੇ, ਭਾਵੇਂ ਗੁਰਦੁਆਰਾ ਸਾਹਿਬ ਲੈ ਲਓ, ਭਾਵੇਂ ਨਾਨ ਪ੍ਰੋਫਿਟ ਗਰੁੱਪਸ ਲੈ ਲਓ, ਭਾਵੇਂ ਅਸੀਂ ਕਹਿ ਲਓ ਸਾਡੇ ਜਿਹੜੇ ਕੈਂਪ ਹੁੰਦੇ ਨੇ, ਰਿਟਰੀਟਸ ਹੁੰਦੇ ਨੇ, ਅਸੀਂ ਫੰਡ ਇਕੱਠੇ ਕਰੀਏ ਤੇ ਅਸੀਂ ਫੰਡਿੰਗ ਦਈਏ, ਭਾਵੇਂ ਲੱਖਾਂ ਦੀ ਕਹਿ ਲਓ, ਭਾਵੇਂ $1000 ਦੀ, ਜਿਨ੍ਹਾਂ ਨੇ ਆਰਟ ਸਿੱਖੀ, ਆਰਟ ਪ੍ਰੋਜੈਕਟਸ ਕਰਨੇ ਨੇ, ਭਾਵੇਂ ਕਵੀ ਹੋਣ, ਭਾਵੇਂ ਪੇਂਟਰ ਹੋਣ, ਭਾਵੇਂ ਫਿਲਮ ਮੇਕਰਸ ਹੋਣ, ਅਸੀਂ ਨਾ ਉਹਨਾਂ ਨੂੰ ਇਹ ਸਪੋਰਟ ਦਈਏ ਤਾਂ ਕਿ ਉਹ ਆਪਣੇ ਪ੍ਰੋਜੈਕਟਸ ਕਰ ਸਕਣ, ਆਪਣੇ ਆਪ ਨੂੰ ਰੋਟੀ ਪਾਣੀ ਖਵਾ ਸਕਣ, ਜਿਹੜੇ ਘਰ ਦੇ ਖਰਚੇ ਨੇ, ਮੌਰਗੇਜ ਹੈਗੀਆਂ ਨੇ, ਕਿਰਾਏ ਨੇ, ਉਹ ਦੇ ਸਕਣ। ਬੜੇ ਨਾ ਇੰਸਟੀਟਿਊਸ਼ਨ ਖੜੀ ਕਰਨੀ, ਮੈਂ ਤੁਹਾਨੂੰ ਐਗਜ਼ਾਮਪਲ ਹੈਗੀਆਂ ਨੇ ਕੁਝ 2-3 ਇੰਸਟੀਟਿਊਸ਼ਨਸ ਜਿਹੜੀ ਕਿ ਇਹ ਪ੍ਰੋਜੈਕਟਸ ਕਰ ਰਹੀਆਂ ਨੇ, ਮੈਂ ਇਹ ਨਹੀਂ ਕਹਾਂਗਾ ਨਹੀਂ ਹੈਗੀਆਂ ਨੇ। ਮੈਂ ਜਾਣਦਾ ਕੁਝ ਫੈਮਲੀਜ਼ ਨੂੰ, ਕੁਝ ਥੋੜੀ ਆਰਗੇਨਾਈਜੇਸ਼ਨ ਨੂੰ ਜਿਹੜੀ ਕਰ ਰਹੀਆਂ ਨੇ, ਬਟ ਇੱਕ ਨਾ ਕੰਸਰਟਡ, ਜਿੱਦਾਂ ਅੱਜ ਅਕਾਲ ਤਖਤ ਸਾਡੇ SGPC ਹੈਗੀ ਹੈ, ਸਾਡੀਆਂ ਪ੍ਰਬੰਧਕ ਕਮੇਟੀਆਂ ਹੋਣੀ ਚਾਹੀਦੀਆਂ ਨੇ ਜਿਨ੍ਹਾਂ ਦੇ ਕੰਮ ਹੀ ਸਿਰਫ ਇਹ ਹੈਗੇ ਨੇ ਕਿ ਅਸੀਂ ਸਿਰਫ ਆਰਟਸ ਨੂੰ ਸਪੋਰਟ ਕਰਨਾ ਹੈ, ਤਾਂ ਕਿ ਸਾਡੇ ਜਿਹੜੇ ਦੇਖੋ ਗੁਰੂ ਸਾਹਿਬ ਨੇ ਤਾਂ ਕਿਹਾ ਨਹੀਂ ਕਿ ਸਾਰੇ ਆ ਕੇ ਡਾਕਟਰ ਇੰਜੀਨੀਅਰ ਬਣ ਜਾਓ, ਕਦੀ ਤਾਂ ਕਿਤੇ हाँ ਦਾ जी। ਉਹਨਾਂ ਨੇ ਮੈਸੇਜ ਦਿੱਤਾ, ਗੁਰੂ ਸਾਹਿਬ ਨੇ ਤਾਂ ਕਿਹਾ ਗ੍ਰਸਤ ਜੀਵਨ ਨਿਭਾਉਣਾ ਆ, ਭਾਵੇਂ ਤੁਸੀਂ ਸੇਵਾ ਕਰਨੀ ਹੈ, ਭਾਵੇਂ ਤੁਸੀਂ ਟੀਚਰ ਬਣਨਾ ਆ, ਭਾਵੇਂ ਤੁਸੀਂ ਲੋਕਾਂ ਦੇ ਘਰ ਸਾਫ਼ ਕਰਨੇ ਨੇ, ਰਾਈਟ? ਗੁਰੂ ਸਾਹਿਬ ਨੇ ਮਨਾ ਨਹੀਂ ਕੀਤਾ ਕਿਸੇ ਪ੍ਰੋਫੈਸ਼ਨ ਨੂੰ। ਜਿਹੜੇ ਜਮਾਦਾਰ ਆ ਕੇ ਸਾਡੇ ਘਰ ਸਾਫ਼ ਕਰਦੇ ਨੇ, ਉਹ ਗੁਰੂ ਸਾਹਿਬ ਨੇ ਉਹਨਾਂ ਨੂੰ ਕਿਹਾ ਤੁਸੀਂ ਆਪਣਾ ਕੰਮ ਵਧੀਆ ਕਰੋ। ਅਸੀਂ ਹਾਲਾਂਕਿ जी। ਕਈ ਵਾਰ ਨੀਵਾਂ ਦੇਖਦੇ ਆ, ਜਿਹੜੇ ਜਮਾਦਾਰ ਸਾਡੇ ਆ ਕੇ ਘਰ, ਮੈਨੂੰ ਪਤਾ ਹੈ ਸਾਡੇ ਬਚਪਨ ਦੇ ਵਿੱਚ ਆ ਕੇ ਸਾਡੇ ਘਰ ਸਾਫ਼ ਕਰ ਦਿੰਦੇ ਸੀ, ਉਹਨਾਂ ਨੂੰ ਕਿਸ ਤਰ੍ਹਾਂ ਉਹਨਾਂ ਨੂੰ ਕਮਿਊਨਿਟੀ ਦੇਖਦੀ ਹੈ। ਮੈਂ ਤਾਂ ਕਹਿੰਦਾ ਉਹ ਕੰਮ ਆਪਣਾ ਵਧੀਆ ਕਰਦੇ ਸੀ, ਉਹ ਤਾਂ ਸਭ ਤੋਂ ਜ਼ਰੂਰੀ ਕੰਮ ਕਰ ਰਹੇ ਨੇ ਕਿ ਸਾਡੇ ਘਰ ਆ ਕੇ ਸਾਡੇ ਇੰਸਟੀਟਿਊਸ਼ਨ ਸਾਨੂੰ ਸਾਫ਼ ਰੱਖ ਰਹੇ ਨੇ। ਅਸੀਂ ਗੁਰਦੁਆਰਾ ਸਾਹਿਬ ਜਾਂਦੇ ਹਾਂ, ਅਸੀਂ ਜਦੋਂ ਗੁਰੂ ਸਾਹਿਬ ਦੀ ਹਜ਼ੂਰੀ ਜਾਂਦੇ ਹਾਂ, ਆਪਣੇ ਜੁੱਤੇ ਲਾ ਕੇ ਜਾਂਦੇ ਹਾਂ, ਸਾਨੂੰ ਕਿਹਾ ਜਾਂਦਾ जी। ਹੱਥ ਆਓ, ਜੁੱਤੇ ਲਾ ਕੇ ਆਓ। ਸਭ ਤੋਂ ਜ਼ਰੂਰੀ ਪ੍ਰੋਫੈਸ਼ਨ ਇਸ ਵੇਲੇ, ਜੇ ਮੈਂ ਕਹਾਂਗਾ ਲੋਕਾਂ ਨੂੰ ਅਜੀਬ ਲੱਗੇਗਾ, ਮੈਂ ਤੁਹਾਨੂੰ ਕਹਿ ਰਿਹਾ, ਸਭ ਤੋਂ ਇੰਪੋਰਟੈਂਟ ਪ੍ਰੋਫੈਸ਼ਨ ਇਸ ਵੇਲੇ ਦੁਨੀਆ ਦਾ ਜਮਾਦਾਰੀ ਦਾ ਹੈਗਾ, ਉਹ ਸਫਾਈਆਂ ਕਰਦੇ ਨੇ। ਸੋ ਮੇਰੀ ਤਾਂ ਇਹੀ ਹੈਗੀ ਜੀ, ਸਾਰੇ ਜਿਹੜੇ ਸੁਣ ਰਹੇ ਹੈਗੇ ਨੇ, ਤੁਸੀਂ ਆਪਣੀ ਜਿਹੜੇ ਦਸਵੰਧ ਹੈਗਾ ਉਹਨੂੰ ਲਾਓ ਕੁਝ ਚੀਜ਼ਾਂ ਦੇ ਵਿੱਚ, ਜਿਹੜੇ ਭੁੱਖੇ ਨੰਗੇ ਨੇ ਉਹਨਾਂ ਨੂੰ ਉਹ ਦਿਓ, ਰੋਟੀਆਂ ਖਾਣ ਨੂੰ ਦਿਓ, ਕੱਪੜੇ ਦਿਓ, ਤੇ ਦੂਜਾ ਆਰਟ ਜਿਹੜੀ ਹੈਗੀ ਹੈ ਉਹਨੂੰ ਸਪੋਰਟ ਕਰੋ, ਬਿਕਾਜ਼ ਜਿਹੜਾ ਆਰਟ ਦਾ ਜਿਹੜਾ ਮੈਸੇਜ ਹੈਗਾ ਨਾ, ਤੁਸੀਂ ਮਿਲੀਅਨਸ ਆਫ ਲੋਕਾਂ ਨੂੰ ਰੀਚ ਕਰ ਸਕਦੇ ਹੋ ਵੈਰੀ ਕੁਇਕਲੀ, ਸਪੈਸ਼ਲੀ ਅੱਜ ਹੁਣ ਅਸੀਂ YouTube ਤੇ ਹੈਗੇ, ਮੈਂ ਨਿਊਯਾਰਕ ਬੈਠਾ, ਤੁਸੀਂ ਇੰਡੀਆ ਬੈਠੇ ਹੈਗੇ, ਲੋਕੀ ਦੁਨੀਆ ਦੇ ਚਾਰੋਂ ਪਾਸੇ ਦੇਖ ਰਹੇ ਨੇ। ਆਰਟ ਦੀ ਇੰਨੀ ਵੱਡੀ ਪਾਵਰ ਹੈਗੀ ਹੈ ਕਿ ਉਹ ਤਾਂ ਟਾਈਮਲੈਸ ਹੈਗੀ ਹੈ, ਰਾਈਟ? ਅਸੀਂ ਮੇਰੇ ਪਿੱਛੇ ਏਕ ਓਂਕਾਰ ਦੀ ਜਿਹੜੀ ਤਸਵੀਰ ਹੈਗੀ ਹੈ, ਜਿਹੜੀ ਹਸਤ ਲਿਖਤ ਹੈਗੀ ਹੈ, ਮੈਂ ਪੰਜਾਬ ਤੋਂ ਲੈ ਕੇ ਆਇਆ ਸੀ। ਗੁਰੂ ਸਾਹਿਬ ਨੇ ਸਾਨੂੰ ਸ਼ਬਦਾਂ ਦੇ ਰਾਹੀਂ ਜਿਹੜੇ ਕਿ ਟਾਈਮਲੈਸ ਹੈਗੇ ਨੇ, ਰਾਈਟ? हाँ ਉਹਨਾਂ ਨੇ जी। ਗੁਰੂ ਸਾਹਿਬ ਆਰਟਿਸਟ ਹੈਗੇ। ਸੋ ਮੈਂ ਤਾਂ ਬਾਰ-ਬਾਰ ਇਹ ਕਹਾਂਗਾ ਕਿ ਆਰਟਿਸਟ ਨੂੰ ਸਭ ਤੋਂ ਜਿਹੜੀ ਜ਼ਰੂਰੀ ਪ੍ਰੋਫੈਸ਼ਨ ਹੈਗੇ ਨੇ, ਉਹ ਆਰਟਿਸਟ ਦੇ ਹੈਗੇ ਨੇ, ਉਹ ਸਫਾਈਆਂ ਕਰਨ ਵਾਲੇ ਦੇ ਹੈਗੇ ਨੇ ਸਾਡੀ ਕੌਮ ਦੇ ਵਿੱਚ। ਸੋ ਮੈਂ ਤਾਂ ਇਹ ਕਹਾਂਗਾ ਜੀ, ਆਪਣੇ ਪੈਸੇ ਪਾਓ ਵਿੱਚ। ਮੇਨ ਮੈਸੇਜ ਹੈਗਾ, ਕੱਲੇ ਇਹ ਨਾ ਕਹੋ ਕਿ ਹਾਂਜੀ ਈਮੇਲ ਭੇਜਤੀ ਕਿ ਅਸੀਂ ਸਪੋਰਟ ਕਰਦੇ ਹਾਂ, ਆਪਣੇ ਪੈਸੇ ਕੱਢ ਕੇ ਆਰਟਿਸਟ ਨੂੰ ਸਪੋਰਟ ਕਰੋ, ਬਿਕਾਜ਼ ਪੈਸੇ, ਅਨਫੋਰਚੂਨੇਟਲੀ ਪੈਸੇ ਦੇ ਬਗੈਰ ਦੁਨੀਆ ਚੱਲਦੀ ਨਹੀਂ ਹੈਗੀ ਜੀ, ਸਾਨੂੰ ਸਾਰਿਆਂ ਨੂੰ ਪਤਾ ਹੈਗਾ, ਰਾਈਟ? ਸੋ ਪੈਸੇ ਦੇ ਰਾਹੀਂ ਤੁਸੀਂ ਆਰਟਿਸਟ ਨੂੰ ਸਪੋਰਟ ਕਰਨਾ ਹੈਗਾ। ਜੀ, ਬਹੁਤ ਵਧੀਆ ਪੁਆਇੰਟ ਤੁਸੀਂ ਰੇਜ਼ ਕੀਤਾ ਕਿ ਜੋ ਵੀ ਕਾਫੀ ਸਾਡੀ ਸੰਗਤ ਨੂੰ ਇੰਨਾ ਪਤਾ ਹੀ ਨਹੀਂ ਲੱਗਦਾ ਕਿ ਦਸਵੰਧ ਪਾਈਏ ਕਿੱਥੇ, ਹਾਂਜੀ ਤੇ ਬਹੁਤ ਇੱਕ ਵਧੀਆ ਪੁਆਇੰਟ ਰਿਹਾ ਤੁਹਾਡਾ। ਸੋ ਤੁਸੀਂ ਹੁਣ ਸਕੂਲਾਂ ਵਿੱਚ ਵੀ ਗਏ, ਕਾਨਫਰੰਸਸ ਵਿੱਚ ਵੀ ਗਏ, ਠੀਕ ਹੈ, ਰਿਪਬਲਿਕਨ ਨੈਸ਼ਨਲ ਕਨਵੈਨਸ਼ਨ ਵਿੱਚ ਵੀ ਗਏ, ਸੋ ਤੁਸੀਂ ਨਾਰਮਲੀ ਤੁਹਾਡਾ ਕੀ ਮੋਟਿਵ ਰਹਿੰਦਾ ਸੀਗਾ ਉਹਦੇ ਪਿੱਛੇ, ਐਂਡ ਕਿਵੇਂ ਤੁਸੀਂ ਉਹਨੂੰ ਫੁਲਫਿਲ ਕੀਤਾ? ਵਾਟ ਵਾਸ ਯਰ ਮੇਨ ਮੈਸੇਜ ਦੇਅਰ? ਮੇਰਾ ਮੇਨ, ਜਦੋਂ ਮੈਂ ਪਹਿਲੇ ਦਿਨ ਮੈਂ ਤੁਹਾਨੂੰ ਐਗਜ਼ਾਮਪਲ ਦਿੱਤਾ ਕਿ ਮੈਨੂੰ ਲੱਗਾ ਵੀ ਇਹ ਤਾਂ ਕਮਾਲ ਹੈਗਾ, ਲੋਕੀ ਮੈਨੂੰ ਦੇਖ ਕੇ ਬਿਲਕੁਲ ਡਿਫਰੈਂਟਲੀ ਅੱਖਾਂ ਤੋਂ ਦੇਖਦੇ ਨੇ ਤੇ ਨਾਲੇ ਕਨਵਰਸੇਸ਼ਨ ਸ਼ੁਰੂ ਹੁੰਦੀਆਂ ਨੇ, ਤੇ ਮੈਂ ਕਿਹਾ ਮੈਂ ਇਹਨੂੰ ਕਰਦਾ ਰਹਿਣਾ ਆ ਤਾਂ ਕਿ ਜਿਹੜੇ ਲੋਕੀ ਮੈਨੂੰ ਨਹੀਂ ਜਾਣਦੇ, ਜਿਹੜੇ ਦਸਤਾਰ ਦੇਖ ਕੇ ਸੋਚਦੇ ਨੇ ਵੀ ਇਹ ਬੰਦਾ ਕੋਈ ਬਗਾਨਾ ਬੰਦਾ ਆ, ਉਹ ਸ਼ਾਇਦ ਯੂਨੀਫਾਰਮ ਦੇ ਵਿੱਚ ਦੇਖ ਕੇ ਮੇਰੇ ਨਾਲ ਗੱਲ ਸ਼ੁਰੂ ਕਰ ਲੈਣ। ਹੁਣ ਮੈਂ ਕਈ ਵਾਰੀ ਯੂਨੀਫਾਰਮ ਪਾਈ ਹੈ, ਮੈਂ ਕਈ ਵਾਰੀ ਵੀਡੀਓਜ਼ ਵੀ, ਹੁਣ ਕਈ ਛੋਟੀ ਜਿਹੀ ਫਿਲਮਾਂ ਹੀ ਬਣਾਈਆਂ ਨੇ, ਮੈਨੂੰ ਇੰਨੇ ਲੋਕਾਂ ਦੇ ਬਗਾਨਿਆਂ ਦੀ ਈਮੇਲਾਂ ਆਈਆਂ ਨੇ, ਮੈਨੂੰ ਉਹਨਾਂ ਨੇ ਆਪਣੇ ਘਰਾਂ ਦੇ ਵਿੱਚ, ਆਪਣੀ ਇੰਸਟੀਟਿਊਸ਼ਨ ਦੇ ਵਿੱਚ ਬੁਲਾਇਆ ਹੈਗਾ। ਕਿਉਂ?
ਕਿਉਂਕਿ ਉਹ ਇੱਕ ਕੈਪਟਨ ਅਮਰੀਕਾ ਦੀ ਕਹਾਣੀ ਉਹਨਾਂ ਨੇ ਮੈਨੂੰ ਕਨੈਕਟ ਕੀਤੀ ਹੈ ਮੇਰੇ ਨਾਲ। ਤੋ ਮੇਰਾ ਮੇਨ ਇਹ ਮਕਸਦ ਹੈ ਬਈ ਜਿਹੜੇ ਬੇਗਾਨੇ ਬੰਦੇ ਨੇ, ਮੈਂ ਉਹਨਾਂ ਨਾਲ ਆਪਣੀ ਕਹਾਣੀ ਸਾਂਝੀ ਕਰਾਂ, ਉਹ ਆਪਣੀ ਕਹਾਣੀ ਮੇਰੇ ਨਾਲ ਸਾਂਝੀ ਕਰਨ, ਆਪਣਾ ਅਸੀਂ ਕਨੈਕਸ਼ਨ ਫਾਈਂਡ ਕਰੀਏ, ਰਾਈਟ? ਸਾਨੂੰ ਤਾਂ ਗੁਰੂ ਸਾਹਿਬ ਨੇ ਕਿਹਾ ਸਾਰਿਆਂ ਦੇ ਵਿੱਚ ਜੋਤ ਹੈਗੀ ਹੈ, ਰਾਈਟ? ਅਸੀਂ ਸਾਰੇ ਜੋਤ ਹਾਂਜੀ, ਹੈਗੇ ਕਿ ਸਾਡੇ ਨਾ ਟ੍ਰੈਡੀਸ਼ਨ ਵੱਖਰੀਆਂ ਨੇ। ਸਾਨੂੰ ਕਈ ਵਾਰੀ ਦੇਖ ਕੇ ਲੱਗਦਾ ਸਰੂਪ ਤੇ ਬਈ ਇਹ ਤਾਂ ਬੰਦਾ ਬਿਲਕੁਲ ਹੀ ਵੱਖਰਾ ਹੈਗਾ। ਮੈਨੂੰ ਕੋਈ ਇਹੋ ਜਿਹੇ ਲੋਕੀ ਮਿਲੇ ਨੇ, ਤੁਸੀਂ ਉਹਨਾਂ ਨੂੰ ਦੇਖੋਗੇ ਜੇ, ਗੋਰੇ ਹੈਗੇ ਨੇ, ਛੋਟੇ ਬਾਲ ਨੇ, ਲੱਗਦਾ ਜੀ ਇਸ ਗੋਰੇ ਦਾ ਤੇ ਮੇਰਾ ਵਿਸ਼ਵਜੀਤ ਦਾ ਕੋਈ ਕਨੈਕਸ਼ਨ ਨਹੀਂ ਹੋਣਾ। ਕਈ ਮੈਨੂੰ ਇਹੋ ਜਿਹੇ ਮਿਲੇ ਨੇ ਜਿਨ੍ਹਾਂ ਦੀ ਸੋਚ ਵਿਚਾਰ ਜੀਵਨ ਇਹੋ ਜਿਹੇ ਨੇ ਕਿ ਮੇਰਾ ਉਹਨਾਂ ਦੇ ਨਾਲ ਜਿਹੜਾ ਸਾਡੇ ਜਿਹੜੇ ਕਨੈਕਸ਼ਨ ਨੇ, ਕਈ ਵਾਰੀ ਮੈਂ ਇੰਨਾ ਵੀ ਕਹਿਣਾ ਚਾਹਾਂਗਾ, ਮੇਰੇ ਉਹਨਾਂ ਨਾਲ ਉਹਨਾਂ ਦੀ ਕਹਾਣੀ ਦਾ ਮੇਰਾ ਕਹਾਣੀ ਦਾ ਕਨੈਕਸ਼ਨ ਕਈ ਵਾਰੀ ਸਿੱਖਾਂ ਦੀ ਕਹਾਣੀ ਨਾਲੋਂ ਜ਼ਿਆਦਾ ਹੈਗਾ। ਬਿਕੋਜ਼ ਉਹਨਾਂ ਨੇ ਇਹੋ ਜਿਹੇ ਘਟਨਾਵਾਂ ਜੀਵਨਾਂ ਤੋਂ ਆਏ ਨੇ, ਉਹਨਾਂ ਨੂੰ ਰਿਸਪੈਕਟ ਹੈਗੀ ਹੈ, ਜਿਹਨੂੰ ਰੱਬ ਕਹਿ ਲਓ, ਭਾਵੇਂ ਸਪਿਰਿਚੁਅਲਿਟੀ ਕਹਿ ਲਓ। ਕਈ ਵਾਰੀ ਉਹ ਕਿਸੇ ਧਰਮ ਨੂੰ ਵੀ ਨਹੀਂ ਮੰਨਦੇ, ਬਟ ਉਹਨਾਂ ਦੇ ਵਿਚਾਰ ਇਹੋ ਜਿਹੇ ਹੈਗੇ ਨੇ, ਉਹਨਾਂ ਦੇ ਜੀਵਨ ਇਹੋ ਜਿਹੇ ਹੈਗੇ ਨੇ ਕਿ ਮੇਰਾ ਜੀਵਨ ਕਈ ਵਾਰੀ ਉਹਨਾਂ ਦੇ ਨਾਲ ਜਿਹੜਾ ਸਾਡੇ ਸੰਬੰਧ ਨੇ, ਕਈ ਵਾਰ ਬੜੇ ਚੰਗੇ ਸਾਂਝ ਹੈਗੀ ਹੈ। ਸੋ ਮੈਂ ਇਹ ਇੱਕ ਮੇਨ ਮੈਸੇਜ ਜ਼ਰੂਰ ਮੈਂ ਕਹਿਣਾ ਚਾਹਾਂਗਾ। ਮੈਨੂੰ ਹਾਲਾਂਕਿ ਮੈਂ 30 ਸਾਲ ਸਿੱਖੀ ਨਹੀਂ ਨਿਭਾਈ ਹੈਗੀ ਹੈ, ਮੈਨੂੰ ਬਚਪਨ ਦੇ ਵਿੱਚ ਮੈਂ ਕੁਝ ਸਿੱਖੀ ਕਹਾਣੀਆਂ ਪੜ੍ਹੀ, ਮੈਂ ਸਿੱਖ ਸਕੂਲ ਗਿਆ ਸੀ, ਉੱਥੇ ਮੇਰਾ ਸਿੱਖੀ ਦਾ ਜੇ ਇੱਕ ਮੇਰਾ ਕਨੈਕਸ਼ਨ ਬਣਿਆ ਸੀ, ਉਹ ਸਿਰਫ ਕਹਾਣੀ ਦੇ ਰਾਹੀਂ ਸੀਗਾ। ਮੈਂ ਕਈ ਇਲਸਟ੍ਰੇਟਡ ਕਹਾਣੀਆਂ ਪੜ੍ਹੀਆਂ ਤੇ ਮੈਨੂੰ ਅੱਜ ਤੱਕ ਇੱਕ ਕਈ ਸਾਡੀ ਤਾਂ ਕੌਮ ਭਰੀ ਹੈਗੀ ਕਹਾਣੀਆਂ ਦੇ ਨਾਲ, ਅਸੀਂ ਉਹ ਕਹਾਣੀਆਂ ਦੱਸ ਨਹੀਂ ਪਾਏ ਆ। ਬਟ ਜੇ ਇੱਕ ਕਹਾਣੀ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹਾਂਗਾ, ਮੈਨੂੰ ਪਤਾ ਹੈ ਆਲਮੋਸਟ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ, ਲੇਕਿਨ ਮੇਰਾ ਉਹਦੇ ਨਾਲ ਬੜਾ ਵੱਡਾ ਡੂੰਘਾ ਕਨੈਕਸ਼ਨ ਹੈਗਾ। ਉਹ ਭਾਈ ਕਨਈਆ ਦੀ ਕਹਾਣੀ ਹੈਗੀ ਹੈ, ਰਾਈਟ? ਭਾਈ ਕਨਈਆ ਦੀ ਕਹਾਣੀ ਅਸੀਂ ਸਾਰੇ ਜਾਣਦੇ ਹਾਂ। ਭਾਈ ਕਨਈਆ ਦੀ ਜਿਹੜੀ ਜੀ, ਮੇਨ ਜੰਗਾਂ ਲੜ ਰਹੇ ਨੇ, ਦਸਮ ਪਾਤਸ਼ਾਹ ਸਿੰਘ ਲੜ ਰਹੇ ਨੇ, ਜਿਹੜੇ ਉਸ ਵੇਲੇ ਮੁਸਲਮਾਨ ਰਾਜਾਂ ਦੇ ਨਾਲ, ਉਹਨਾਂ ਦੇ ਫੌਜਾਂ ਦੇ ਨਾਲ। ਤੇ ਭਾਈ ਕਨਈਆ ਜੀ ਤਾਂ ਜਦੋਂ ਜੰਗ ਥੋੜੀ ਹਟੀ ਹੈਗੀ ਹੈ, ਲੋਕੀ ਜ਼ਖਮੀ ਨੇ, ਮਰੇ ਬੈਠੇ ਨੇ, ਤੇ ਭਾਈ ਕਨਈਆ ਜਾ ਕੇ ਪਾਣੀ ਪੀ ਰਹੇ ਨੇ ਸਾਰਿਆਂ ਨੂੰ, ਰਾਈਟ? ਉਹਨਾਂ ਨੇ ਕੋਈ ਭੇਦ ਨਹੀਂ ਕੀਤਾ, ਮੁਸਲਮਾਨਾਂ ਨੇ ਵੀ ਦਿੱਤਾ, ਜਿਹੜੇ ਸਾਡੇ ਐਨਮੀ ਲਾ ਲਓ ਉਸ ਵੇਲੇ। ਤੇ ਉਹਨਾਂ ਦੀ ਸ਼ਿਕਾਇਤ ਹੋਈ, ਉਹਨਾਂ ਨੇ ਜਾ ਕੇ ਗੁਰੂ ਸਾਹਿਬ ਨੇ ਕਿਹਾ ਹਾਂਜੀ ਮੈਂ ਤਾਂ ਕੀਤਾ ਆ, ਪਰ ਉਹਨਾਂ ਦਾ ਜਵਾਬ ਸੀ ਕਿ ਮੈਨੂੰ ਹਰੇਕ ਦੇ ਵਿੱਚ ਜੋਤ ਨਜ਼ਰ ਆਉਂਦੀ ਹੈ। ਹੁਣ ਮੈਨੂੰ ਜੀ, ਉਹ ਛੋਟਾ ਮੈਂ ਬੱਚਾ ਸੀ, ਹਾਲਾਂਕਿ ਮੈਂ ਸਿੱਖੀ ਨਹੀਂ ਨਿਭਾ ਰਿਹਾ ਸੀ, ਮੈਨੂੰ ਉਹਦਾ ਨਾ ਬੜਾ ਡੂੰਘਾ ਸੁਣਿਆ ਵੀ ਇਹ ਕਿਹੋ ਜਿਹਾ ਇਨਸਾਨ ਹੈ ਕਿ ਉਹਨੂੰ ਤਾਂ ਸਾਰਿਆਂ ਨੂੰ ਜੋਤ ਨਜ਼ਰ ਆਉਂਦੀ ਹੈ, ਮੈਨੂੰ ਵੀ ਉਹ ਜੋਤ ਦਿਖਣੀ ਹੈ। ਸੋ ਮੈਂ ਅੱਜ ਜੀ, ਤੱਕ ਉਹ ਹਾਲੇ ਜੋ ਮੈਨੂੰ ਉਹ ਐਕਸਪੀਰੀਅੰਸ ਨਹੀਂ ਹੋਇਆ, ਉਹ ਕਹਾਣੀ ਦਾ ਮੈਨੂੰ ਇੱਕ ਅਸਰ ਹੋਇਆ ਕਿ ਬਈ ਮੈਂ ਉਸ ਮੁਕਾਮ ਤੇ ਮੈਂ ਪਹੁੰਚਣਾ ਚਾਹੁੰਦਾ, ਹੋਪਫੁਲੀ ਇਸ ਜਨਮ ਦੇ ਵਿੱਚ। ਪਰ ਉਹ ਇੱਕ ਜਿਹੜਾ ਮੇਨ ਮੈਸੇਜ ਹੈਗਾ ਨਾ, ਅਸੀਂ ਭੇਦ ਨਹੀਂ ਪਾਉਣੇ। ਅਸੀਂ ਭਾਵੇਂ ਕੋਈ ਬੰਦਾ ਰੱਬ ਨੂੰ ਨਹੀਂ ਮੰਨਦਾ ਆ, ਭਾਵੇਂ ਉਹ ਗਲਤ ਵੀ ਕੰਮ ਕਰ ਰਿਹਾ, ਅਸੀਂ ਉਹਦੇ ਵਿੱਚ ਇੱਕ ਜਿਹੜਾ ਮੇਨ ਮੈਸੇਜ ਹੈ ਸਾਡੇ ਗੁਰੂਆਂ ਦਾ ਕਿ ਅਸੀਂ ਉਹਨਾਂ ਦੀ ਵੀ ਸੇਵਾ ਕਰਨੀ ਹੈ। ਅਸੀਂ ਉਹਨਾਂ ਨੂੰ ਵੀ ਦੇਖਣਾ ਹੈ ਬਈ ਸ਼ਾਇਦ ਕਿਤੇ ਉਹਨਾਂ ਨੂੰ ਸੱਟਾਂ ਲੱਗੀਆਂ ਨੇ, ਪਤਾ ਨਹੀਂ ਉਹਨਾਂ ਦੇ ਕੀ ਜੀਵਨ ਕੀ ਵਰਤਿਆ ਹੈਗਾ, ਅਸੀਂ ਸਾਰਿਆਂ ਦੀ ਸੇਵਾ ਕਰਨੀ ਹੈ। ਸੋ ਉਹ ਜਿਹੜਾ ਮੇਨ ਮੈਸੇਜ ਹੈ ਨਾ, ਮੈਨੂੰ ਡਰਾਈਵ ਕਰਦਾ ਕਿ ਹਾਲਾਂਕਿ ਮੈਨੂੰ ਲੋਕੀ ਗਾਲਾਂ ਕੱਢਦੇ ਨੇ, ਭਾਵੇਂ ਮੈਨੂੰ ਕਹਿੰਦੇ ਨੇ ਤੂੰ ਅਮਰੀਕਨ ਨਹੀਂ, ਮੈਂ ਉਹਨਾਂ ਨਾਲ ਵੀ ਕਿਸੇ ਤਰ੍ਹਾਂ ਕਨੈਕਸ਼ਨ ਬਣਾਉਣੇ ਹੈਗੇ ਨੇ। ਸੋ ਉਹ ਮੇਰਾ ਮੇਨ ਜੀ, ਮਕਸਦ ਹੈ ਕਿ ਬਈ ਕੋਈ ਨਹੀਂ, ਠੀਕ ਹੈ, ਭਾਵੇਂ ਜੋ ਮਰਜ਼ੀ ਕਹਿ ਲੈਣ, ਮੈਂ ਆਪਣੇ ਗੁਰੂ ਦਾ ਮੈਸੇਜ ਰੱਖ ਕੇ ਮੈਂ ਕਿਸੇ ਤਰ੍ਹਾਂ ਕਨੈਕਸ਼ਨ ਲੱਭਣੇ ਨੇ। ਹੁਣ ਇਹਦਾ ਮਤਲਬ ਇਹ ਨਹੀਂ ਹੈ ਕਿ ਮੈਂ ਜੇ ਮੇਰੇ ਤੇ ਕੋਈ ਹਮਲਾ ਕਰ ਰਿਹਾ, ਮੈਂ ਉਹਨਾਂ ਦੇ ਨਾਲ ਵਾਰ ਨਹੀਂ ਕਰਨਾ। ਜੇ ਲੋੜ ਪਈ ਜੰਗਾਂ ਲੜਾਂਗੇ, ਬਟ ਜੰਗਾਂ ਲੜਨ ਵੇਲੇ ਵੀ ਇਹ ਯਾਦ ਰੱਖਿਓ ਇੱਕ ਓਂਕਾਰ ਦੀ ਗੱਲ ਕਿ ਸਾਡੇ ਸਾਰਿਆਂ ਦੇ ਵਿੱਚ ਜੋਤ ਹੈਗੀ ਹੈ। ਸੋ ਜੇ ਜੰਗ ਵੀ ਲੜਨੀ ਹੈ, ਇਹ ਯਾਦ ਰੱਖੋ ਕਿ ਨਫ਼ਰਤ ਕਰਕੇ ਜੰਗ ਨਹੀਂ ਲੜਨੀ ਹੈ, ਜੰਗ ਇਸ ਕਰਕੇ ਲੜਨੀ ਹੈ ਕਿ ਜੰਗ ਉਹ ਜਸਟਿਸ ਦੀ ਹੈਗੀ ਹੈ। ਤੇ ਜਦੋਂ ਜੰਗ ਮੁੱਕ ਗਈ, ਫਿਰ ਆਪਾਂ ਦੁਬਾਰਾ ਕਹਿਣਾ ਵੀ ਅਸੀਂ ਸੇਵਾ ਕਰਨੀ ਹੈ, ਅਸੀਂ ਪ੍ਰੇਮ ਪਿਆਰ ਦੀ ਗੱਲ ਕਰਨੀ ਹੈ। ਜੀ, ਬਿਲਕੁਲ। ਵੀਰ ਜੀ, ਜਦੋਂ ਇਹ ਆਪਾਂ ਇੱਕ ਕਮਿਊਨਿਟੀ ਲੈਵਲ ਵਿੱਚ ਵੀ ਵਹਿੰਦੇ ਆ, ਤੇ ਆਪਣਾ ਵੀ ਇੱਕ ਜਜਮੈਂਟਲ ਐਟੀਟਿਊਡ ਆ ਜਾਂਦਾ ਆ। ਜਿਵੇਂ ਅੰਮ੍ਰਿਤਧਾਰੀ, ਨੌਨ ਅੰਮ੍ਰਿਤਧਾਰੀ ਜੋ ਵੂਮਨ ਹੁੰਦੀਆਂ ਨੇ, ਅਗਰ ਉਹ ਦਸਤਾਰ ਬੰਨ੍ਹ ਲੈਣ ਤੇ ਇੱਕ ਔਕਵਰਡ ਲੁੱਕ ਮਿਲਦਾ ਹੈਗਾ ਉਹਨਾਂ ਨੂੰ। ਤੇ ਆਪਾਂ ਇੱਕ ਇਸ ਕਮਿਊਨਿਟੀ ਲੈਵਲ ਤੇ ਐਂਡ ਆਪਣੇ ਇੰਡੀਵਿਜੂਅਲ ਲੈਵਲ ਤੇ ਆਪਾਂ ਕਿਵੇਂ ਜੱਜ ਕਰਨਾ ਬੰਦ ਕਰ ਸਕਦੇ ਹਾਂ ਐਂਡ ਕਿਵੇਂ ਇਸ ਚੀਜ਼ ਤੋਂ ਬਚ ਸਕਦੇ ਹਾਂ? ਇਹ ਬੜੀ ਔਖੀ ਚੀਜ਼ ਹੈਗੀ ਜੀ। ਮੈਨੂੰ ਬਹੁਤ ਸਾਲ ਬਾਅਦ ਹੁਣ ਮੈਂ ਤਾਂ ਇੱਕ ਕੰਮ ਇਹੋ ਜਿਹਾ ਕਰਦਾ, ਮੈਂ ਸਾਰਿਆਂ ਨਾਲ ਇਹੋ ਜਿਹੀ ਗੱਲਾਂ ਕਰਦਾ। ਬਹੁਤ ਔਖੀ ਚੀਜ਼ਾਂ ਨੇ, ਬਿਕਾਜ਼ ਸਾਡੀ ਜਿਹੜੀ ਬ੍ਰੇਨ ਹੈਗੀ ਹੈ ਉਹ ਵਾਇਰਡ ਇਦਾਂ ਹੈਗੀ ਹੈ ਕਿ ਅਸੀਂ ਗਰੁੱਪਸ ਦੇ ਵਿੱਚ ਜਾਂਦੇ ਹਾਂ, ਅਸੀਂ ਕਹਿੰਦੇ ਇਹ ਆਪਣੇ ਨੇ, ਇਹ ਬਗਾਨੇ ਨੇ। ਇਹ ਕੁਝ ਇਨਸਾਨਾਂ ਦੀ ਕੁਝ ਬਿਰਤੀ ਇਹੋ ਜਿਹੀ ਹੈਗੀ ਹੈ। ਇਸੇ ਕਰਕੇ ਇਹ ਨਾ ਡੇਲੀ ਮੈਡੀਟੇਸ਼ਨ ਹੈਗੀ ਹੈ। ਗੁਰੂ ਸਾਹਿਬ ਤਾਂ ਬਲਕਿ ਇਹਦੇ ਬਾਰੇ ਵੀ ਗੱਲ ਕਰਦੇ ਨੇ ਕਿ ਸਾਡੀ ਜਿਹੜੀ ਅੱਖਾਂ ਨੇ ਭੇਦਭਾਵ ਦੇਖਦੀ ਨੇ, ਉਹ ਤਾਂ ਦਿਲ ਦੀ ਜਿਹੜੀ ਅੰਦਰੋਂ ਦੀ ਗੱਲ ਹੈ, ਅੰਦਰ ਜਿਹੜੀ ਜੋਤ ਹੈਗੀ ਦੇਖਣੀ ਹੈ। ਬੜਾ ਇਟਸ ਵੈਰੀ ਹਾਰਡ, ਬਹੁਤ ਔਖਾ ਹੈਗਾ ਜੀ ਕੰਮ। ਇਹ ਡੇਲੀ ਮੈਡੀਟੇਸ਼ਨ ਹੈਗੀ ਹੈ। ਸਾਨੂੰ ਆਪਣੇ ਹਰ ਰੋਜ਼ ਰਾਤੀ ਸੌਣ ਤੋਂ ਪਹਿਲਾਂ ਅਸੀਂ ਆਪਣੇ ਆਪ ਨੂੰ ਪੁੱਛਣਾ ਹੈ ਕਿ ਅੱਜ ਮੈਂ ਕਿਸੇ ਦੇ ਨਾਲ ਭੇਦਭਾਵ ਕੀਤਾ ਸੀ ਜਾਂ ਨਹੀਂ ਕੀਤਾ ਸੀ। ਸੋ ਦੋ ਚੀਜ਼ਾਂ ਬੜੀ ਇੰਪੋਰਟੈਂਟ ਮੈਂ ਸ਼ੇਅਰ ਕਰਨਾ ਚਾਹੁੰਦਾ। ਅਸੀਂ ਕਈ ਮੋਸਟ ਸਿੱਖ ਜਿਹੜੇ ਆਉਂਦੇ ਨੇ ਇੱਕ ਪੰਜਾਬੀ ਹੈਰੀਟੇਜ ਤੋਂ ਆਉਂਦੇ ਨੇ। ਹਾਂਜੀ,
ਪੰਜਾਬੀ ਹੈਰੀਟੇਜ ਸਿੱਖੀ ਤੋਂ ਵੱਖ ਹੈਗੀ ਹੈ। ਉਹਨਾਂ ਦੇ ਓਵਰਲੈਪ ਹੈਗੇ ਨੇ, ਬਟ ਪੰਜਾਬੀ ਹੋਣਾ ਤੇ ਸਿੱਖ ਹੋਣਾ ਦੋ ਵੱਖਰੀ ਚੀਜ਼ਾਂ ਨੇ। ਸਾਡੀ ਕੌਮ ਦੇ ਵਿੱਚ ਦੇਖੋ, ਇਹ ਨਹੀਂ ਕਿਤੇ ਲਿਖਿਆ ਗੁਰੂ ਸਾਹਿਬ ਨੇ ਕਿ ਅਮਰੀਕਨ ਜਾਂ ਹਿੰਦੂ ਧਰਮ ਜਾਂ ਕਲਚਰ ਜਿਹੜੇ ਲਾ ਲਓ, ਹੋਰ ਕਲਚਰਾਂ ਤੋਂ ਕਹਿ, ਉਹ ਵੀ ਸਿੱਖੀ ਵਿੱਚ ਆ ਸਕਦੇ ਨੇ। ਉਹਨਾਂ ਨੂੰ ਪੰਜਾਬੀ ਬੋਲਣੀ ਜ਼ਰੂਰੀ ਨਹੀਂ ਹੈ, ਗੁਰਮੁਖੀ ਜ਼ਰੂਰੀ ਆਉਣੀ ਚਾਹੀਦੀ ਹੈ। ਬਟ ਕੀ ਹੋਇਆ ਕਿ ਅਸੀਂ ਪੰਜਾਬੀ ਨੂੰ ਨਾ, ਅਸੀਂ ਸਿੱਖੀ ਨੂੰ ਪੰਜਾਬੀ ਦੇ ਵਿੱਚ ਰੈਪ ਕਰਤਾ ਹੈ, ਅਸੀਂ ਕਨਫਿਊਜ਼ ਕਰਤਾ ਕਿ ਜੀ, ਪੰਜਾਬੀ ਹੋ ਗਿਆ। ਤੇ ਸਿੱਖੀ ਜਿਹੜੀ ਹੈਗੀ ਆ, ਸੌਖੀ ਵੀ ਹੈ ਨਿਭਾਣੀ ਤੇ ਔਖੀ ਵੀ ਹੈਗੀ ਹੈ। ਉਹਦੇ ਵਿੱਚ ਸਭ ਤੋਂ ਇੰਪੋਰਟੈਂਟ ਕਨਸੈਪਟ ਰਹਿਤ ਦਾ ਹੈਗਾ, ਹਰ ਰੋਜ਼ ਪ੍ਰੈਕਟਿਸ ਕਰਨੀ ਹੈ। ਸੋ ਤੁਸੀਂ ਜਿਹੜਾ ਮੈਨੂੰ ਸਵਾਲ ਕੀਤਾ ਕਿ ਬਈ ਵੀਰ ਜੀ, ਇਹ ਜਿਹੜਾ ਅਸੀਂ ਭੇਦਭਾਵ ਕਰਦੇ ਹਾਂ, ਉਹਨੂੰ ਅਸੀਂ ਕਿੱਦਾਂ ਨਾ ਕਰੀਏ, ਇਹ ਹਰ ਰੋਜ਼ ਕੰਮ ਕਰਨ ਵਾਲੀ ਗੱਲ ਹੈ। ਹਰ ਰੋਜ਼ ਮੈਨੂੰ ਵੀ ਆਪਣੇ ਆਪ ਨੂੰ ਪੁੱਛਣਾ ਪੈਂਦਾ, ਮੈਂ ਕਿਸੇ ਨਾਲ ਭੇਦ ਪਾਇਆ। ਸੋ ਮੇਰੇ ਨਾਲ ਵੀ ਕਈ ਵਾਰ ਹੁੰਦਾ ਅਮਰੀਕਾ ਦੇ ਵਿੱਚ, ਮੈਂ ਕਹਾਂਗਾ ਸਭ ਤੋਂ ਜਿਹੜਾ ਮੇਰਾ ਜਿਹੜਾ ਔਖਾ ਵੇਲਾ ਆ, ਕਈ ਵਾਰ ਮੈਨੂੰ ਸੋਚਣਾ ਪੈਂਦਾ ਕਿਹਦੇ ਨਾਲ ਮੈਂ ਭੇਦਭਾਵ ਕਰ ਰਿਹਾ, ਉਹ ਹੈਗਾ ਅਫਰੀਕਨ ਅਮਰੀਕਨਸ ਦੇ ਨਾਲ, ਜਿਨ੍ਹਾਂ ਦੀ ਸਕਿਨ ਕਲਰ ਡਾਰਕ ਹੈਗੇ ਨੇ। ਮੈਂ ਜੀ, ਅਮਰੀਕਾ ਤੇ ਪੰਜਾਬੀ ਕਲਚਰ ਤੋਂ ਇੱਕ ਚੀਜ਼ ਸੁਣੀ ਆ, ਜਿਹੜੇ ਲੋਕਾਂ ਦੇ ਸਕਿਨ ਜਿਹੜੀ ਜਿਨ੍ਹਾਂ ਦੇ ਚਰਬੀ ਡਾਰਕ ਹੁੰਦੀ ਹੈ, ਉਹਨਾਂ 'ਚ ਕੁਝ ਫਰਕ ਹੈਗਾ, ਉਹ ਸਾਡੇ ਨਾਲੋਂ ਘੱਟ ਹੈਗੇ ਨੇ। ਹੁਣ ਮੈਂ ਇੱਕ ਗੱਲ ਕਹਿਣਾ ਚਾਹ ਰਿਹਾ, ਜਿਹੜੀ ਕਿ ਸਾਡੀ ਕੌਮ ਦੇ ਵਿੱਚ ਵੀ ਬੜੀ ਵੱਡੀ ਪ੍ਰੋਬਲਮ ਹੈਗੀ ਆ, ਹੋਣੀ ਨਹੀਂ ਚਾਹੀਦੀ ਹੈ। ਅਸੀਂ ਨੀਚੀ ਜਾਤਾਂ ਦੇ ਲੋਕ, ਜਿਨ੍ਹਾਂ ਨੂੰ ਦਲਿਤ ਕਿਹਾ ਜਾਂਦਾ ਹੈ, ਉਹਨਾਂ ਨੇ ਸਿੱਖੀ ਦੇ ਵਿੱਚ ਆਏ ਸੀਗੇ 20ਵੀਂ ਸਦੀ ਦੇ ਵਿੱਚ, ਅੱਜ ਆਲਮੋਸਟ ਸਾਰੇ ਛੱਡ ਗਏ ਨੇ। ਕਿਉਂ? ਕਿਉਂਕਿ ਵਾਹਿਗੁਰੂ, ਅਸੀਂ ਸਿੱਖ ਹੋਣ ਦੇ ਨਾਤੇ ਅਸੀਂ ਉਹਨਾਂ ਦੀ ਸੰਭਾਲ ਨਹੀਂ ਕੀਤੀ, ਅਸੀਂ ਭੇਦਭਾਵ ਕੀਤਾ, ਅਸੀਂ ਕਿਹਾ ਤੁਸੀਂ ਨੀਚੀ ਜਾਤਾਂ ਤੋਂ ਹੈਗੇ ਹੋ, ਤੁਹਾਡੇ ਰੰਗ ਵੱਖਰੇ ਨੇ, ਤੁਹਾਡੇ ਰਹਿਣੀ ਵੱਖਰੀ ਆ। ਉਹ ਆਲਮੋਸਟ ਸਾਰਿਆਂ ਨੇ ਇਸ ਵੇਲੇ ਸਿੱਖੀ ਛੱਡੀ ਹੈ। ਹੁਣ ਤੁਸੀਂ ਹੋਰ ਵੀ ਗੱਲ ਕੀਤੀ ਸੀ, ਜਿਹੜੇ ਦਸਤਾਰਾਂ ਸਜਾਉਂਦੇ ਨੇ, ਜਿਹੜੀ ਸਿੰਘਣੀਆਂ ਦਸਤਾਰਾਂ ਸਜਾਉਂਦੇ ਨੇ, ਮੇਰੀ ਸਿੰਘਣੀ ਦਸਤਾਰ ਸਜਾਉਂਦੀ ਹੈ। ਮੈਂ ਉਹਦੇ ਆਨੰਦ ਕਾਰਜ ਕਰਨ ਤੋਂ ਪਹਿਲਾਂ ਮੈਂ ਸੋਚਦਾ ਹੁੰਦਾ ਸੀ, ਮੈਂ ਇਹੋ ਜਿਹੀ ਕਦੀ ਸਿੰਘਣੀ ਦੇ ਨਾਲ ਵਿਆਹ ਨਹੀਂ ਕਰਾਉਣਾ ਜਿਹਦੀ ਦਸਤਾਰ ਹੈਗੀ ਹੈ। ਬਿਕੋਜ਼ ਅਸੀਂ ਆਪਣੀ ਕਮਿਊਨਿਟੀ ਦੇ ਵਿੱਚ ਕਈ ਡਿਸਕ੍ਰਿਮੀਨੇਸ਼ਨ ਹੈਗੇ ਨੇ, ਕਈ ਭੇਦਭਾਵ ਹੈਗੇ ਨੇ। ਦਲਿਤਾਂ ਦੇ ਨਾਲ ਹਾਂਜੀ, ਇੱਕ, ਜਨਾਨੀਆਂ ਦੇ ਨਾਲ ਇੱਕ ਹੈਗਾ, ਜਿਨ੍ਹਾਂ ਦੇ ਜਿਹੜੇ ਕਮਿਊਨਿਟੀ ਤੋਂ ਜਿਹੜੇ ਪੰਜਾਬੀ ਨਹੀਂ ਹੈਗੇ ਉਹਨਾਂ ਦੇ ਨਾਲ ਹੋਰ ਹੈਗਾ, ਜਿਹੜੇ ਮੁਸਲਮਾਨ ਨੇ ਉਹਨਾਂ ਨਾਲ ਹੋਰ ਹੈਗਾ, ਜਿਹੜੇ ਕਾਲੇ ਨੇ ਉਹਨਾਂ ਨਾਲ, ਕਈ ਲੇਅਰਸ ਹੈਗੀਆਂ ਨੇ। ਤੇ ਉਹਨੂੰ ਜੇ ਹਾਂਜੀ, ਹਟਾਉਣਾ ਚਾਹੁੰਦੇ ਹੋ, ਸਭ ਤੋਂ ਪਹਿਲਾਂ ਇਹ ਕੰਮ ਹੈ, ਆਪਣੇ ਆਪ ਨੂੰ ਇਹ ਪੁੱਛੋ, ਮੈਂ ਕਿਹਦੇ ਨਾਲ ਜ਼ਾਤੀਆਂ ਕਰਦਾ ਆ, ਕਿਹਦੇ ਨਾਲ ਕਰਦੀ ਆ। ਬਿਕੋਜ਼ ਜੇ ਤੁਹਾਨੂੰ ਲੱਗਦਾ ਮੈਂ ਤਾਂ ਜੀ ਕਰ ਹੀ ਨਹੀਂ ਰਿਹਾ, ਫਿਰ ਤੁਸੀਂ ਕਿਉਂ ਇੰਪਰੂਵ ਹੋਵੋਗੇ? ਆਪਣੇ ਆਪ ਗੁਰੂ ਸਾਹਿਬ ਨੇ ਬਾਣੀ ਦੇ ਵਿੱਚ ਕਈ ਵਾਰੀ ਲਿਖਿਆ, ਮੈਨੂੰ ਅਜੀਬ ਲੱਗਦਾ ਹੈ, ਗੁਰੂ ਸਾਹਿਬ ਆਪਣੇ ਬਾਰੇ ਕਹਿੰਦੇ ਨੇ ਕਿ ਮੈਂ ਤਰੁੱਠਾ ਹੈਗਾ। ਗੁਰੂ ਸਾਹਿਬ ਨੇ ਅਕਸ਼ਰ ਯੂਜ਼ ਕੀਤਾ ਹੋਇਆ ਆਪਣੇ ਲਈ ਕਿ ਮੈਂ ਤਰੁੱਠਾ ਹੈਗਾ। ਸੋ ਮੈਨੂੰ ਕਈ ਵਾਰੀ ਲੱਗਦਾ ਵੀ ਗੁਰੂ ਸਾਹਿਬ ਨੂੰ ਆਪ ਹੀ, ਜਿਹੜੇ ਸਾਡੇ ਗੁਰੂ ਹੋਏ ਨੇ, ਜਿਨ੍ਹਾਂ ਨੂੰ ਆਪਣੇ ਆਪ ਨੂੰ ਤਰੁੱਠਾ ਕਿਹਾ, ਅਸੀਂ ਤਾਂ ਵਿਚਾਰੇ, ਅਸੀਂ ਤਾਂ ਲਾਈਨ ਦੇ ਬਹੁਤ ਹੀ ਪਿੱਛੇ ਲੱਗੇ ਹੈਗੇ ਆ, ਰਾਈਟ? ਸੋ ਹਾਂਜੀ, ਗੁਰੂ ਸਾਹਿਬ ਉਹ ਮੈਸੇਜ ਤੁਹਾਨੂੰ ਇਹ ਕਹਿ ਰਹੇ ਨੇ, ਮੈਂ ਇਹ ਅੰਡਰਸਟੈਂਡਿੰਗ ਹੈ, ਆਪਣੇ ਆਪ ਨੂੰ ਹਰ ਰੋਜ਼ ਇਹ ਸਵਾਲ ਪੁੱਛੋ ਕਿ ਅੱਜ ਮੈਂ ਕਿਹਨੂੰ ਨੀਵਾਂ ਦੇਖਿਆ ਸੀ। ਤੇ ਜੇ ਜਵਾਬ ਆ ਰਿਹਾ ਮੈਂ ਕਿਸੇ ਨੂੰ ਨੀਵਾਂ ਨਹੀਂ ਦੇਖਿਆ, ਤੁਸੀਂ ਫਿਰ ਝੂਠ ਬੋਲ ਰਹੇ ਆਪਣੇ ਆਪ ਨੂੰ। ਬਿਕੋਜ਼ ਸਾਡੇ ਸਾਰਿਆਂ ਦੇ ਵਿੱਚ, ਆਈ ਬਿਲੀਵ ਦਿਸ ਥਰੂ ਸਾਇੰਟੀਫਿਕ ਵੀ ਜਿਹੜੀ ਰਿਸਰਚ ਹੋ ਰਹੀ ਹੈ, ਉਹ ਕਹਿੰਦੀ ਹੈ ਹਰ ਇਨਸਾਨ ਭੇਦਭਾਵ ਕਰਦਾ ਹੈ। ਤੇ ਤੁਸੀਂ ਹਰ ਰੋਜ਼ ਵਾਹਿਗੁਰੂ, ਕਿ ਮੈਂ ਅੱਜ ਕਿਹਦੇ ਨਾਲ ਭੇਦਭਾਵ ਕੀਤਾ ਤੇ ਕੱਲ ਮੈਂ ਉਹ ਕਿਸ ਤਰੀਕੇ ਨਾਲ ਨਾ ਕਰਾਂ। ਸੋ ਪਹਿਲੀ ਗੱਲ ਹੈ ਅਵੇਅਰਨੈਸ ਦੀ। ਪਹਿਲਾਂ ਆਪਣੇ ਆਪ ਨੂੰ ਲਿਖੋ, ਮੈਂ ਇਹ ਮੇਰੀ ਗਲਤੀਆਂ ਹੋਈਆਂ ਨੇ ਤੇ ਕੱਲ ਮੈਂ ਕੋਸ਼ਿਸ਼ ਕਰਨੀ ਹੈ ਇਹ ਮੂਲ ਮੰਤਰ ਦੇ ਰਾਹੀਂ ਜੀਵਨ ਜਿਉਣਾ ਹੈ। ਐਂਡ ਜੇ ਗਲਤੀ ਹੁੰਦੀ ਹੈ, ਕੋਈ ਗੱਲ ਨਹੀਂ, ਮਾਫੀ ਮੰਗੋ ਤੇ ਆਪਣੇ ਆਪ ਨੂੰ ਹਰ ਰੋਜ਼ ਕਹੋ ਮੈਂ ਜੀਵਨ ਚੰਗਾ ਜਿਉਣਾ। ਅੱਜ ਸਾਡੇ ਸਿੱਖਾਂ ਦੀ ਜੋ ਸਭ ਤੋਂ ਵੱਡੀ ਕਮਜ਼ੋਰੀ ਹੈ, ਅਸੀਂ ਸ਼ਬਦ ਗੁਰੂ ਤੋਂ ਟੁੱਟੇ ਆ, ਅਸੀਂ ਬਾਣੀ ਦਾ ਕੋਟ ਕਰ ਦਿੰਦੇ ਆ, ਬਟ ਅਸੀਂ ਇਹ ਨਹੀਂ ਕਹਿੰਦੇ। ਅਸੀਂ ਗੁਰਦੁਆਰੇ ਸਾਹਿਬ ਦੇ ਸਟੇਜਾਂ ਤੋਂ ਜਾ ਕੇ ਨਾ ਇਹ ਗੱਲ ਕਰੋ, ਮੈਂ ਇਹ ਗਲਤੀ ਕੀਤੀ ਸੀ, ਰਾਈਟ? ਆਪਾਂ ਆਪਣੀ ਗਲਤੀਆਂ ਸੁਣਾਈਏ, ਜਾ ਕੇ ਇਹ ਨਾ ਲੈਕਚਰ ਕਰੋ ਲੋਕਾਂ ਨੂੰ, ਹਾਂਜੀ ਮੈਂ ਇਹ ਕਰ ਲੋ ਜੀਵਨ। ਉਹ ਸਭ ਤੋਂ ਜ਼ਰੂਰੀ ਜੇ ਤੁਸੀਂ ਗੱਲ ਕਰਨੀ ਹੈ ਅੱਜ, ਉਹ ਲੋਕਾਂ ਨੂੰ ਜਾ ਕੇ ਇਹ ਦੱਸੋ ਕਿ ਮੇਰੇ ਤੋਂ ਗਲਤੀਆਂ ਕੀ ਹੋ ਰਹੀਆਂ ਨੇ। ਲੋਕੀ ਫੇਰ ਉਹ ਮੈਸੇਜ ਕੀ ਜਾਣਾ ਲੋਕਾਂ ਦੇ ਵਿੱਚ, ਯਾਰ ਇਹ ਤਾਂ ਬੜਾ ਇੰਟਰਸਟਿੰਗ ਬੰਦਾ, ਇਹ ਤਾਂ ਆਪਣੀ ਗਲਤੀਆਂ ਦੱਸ ਰਿਹਾ ਸਾਨੂੰ ਜਾ ਕੇ। ਸ਼ਾਇਦ ਫੇਰ ਮੈਨੂੰ ਜੋ ਅੱਜ ਮੈਂ ਕਈ ਇਹੋ ਜਿਹੇ ਕੰਮ ਕਰਦਾ, ਮੈਨੂੰ ਜੋ ਸੱਟਾਂ ਲੱਗੀਆਂ ਨੇ, ਉਸ ਕਰਕੇ ਜੋ ਮੈਂ ਇੱਕ ਲੈਸਨ ਸਿੱਖਿਆ, ਆਪਣੀ ਕਮਜ਼ੋਰੀਆਂ ਦੀ ਗੱਲ ਕਰੋ, ਫੇਰ ਜਾ ਕੇ ਸਾਨੂੰ ਸ਼ਾਇਦ ਲੋਕੀ ਕਹਿਣ ਬਈ ਹਾਂ ਮੇਰੇ ਨਾਲ ਮੈਂ ਵੀ ਇਹ ਗਲਤੀ ਕੀਤੀ ਹੈ। ਫੇਰ ਸ਼ਾਇਦ ਅਸੀਂ ਇੱਕ ਦੂਜੇ ਨਾਲ ਸਿੱਖਾਂਗੇ, ਰਾਈਟ? ਇਹ ਨਾ ਲੋਕਾਂ ਨੂੰ ਜਾ ਕੇ ਕਹੋ ਜੀ ਜੀ, ਬੜਾ ਚੰਗਾ ਬੰਦਾ ਹੈ। ਮੇਰੇ ਚ ਮੈਂ ਵਿਸ਼ਵਜੀਤ ਸਿੰਘ ਹੈਗਾ, ਮੈਂ ਤੁਹਾਨੂੰ ਕਹਿ ਰਿਹਾ ਕਿ ਮੇਰੇ ਵਿੱਚ ਸਭ ਤੋਂ ਵੱਡਾ ਮੇਰਾ ਚੈਲੰਜ ਹੈ ਅਫਰੀਕਨ ਅਮਰੀਕਨ ਦੇ ਦਲਿਤਾਂ ਦੇ ਖਿਲਾਫ। ਮੈਨੂੰ ਮੇਰੀ ਕਮਿਊਨਿਟੀ ਨੇ ਇਹ ਸਿਖਾਇਆ ਕਿ ਉਹ ਨੀਵੇਂ ਹੈਗੇ। ਸੋ ਮੈਨੂੰ ਅੱਜ ਵੀ ਮੈਨੂੰ ਕੋਸ਼ਿਸ਼ ਬੜੀ ਰਹਿੰਦੀ ਹੈ ਕਿ ਮੈਂ ਕਿਸ ਤਰ੍ਹਾਂ ਉਹ ਕੰਮ ਨਾ ਕਰਾਂ। ਜੀ।
ਤੇ ਇਹ ਟ੍ਰੇਡ ਹੁਣ ਸਾਰੇ ਦੇ ਅੰਦਰ ਹੁੰਦਾ ਹੈ, ਲੇਕਿਨ ਜਦੋਂ ਉਹ ਚੀਜ਼ਾਂ, ਉਹ ਜਜਮੈਂਟਲ ਐਟੀਟਿਊਡ ਜਦੋਂ ਘੁੰਮ ਕੇ ਸਾਡੇ ਵੱਲ ਆਉਂਦਾ ਹੈ, ਜਿਵੇਂ ਆਪ ਜੀ ਵੀ ਆਪਣੇ ਬਚਪਨ ਦੀ ਗੱਲ ਕੀਤੀ, ਡਿਊ ਟੂ ਯੋਰ ਲੁਕਸ, ਡਿਊ ਟੂ ਯੋਰ ਮਤਲਬ ਸਪੈਕਸ ਲਾਉਣ ਦੇ ਵੇਲੇ ਤੇ ਦਸਤਾਰ ਦੇ ਵਾਸਤੇ, ਮਤਲਬ ਡਿਫਰੈਂਟ ਡਿਫਰੈਂਟ ਚੀਜ਼ਾਂ ਵਾਸਤੇ ਯੂਥ ਨੂੰ ਜੱਜ ਕੀਤਾ ਜਾਂਦਾ ਹੈ, ਤੇ ਉਹ ਕਦੇ ਕਦੇ ਸਾਡੇ ਡਿਪਰੈਸ਼ਨ ਦੀ ਵਜ੍ਹਾ ਬਣ ਜਾਂਦੀ, ਸਾਡੇ ਸੈਲਫ ਕੌਨਫੀਡੈਂਸ ਕਾਫੀ ਡਾਊਨ ਹੋ ਜਾਂਦਾ ਆ। ਤੇ ਤੁਸੀਂ ਕੀ ਦੱਸਣਾ ਚਾਹੋਗੇ ਆਪਣੇ ਐਕਸਪੀਰੀਅੰਸਿਸ ਥਰੂ, ਹਾਊ ਕੈਨ ਵੀ ਗੋ ਥਰੂ ਦਿਸ, ਆਪਾਂ ਇਸ ਤੋਂ ਬਾਹਰ ਕਿਵੇਂ ਨਿਕਲੀਏ ਜਦੋਂ ਕੋਈ ਸਾਨੂੰ ਜੱਜ ਕਰਦਾ ਹੈ, ਤੇ ਆਪਾਂ ਆਪਣੀ ਕੈਪੇਬਿਲਿਟੀਜ਼, ਆਪਣੇ ਲੁਕਸ ਨੂੰ ਵੇਖ ਕੇ ਕਿਵੇਂ ਆਪਾਂ ਸੈਲਫ ਕੌਨਫੀਡੈਂਸ ਆਪਣਾ ਵਧਾਈਏ ਉਸ ਸਿਚੁਏਸ਼ਨ ਵਿੱਚ? ਹਾਂਜੀ, ਉਹ ਇਹ ਬੜਾ ਬਹੁਤ ਇੰਪੋਰਟੈਂਟ ਸਵਾਲ ਹੈਗਾ। ਮੈਨੂੰ ਕਈ ਵਾਰ ਲੋਕੀ ਪੁੱਛਦੇ ਨੇ, ਤੁਸੀਂ ਤਾਂ ਕਹਿੰਦੇ ਹੋ ਤੁਸੀਂ ਸ਼ਾਏ ਹੈਗੇ ਹੋ, ਬੜੇ ਇੰਨੇ ਔਖੇ ਵੇਲਿਆਂ ਚੋਂ ਨਿਕਲੇ ਹੋ, ਤੁਸੀਂ ਕਿੱਦਾਂ, ਹਾਊ ਡਿਡ ਯੂ ਬਿਕਮ ਕੌਨਫੀਡੈਂਟ? ਮੈਂ ਅੱਜ ਵੀ ਸ਼ਾਏ ਹੈਗਾ। ਮੈਂ ਇਹ ਕੁਝ ਚੀਜ਼ਾਂ ਠੀਕ ਹੈ ਸੱਟਾਂ ਲੱਗ ਕੇ ਸਿੱਖੀਆਂ ਨੇ, ਬਟ ਆਈ ਜੀ ਥਿੰਕ ਸਾਡੀ ਕਮਿਊਨਿਟੀ ਦੇ ਵਿੱਚ ਹੋਰ ਜਿਹੜੀ ਕਮਜ਼ੋਰੀ ਲਾ ਲਓ, ਅਸੀਂ ਕਈ ਨਾ, ਸਾਡੀ ਕਮਿਊਨਿਟੀ ਦੀ ਨਾ, ਕਈ ਕਮਿਊਨਿਟੀ ਦੀ ਕਮਜ਼ੋਰੀ ਹੁੰਦੀ ਹੈ। ਅਸੀਂ ਜੇ ਕੋਈ ਬੰਦਾ ਸਾਨੂੰ ਕਹਿੰਦਾ ਨੇ ਜੀ ਮੈਨੂੰ ਡਰ ਲੱਗ ਰਿਹਾ ਹੈ, ਮੈਨੂੰ ਐਂਗਜ਼ਾਇਟੀ ਹੈਗੀ ਹੈ, ਮੈਨੂੰ ਡਾਊਟਸ ਹੈਗੇ ਨੇ, ਮੈਨੂੰ ਸਿੱਖੀ ਬਾਰੇ ਡਾਊਟਸ ਨੇ, ਅਸੀਂ ਪਹਿਲਾਂ ਨਾ ਝਿੜਕ ਦਿੰਦੇ ਹਾਂ। ਅਸੀਂ ਕਹਿ ਦਿੰਦੇ ਨਹੀਂ ਯਾਰ ਤੂੰ ਏਦਾਂ ਨਾ ਕਰ, ਤੂੰ ਦਿਲ ਬਾਣੀ ਪੜ੍ਹ ਤੇ ਠੀਕ ਹੋ ਜਾਣਾ ਹੈਗਾ। ਮੈਨੂੰ ਲੱਗਦਾ ਉਹ ਗਲਤ ਸਟ੍ਰੈਟਜੀ ਹੈਗੀ ਹੈ। ਸਾਨੂੰ ਕਹਿਣਾ ਚਾਹੀਦਾ ਕੋਈ ਗੱਲ ਨਹੀਂ ਪੁੱਤਰ, ਆਪਣਾ ਨਾ ਖੋਲੋ, ਮੈਨੂੰ ਹੋਰ ਦੱਸੋ, ਟੈਲ ਮੀ, ਮੈਨੂੰ ਹੋਰ ਦੱਸ ਵੀ ਕੀ ਹੋ ਰਿਹਾ, ਕਿੱਥੋਂ ਆ ਰਹੀ ਹੈ, ਕਿਉਂ ਇਹ ਫੀਲਿੰਗਸ ਆ ਰਹੀ ਹੈਗੀ ਹੈ। ਅਸੀਂ ਚੁੱਪ ਨਹੀਂ ਕਰਾਉਣਾ, ਅਸੀਂ ਇਹੋ ਜਿਹਾ ਮਾਹੌਲ ਕਰਨਾ ਆ ਕਿ ਜੇ ਲੋਕੀ ਆਪਣੀ ਕਮਜ਼ੋਰੀਆਂ, ਆਪਣੇ ਡਰ, ਆਪਣੀ ਐਂਗਜ਼ਾਇਟੀ, ਆਪਣੀ ਮੈਂਟਲ ਇਸ਼ੂ, ਹੈਲਥ ਇਸ਼ੂਜ਼ ਬਾਰੇ ਗੱਲ ਕਰ ਰਹੇ ਨੇ, ਉਹਨਾਂ ਦੀ ਗੱਲ ਸੁਣੋ। ਆਲਮੋਸਟ ਸਾਨੂੰ ਸਾਰਿਆਂ ਨੂੰ ਇਹ ਤਕਲੀਫਾਂ ਹੈਗੇ ਨੇ, ਕੁਝ ਅਸੀਂ ਦਬਾ ਕੇ ਚੰਗੀ ਤਰ੍ਹਾਂ ਰੱਖ ਲੈਂਦੇ ਹਾਂ, ਕੁਝ ਵਿਚਾਰਾਂ ਦੀ ਬਾਹਰ ਆ ਜਾਂਦੀ ਹੈ। ਜਿਹੜੇ ਹੁਣ ਅਸੀਂ 84 ਦੀ ਗੱਲ ਕਰਦੇ ਹਾਂ, 84 ਦੇ ਵਿੱਚ ਇੰਨੇ ਹਾਲਾਤ ਖਰਾਬ ਸੀਗੇ, ਸਾਡੀ ਕਈ ਭੈਣਾਂ ਮਾਵਾਂ ਦੀ ਪੱਤਾਂ ਲੁੱਟੀ ਗਈਆਂ ਨੇ, ਅਸੀਂ ਤਾਂ ਉਹਨਾਂ ਨੂੰ ਕੋਈ ਪੁੱਛਦਾ ਵੀ ਨਹੀਂ ਹੈਗਾ ਵੀ ਹਾਂਜੀ ਦੱਸੋ ਤੁਹਾਡੇ ਨਾਲ ਕੀ ਹੋਇਆ। ਅਸੀਂ ਤਾਂ ਕਹਿ ਦਿੰਦੇ ਨਹੀਂ ਨਹੀਂ ਜੀ ਅਸੀਂ ਇਹ ਗੱਲ ਨਹੀਂ ਕਰਨੀ ਹੈ, ਰਾਈਟ। ਅਸੀਂ ਉਹ ਟੈਬੂ ਬਣਾਤੇ ਉਹਨੂੰ, ਨਾ ਨਾ ਇਹਨੂੰ ਚੁੱਪ ਰੱਖੋ ਜੀ, ਪਤਾ ਨਹੀਂ ਜਾ ਕੇ ਫਿਰ ਕਿਸੇ ਨੇ ਸਾਡੀ ਧੀਆਂ ਦੇ ਵਿਆਹ ਨਹੀਂ ਹੋਣੇ ਹੈਗੇ ਨੇ ਸਾਡੀ, ਬਿਕਾਜ਼ ਅਸੀਂ ਨਾ ਇੱਕ ਜਜਮੈਂਟ ਕਰ ਰਹੇ ਹਾਂ ਜਨਾਨੀਆਂ ਉੱਤੇ ਕਿ ਜੀ ਜਿਹਨਾਂ ਟੁੱਟੀ ਗਈ ਹੈਗੀ ਹੈ, ਅਸੀਂ ਉਹਨਾਂ ਬਾਰੇ ਗੱਲ ਨਹੀਂ ਕਰਨੀ, ਰਾਈਟ। ਬਟ ਮੇਰਾ, ਆਈ ਨੋ ਇਹ ਬੜਾ ਬੜਾ ਡਿਫਿਕਲਟ ਔਖਾ ਐਗਜ਼ਾਮਪਲ ਮੈਂ ਦੇ ਰਿਹਾ, ਬਟ ਮੇਰਾ ਕਹਿਣ ਦਾ ਭਾਵ ਇਹ ਮੈਂ ਇਸ ਕਰਕੇ ਸ਼ੇਅਰ ਕਰ ਰਿਹਾ ਕਿ ਕਈ ਵਾਰੀ ਇਹ ਕਨਵਰਸੇਸ਼ਨ ਬੜੀ ਔਖੀ ਹੁੰਦੀਆਂ ਨੇ ਸਾਡੇ। ਅੱਜ ਵੀ ਹੋ ਸਕਦਾ ਕਿ ਐਗਜ਼ਾਮਪਲ ਹੁਣ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਕਈ ਵਾਰ ਗਲਤ ਕੰਮ ਹੋ ਜਾਂਦੇ ਨੇ। ਅਸੀਂ ਔਖੀ, ਅਸੀਂ ਜੇ ਲੋਕੀ ਕੋਈ ਸਾਨੂੰ ਆ ਕੇ, ਸਾਡੀ ਕਮਿਊਨਿਟੀ ਦੇ ਬੱਚੇ ਵੱਡੇ ਸਾਨੂੰ ਕਹਿ ਰਹੇ ਨੇ ਵੀ ਹਾਂਜੀ ਮੈਂ ਕੁਝ ਦੇਖਿਆ ਗਲਤ ਕੰਮ ਹੋਇਆ ਆ, ਜਾਂ ਮੇਰੇ ਨਾਲ ਕੁਝ ਹੋਇਆ, ਉਹਨਾਂ ਨੂੰ ਅਸੀਂ ਬਾਹਰ ਲਿਆਈਏ, ਉਹਨਾਂ ਦੀ ਗੱਲ ਸੁਣੀਏ, ਤੇ ਆਪਾਂ ਐਜ਼ ਅ ਕਮਿਊਨਿਟੀ, ਕਈ ਵਾਰੀ ਇਹ ਔਖੇ ਨਹੀਂ ਹੁੰਦਾ, ਤੁਹਾਨੂੰ ਖੜਨਾ ਪੈਂਦਾ ਆ, ਤੁਹਾਨੂੰ ਕਮਿਊਨਿਟੀ ਦੇ ਸਾਹਮਣੇ ਖੜ ਕੇ ਕਹਿਣਾ ਪੈਣਾ ਜੀ ਕੰਮ ਗਲਤ ਹੋਏ ਨੇ, ਸਾਨੂੰ ਐਕਨੋਲਜ ਕਰਨਾ ਹੈ ਗਲਤ ਕੰਮ ਹੋਏ ਨੇ, ਤੇ ਆਪਾਂ ਇਹਦੀ ਸੋਲੂਸ਼ਨ ਲੱਭਣੀ ਹੈ, ਬਾਣੀ ਦੇ ਵਿੱਚ ਲੱਭਣੀ ਹੈ, ਇਤਿਹਾਸ ਦੇ ਵਿੱਚ ਸੋਲੂਸ਼ਨਸ ਹੈਗੀਆਂ ਨੇ। ਗੁਰੂ ਸਾਹਿਬ ਨੇ ਸ਼ਰੇਆਮ ਲਿਖਿਆ ਹੋਇਆ ਹੈ ਕਿ ਜੇ ਗਲਤੀ ਹੈ ਹਾਂਜੀ ਤਾਂ ਪੇਸ਼ ਹੋ ਜਾਓ। ਤੇ ਉਹ ਨਾ ਇਹ ਇਟਸ, ਮੈਂ ਜੋ ਸਿੱਖਿਆ ਹੈਗਾ ਨਾ ਕਿ ਵੀ ਹੈਵ ਟੂ, ਸਾਨੂੰ ਨਾ ਇੱਕ ਓਪਨ ਸੋਰਟ ਆਫ ਕਮਿਊਨੀਕੇਸ਼ਨ ਰੱਖਣੀ ਹੈ। ਜਦੋਂ ਲੋਕੀ ਆ ਕੇ ਸ਼ਿਕਾਇਤ ਤੁਹਾਡੇ ਨਾਲ ਕੁਝ ਆਪਣਾ ਓਪਨ ਦਿਲ ਦੀ ਗੱਲ ਕਰ ਰਹੇ ਨੇ, ਉਹਨਾਂ ਨੂੰ ਸੁਣੋ, ਉਹਨਾਂ ਨੂੰ ਇਹ ਨਾ ਕਹੋ ਕਿ ਨਾ ਨਾ ਕੋਈ ਗੱਲ ਨਹੀਂ ਗਲਤ ਹੈਗੀ ਹੈ ਜਾਂ ਕੋਈ ਨਹੀਂ ਠੀਕ ਹੋ ਜਾਣੀ ਹੈ, ਨਾ। ਜਦੋਂ ਲੋਕੀ ਕਹਿੰਦੇ ਨੇ ਠੀਕ ਹੋ ਜਾਣੀ, ਇਹ ਇਦਾਂ ਠੀਕ ਨਹੀਂ ਹੁੰਦੀਆਂ ਜੀ। ਸਾਨੂੰ ਸੁਣਨਾ ਪੈਣਾ, ਸਾਨੂੰ ਜਿਹਨੂੰ ਕਹਿੰਦੇ ਨੇ ਮਰਮ ਲਾਣੀ ਪੈਣੀ ਹੈ। ਉਹ ਜਿਹੜੀ ਬਾਮ ਹੁੰਦੀ ਹੈ, ਬਾਣੀ ਤਾਂ ਹੈਗੀ ਹੈ, ਬਟ ਕੱਲੇ ਕਹਿ ਦੇਣਾ ਬਾਣੀ ਪੜ੍ਹ ਲਓ ਠੀਕ ਹੋ ਜਾਏਗਾ, ਨਹੀਂ ਜੀ, ਇਹ ਸੋਲੂਸ਼ਨ ਨਹੀਂ ਹੈ। ਬਾਣੀ ਹੈਗੀ ਹੈ ਬਾਮ, ਬਟ ਬਾਣੀ ਨੂੰ ਕਿੱਧਰ, ਹਰ ਇੱਕ ਬੰਦੇ ਦੀ ਨਾ ਆਪਣਾ ਡਿਫਰੈਂਟ ਕਨੈਕਸ਼ਨ ਹੈ ਬਾਣੀ ਦੇ ਨਾਲ। ਤੁਹਾਨੂੰ ਹਾਂਜੀ ਸੁਣਨਾ ਪੈਣਾ ਹੈ ਜਜਮੈਂਟ ਦੇ ਬਗੈਰ, ਬਿਕਾਜ਼ ਕਈ ਵਾਰੀ ਕਈ ਬੱਚੇ ਹੁੰਦੇ ਨੇ, ਮੈਂ ਇਹੋ ਜਿਹਾ ਬੱਚਾ ਸੀ, ਮੈਂ 20-25 ਸਾਲ ਕਿਸੇ ਨੂੰ ਇਹ ਨਹੀਂ ਦੱਸਿਆ ਮੇਰੇ ਨਾਲ ਜ਼ਾਤੀਆਂ ਹੋ ਰਹੀਆਂ ਨੇ, ਮੈਂ ਆਪਣੇ ਮਾਪੇ ਨੂੰ ਵੀ ਨਹੀਂ ਦੱਸਿਆ। ਸੋ ਹੁਣ ਤੁਸੀਂ ਵਾਹਿਗੁਰੂ। ਕਹੋ ਦੈਨ ਹਾਊ ਯੂ ਚੇਂਜ ਦੈਟ। ਮੈਨੂੰ ਜੇ ਕਿਸੇ ਨੇ ਕਿਹਾ ਹੁੰਦਾ ਵਿਸ਼ਵਜੀਤ ਕੋਈ ਗੱਲ ਨਹੀਂ ਪੁੱਤਰ, ਇਹ ਹੁੰਦੀਆਂ ਨੇ, ਆਪਣੀ ਦਿਲ ਦੀ ਗੱਲ ਦੱਸ, ਤੂੰ ਚਿੰਤਾ ਨਾ ਕਰ, ਅਸੀਂ ਤੈਨੂੰ ਜੱਜ ਨਹੀਂ ਕਰਾਂਗੇ। ਤੁਸੀਂ ਪਹਿਲਾਂ ਗੱਲ ਕੀਤੀ ਨਾ ਕਿ ਜੱਜ ਕਰਦੇ ਆ, ਕਿਸੇ ਨੂੰ ਆਪਾਂ ਜੱਜ ਨਹੀਂ ਕਰਨਾ, ਬਿਕਾਜ਼ ਸਾਡੇ ਸਾਰਿਆਂ ਦੇ ਨਾਲ ਜੇ ਗੁਰੂ ਸਾਹਿਬ ਤਾਂ ਸਾਡੇ ਜੀਵਨ ਨੂੰ ਦੇਖ ਰਹੇ ਨੇ, ਰਾਈਟ, ਉਹਨਾਂ ਨੂੰ ਨਜ਼ਰ ਆ ਰਿਹਾ ਕਿ ਸਾਡੇ ਘਰਾਂ ਦੇ ਪਿੱਛੇ, ਪਰਦਿਆਂ ਦੇ ਪਿੱਛੇ ਕੀ ਹੋ ਰਿਹਾ, ਔਰ ਸਾਡੇ ਸਾਰਿਆਂ ਦੇ ਘਰਾਂ ਦੇ ਵਿੱਚ ਬੜੀਆਂ ਗਲਤੀਆਂ ਹੁੰਦੀਆਂ ਨੇ। ਸੋ ਮੇਰਾ ਇੱਕ ਜੇ ਮੇਨ ਮੈਸੇਜ ਸਾਰਿਆਂ ਦੇ ਨਾਲ, ਤੁਹਾਡੇ ਨਾਲ ਅੱਜ ਹੈਗਾ, ਕੋਸ਼ਿਸ਼ ਕਰੋ ਆਪਣੀਆਂ ਗਲਤੀਆਂ ਲੋਕਾਂ ਦੇ ਨਾਲ ਸ਼ੇਅਰ ਕਰੋ ਤਾਂ ਕਿ ਉਹ ਵੀ ਸ਼ੇਅਰ ਕਰਨ, ਆਪਣੀ ਕਮਜ਼ੋਰੀਆਂ ਸ਼ੇਅਰ ਕਰੋ ਤਾਂ ਕਿ ਉਹ ਵੀ ਸ਼ੇਅਰ ਕਰਨ, ਤਾਂ ਕਿ ਸਾਨੂੰ ਲੱਗੇ ਬਈ ਹਾਂਜੀ ਅਸੀਂ ਸਾਰੇ ਗਲਤੀਆਂ ਕਰਦੇ ਹਾਂ, ਅਸੀਂ ਸਾਰੇ ਤੁੱਠੇ ਬੈਠੇ ਹਾਂ, ਅਸੀਂ ਹੁਣ ਇਕੱਠੇ ਹੋ ਕੇ ਸੰਗਤ ਰਾਹੀਂ ਅਸੀਂ ਕਿੱਦਾਂ ਸਹੀ ਰਸਤੇ ਲੱਗੇ। ਗੁਰੂ ਸਾਹਿਬ ਨੇ ਸਹੀ ਰਸਤਾ ਦਿੱਤਾ ਹੈ, ਬਟ ਉਹ ਰਸਤਾ ਕਈ ਵਾਰੀ ਔਖਾ ਹੁੰਦਾ ਹੈ। ਤਦੀ ਕਰਕੇ ਗੁਰੂ ਸਾਹਿਬ ਨੇ ਕਿਹਾ ਸੰਗਤ ਦੇ ਨਾਲ ਜੁੜੋਗੇ, ਉਹ ਸੰਗਤ ਤੁਹਾਨੂੰ ਤਾਰ ਜਾਏਗੀ।
ਬਟ ਸੰਗਤ ਦੇ ਨਾਲ ਵੀ ਕੀ ਹੁੰਦਾ ਕਿ ਸੰਗਤ ਵੀ ਇਹੋ ਜਿਹੀ ਹੋਵੇ ਜਿਹੜੀ ਕਹਿੰਦੀ ਹੈ ਅਸੀਂ ਨਾਨ ਜਜਮੈਂਟਲ ਤਰੀਕੇ ਨਾਲ ਆਓ, ਜੇ ਕੋਈ ਤੁਹਾਡੇ ਨਾਲ ਵਾਪਰ ਰਹੀ ਹੈ ਗੱਲ ਕਰੋ, ਅਸੀਂ ਜੱਜ ਨਹੀਂ ਕਰਨਾ ਤੁਹਾਨੂੰ। ਜੀ। ਕਈ ਵਾਰ ਇਦਾਂ ਹੁੰਦਾ ਕਿ ਆਪਾਂ ਆਪਣੀ ਥਿੰਗਸ ਸ਼ੇਅਰ ਕਰਦੇ ਆ ਤੇ ਉਹ ਵੀ ਸਾਨੂੰ ਕਈ ਭਿਆਨਕ ਡਿਸੀਜਨਸ ਤੋਂ ਬਚਾ ਲੈਂਦੀਆਂ ਹੈਗੀਆਂ ਨੇ। ਸੋ ਇਹੀ ਆ। ਤੇ ਆਪਾਂ ਹੁਣ ਇਸ ਜੋ ਤੁਸੀਂ ਪੁਆਇੰਟ ਦੱਸੇ ਉਹਨੂੰ ਆਪਣੀ ਐਜੂਕੇਸ਼ਨ ਸਿਸਟਮ ਦੇ ਤਰਫ ਲੈ ਲਈਏ, ਤੇ ਹਾਂਜੀ ਐਜੂਕੇਸ਼ਨ ਸਿਸਟਮ ਭਾਵੇਂ ਆਪਾਂ ਇੰਡੀਆ ਦਾ ਲੈ ਲਈਏ ਜਾਂ ਭਾਵੇਂ ਯੂਐਸ ਦਾ ਲੈ ਲਈਏ, ਕਿਤੇ ਨਾ ਕਿਤੇ ਉਹ ਡਿਫਰੈਂਟ ਡਿਫਰੈਂਟ ਕਲਚਰ, ਡਿਫਰੈਂਟ ਡਿਫਰੈਂਟ ਹਿਸਟਰੀ, ਈਵਨ ਜੋ ਆਪਾਂ ਹੁਣ ਇਹ ਗੱਲ ਕਰ ਰਹੇ ਹੈਗੇ ਨਾਟ ਟੂ ਜੱਜ ਅਦਰਸ, ਇਹ ਸਭ ਪੁਆਇੰਟਸ ਨੂੰ ਰੱਖਣ ਵਿੱਚ ਕਿਤੇ ਨਾ ਕਿਤੇ ਲੈਕ ਕਰਦੀ ਆ। ਅਕੋਰਡਿੰਗ ਟੂ ਯੂ ਵਾਟ ਇਜ਼ ਦ ਬੈਸਟ ਵੇ ਜਿਹਦੇ ਤੋਂ ਆਪਾਂ ਇਹ ਜੋ ਮੈਸੇਜ ਹੈਗਾ ਆ ਇਹ ਆਪਣਾ ਹਿਸਟਰੀ ਦਾ ਭਾਵੇਂ ਲੈ ਲਈਏ ਜਾਂ ਭਾਵੇਂ ਜਿਹੜੇ ਆਪਾਂ ਪੁਆਇੰਟਸ ਹੁਣੇ ਪਿਛਲੇ ਡਿਸਕਸ ਕੀਤੇ, ਸੋ ਵਾਟ ਇਜ਼ ਦ ਬੈਸਟ ਵੇ ਜਿਹਦੇ ਨਾਲ ਆਪਾਂ ਲੋਕਾਂ ਨੂੰ ਐਜੂਕੇਟ ਕਰ ਸਕਦੇ ਇਸ ਬਾਰੇ? ਸੋ ਉਹਦਾ ਜੀ ਮੈਂ ਜੋ ਇੱਕ ਮੇਰੇ ਲਈ ਜਿਹੜਾ ਸਭ ਤੋਂ ਪਾਵਰਫੁਲ ਤੱਤ ਜਾਂ ਟੂਲ ਕਹਿ ਲਓ ਹੈਗਾ ਉਹ ਸਟੋਰੀ ਟੈਲਿੰਗ ਹੈਗਾ। ਸੋ ਮੈਂ ਲੋਕਾਂ ਨੂੰ ਕਹਿਣਾ ਮੈਂ ਸਟੋਰੀ ਟੈਲਿੰਗ ਕਰਦਾ। ਸਟੋਰੀ ਟੈਲਿੰਗ ਦਾ ਮਾਇਨਾ ਕਿ ਅਸੀਂ ਆਪਣੀ ਕਹਾਣੀਆਂ ਦੱਸੀਏ, ਲਿਖੀਏ ਤੇ ਅਸੀਂ ਹੋਰਾਂ ਦੀ ਸੁਣੀਏ। ਹਾਲੇ ਹੁਣ ਕਈ ਲੋਕੀ ਕਹਿਣਗੇ ਵਿਸ਼ਵ ਤਾਂ ਬੜੀ ਸੌਖੀ ਗੱਲ ਹੈ, ਦੱਸ ਦਿੰਦੇ ਆ। ਮੈਂ ਕਹਾਂਗਾ ਐਕਚੁਅਲੀ ਸੌਖੀ ਗੱਲ ਨਹੀਂ ਹੈਗੀ ਹੈ। ਅਮਰੀਕਾ ਦੇ ਵਿੱਚ ਇਸ ਵੇਲੇ ਕੁਝ ਲੋਕੀ ਆਪਣੀ ਕਹਾਣੀ ਸੌਖੇ ਦੱਸ ਸਕਦੇ ਨੇ, ਜਿਹੜੀ ਮੈਜੋਰਿਟੀ ਕਮਿਊਨਿਟੀ ਹੈ ਬੜੇ ਆਰਾਮ ਦੇ ਨਾਲ ਦੱਸ ਸਕਦੀ ਹੈ। ਉਹਨਾਂ ਦੇ ਇੰਸਟੀਟਿਊਸ਼ਨਸ ਖੜੀਆਂ ਨੇ, ਹਾਲੀਵੁੱਡ ਖੜੀ ਹੈ, ਪੇਪਰ ਖੜੇ ਨੇ, ਬਟ ਵਿਚਾਰੇ ਜਿਹੜੇ ਕਈ ਅਫਰੀਕਨ ਜੀ ਅਮਰੀਕਨਸ ਨੇ ਉਹਨਾਂ ਦੀ ਕਹਾਣੀਆਂ ਕਈ ਵਾਰ ਨਹੀਂ ਬਾਹਰ ਆਉਂਦੀਆਂ ਨੇ। ਹੁਣ ਇੰਡੀਆ ਦਾ ਕੰਟੈਕਸਟ ਲੈ ਲਓ, ਸਿੱਖਾਂ ਦੀ ਕੁਝ ਕਹਾਣੀਆਂ ਹੈਗੀਆਂ ਨੇ ਬਟ ਕਈ ਸਾਡਾ ਜਿਹੜਾ ਇਤਿਹਾਸ ਉਹ ਬਾਹਰ ਨਹੀਂ ਆਉਂਦਾ ਹੈਗਾ, ਬਿਕੋਜ਼ ਅਸੀਂ ਬੜੀ ਛੋਟੀ ਮਾਈਨੋਰਿਟੀ ਕਮਿਊਨਿਟੀ ਹੈ। ਸਾਡੀ ਇੰਸਟੀਟਿਊਸ਼ਨ ਨੇ ਇਹ ਜ਼ੋਰ ਨਹੀਂ ਲਾਇਆ ਕਿ ਬਈ ਅਸੀਂ ਕਿਸੇ ਤਰ੍ਹਾਂ ਆਪਣੀ ਕਹਾਣੀਆਂ, ਸਾਰੀ ਕਹਾਣੀਆਂ, ਇੱਕ ਕਹਾਣੀ ਨਹੀਂ ਸਾਡੀ, ਜੇ ਅਸੀਂ 25 ਮਿਲੀਅਨ ਸਿੱਖ ਹੈਗੇ ਆ, ਸਾਡੀ 25 ਮਿਲੀਅਨ ਕਹਾਣੀਆਂ ਨੇ। ਜੇ ਦੁਨੀਆ ਦੇ ਵਿੱਚ 7 ਬਿਲੀਅਨ ਲੋਕੀ ਰਹਿੰਦੇ ਨੇ, ਉਹ 7 ਬਿਲੀਅਨ ਕਹਾਣੀਆਂ ਨੇ, ਉਹ ਸਾਰੀ ਕਹਾਣੀਆਂ ਕਿਸੇ ਤਰ੍ਹਾਂ ਬਾਹਰ ਆਉਣੀ ਚਾਹੀਦੀਆਂ ਨੇ। ਤੇ ਐਜੂਕੇਸ਼ਨ ਸਿਸਟਮ ਦੇ ਵਿੱਚ ਅਸੀਂ ਕੀ ਚੀਜ਼ਾਂ ਖੜੀ ਕਰਨੀਆਂ ਨੇ ਕਿ ਹਰ ਬੱਚਾ ਜਿਹੜਾ ਐਜੂਕੇਸ਼ਨ ਦੇ ਵਿੱਚ ਜਾਂਦਾ ਹੈ, ਕਲਾਸਾਂ ਦੇ ਵਿੱਚ ਜਾਂਦਾ ਹੈ, ਉਹਨੂੰ ਮੌਕਾ ਦਿੱਤਾ ਜਾਵੇ ਕਿ ਬੱਚੇ ਤੂੰ 12 ਸਾਲ ਦੇ ਵਿੱਚ ਜਦੋਂ ਪਹਿਲੀ ਤੋਂ 12ਵੀਂ ਜਮਾਤ ਦੇ ਵਿੱਚ ਹੈਗਾ, ਤੈਨੂੰ ਮੌਕੇ ਮਿਲਣੇ ਚਾਹੀਦੇ ਨੇ ਆਪਣੀ ਕਹਾਣੀ ਦੱਸਣ ਲਈ ਕਈ ਵਾਰੀ, ਹਰ ਬੱਚੇ ਨੂੰ। ਤੇ ਇੱਕ ਹੋਰ ਮੈਸੇਜ, ਬੱਚੇ ਤੂੰ ਜੇ ਆਪਣੀ ਕਹਾਣੀ ਸੁਣਵਾਉਣਾ ਚਾਹੁੰਦਾ ਹੈ, ਇਹ ਯਾਦ ਰੱਖੀ ਤੇਰੀ ਕਹਾਣੀ ਸੁਣਨ ਲਈ ਹੋਰ ਬੱਚੇ ਨੇ ਤੇ ਤੂੰ ਹੋਰ ਬੱਚਿਆਂ ਦੀ ਕਹਾਣੀ ਵੀ ਸੁਣੇਗਾ ਜਾਂ ਸੁਣੇਗੀ। ਇਹ ਬਹੁਤ ਜ਼ਰੂਰੀ ਗੱਲ ਹੈਗੀ ਹੈ, ਬੜੀ ਛੋਟੀ ਚੀਜ਼ ਲੱਗਦੀ ਹੈ। ਜੇ ਆਪਣੀ ਕਹਾਣੀ ਸੁਣਾਣੀ ਹੈ, ਉਹ ਵੀ ਸੁਣਨ ਵਾਲੇ ਕੋਈ ਹੋਰ ਬੱਚੇ ਬੈਠੇ ਨੇ, ਜਦੋਂ ਉਹਨਾਂ ਦੀ ਵਾਰੀ ਆਏਗੀ, ਬੱਚੇ ਬੱਚੀ ਤੂੰ ਬੈਠੇਗੀ ਜਾਂ ਬੈਠੇਗਾ, ਤੂੰ ਉਹਨਾਂ ਦੀ ਕਹਾਣੀ ਸੁਣੇਗਾ। ਅਸੀਂ ਇੱਕ ਸਿਸਟਮ ਕ੍ਰੀਏਟ ਕਰਨਾ ਹੈ ਕਿ ਹਰ ਬੱਚੇ ਦੀ ਕਹਾਣੀ ਸੁਣੀ ਜਾਵੇ ਤੇ ਲਿਖਾਈ ਜਾਵੇ। ਸੋ ਇਹਦੇ ਲਈ ਸਾਨੂੰ ਰਿਸੋਰਸਿਸ ਚਾਹੀਦੇ ਨੇ, ਇਹਦੇ ਲਈ ਟਾਈਮ ਲੱਗੇਗਾ, ਇਹਦੇ ਲਈ ਸਾਨੂੰ ਟੈਕਨੋਲੋਜੀ ਹੈਗੀ ਅੱਜ, ਬਟ ਇਹ ਕੰਮ ਨਾ ਇਹ ਇੰਸਟੀਟਿਊਸ਼ਨਲੀ ਪਾਲਿਸੀ ਬਣਾਉਣੀ ਪੈਣੀ ਹੈ। ਸੋ ਮੈਂ ਵੀ ਜਦੋਂ ਸਕੂਲਾਂ ਜਾਣਾ ਹੈ, ਮੈਨੂੰ ਬੁਲਾਉਂਦੇ ਨੇ, ਮੈਨੂੰ ਕੀ ਹੁੰਦਾ ਹੈ ਸਾਲ ਦੇ ਵਿੱਚ ਇੱਕ ਦੋ ਵਾਰੀ ਬੁਲਾ ਲੈਂਦੇ ਨੇ, ਤੇ ਮੇਰਾ ਮੈਸੇਜ ਉਹਨਾਂ ਦੇ ਨਾਲ ਇਹ ਹੁੰਦਾ ਹੈ ਕਿ ਆਪਣਾ ਇੰਸਟੀਟਿਊਸ਼ਨ ਦੇ ਵਿੱਚ ਇੱਕ ਇਹੋ ਜਿਹੇ ਚੇਂਜਸ ਲਿਆਓ ਕਿ ਆਪਣੀ ਇੰਗਲਿਸ਼ ਕਲਾਸਾਂ ਦੇ ਵਿੱਚ, ਹਿਸਟਰੀ ਕਲਾਸਾਂ ਦੇ ਵਿੱਚ ਹਰ ਹਰ ਕਮਿਊਨਿਟੀ ਦੀ ਹਿਸਟਰੀ ਪੜ੍ਹੀ ਜਾਣੀ ਚਾਹੀਦੀ ਹੈ। ਹਰ ਭਾਵੇਂ ਅਫਰੀਕਨ ਅਮਰੀਕਨ ਅਮਰੀਕਾ ਦੇ ਵਿੱਚ ਲਾਤੀਨੋ ਹੋਵੇ, ਹਿਸਪੈਨਿਕਸ ਹੋਵੇ, ਇੰਡੀਆ ਦੇ ਵਿੱਚ ਸਿੱਖਾਂ, ਮੁਸਲਮਾਨਾਂ, ਤੇ ਇਹ ਨਹੀਂ ਕਿ ਥੋੜੀ ਜਿਹੀ ਹਿਸਟਰੀ ਪੜੋ, ਪੂਰੀ ਹਿਸਟਰੀ ਪੜ੍ਹਨੀ ਹੈ। ਤੇ ਇੰਡੀਆ ਦੀ ਸਾਰੀ ਹਿਸਟਰੀ ਵਧੀਆ ਨਹੀਂ ਹੈ, ਅਮਰੀਕਾ ਦੀ ਸਾਰੀ ਹਿਸਟਰੀ ਵਧੀਆ ਨਹੀਂ ਹੈ, ਉਹਦੇ ਵਿੱਚ ਕਈ ਉਤਾਰ ਚੜਾਅ ਹੈਗੇ ਨੇ, ਕਈ ਇਹੋ ਜਿਹੇ ਮਾਹੌਲ ਨੇ ਜਿਹੜੇ ਬੜੀ ਗਲਤ ਚੀਜ਼ਾਂ ਹੋਈਆਂ ਨੇ, ਉਹ ਜੀ ਸਾਰੀ ਸਾਨੂੰ ਪੜ੍ਹਨੀ ਹੈਗੀ ਹੈ। ਬਿਕਾਜ਼ ਹਿਸਟਰੀ ਕਦੇ ਵੀ ਸਾਫ਼ ਨਹੀਂ ਹੁੰਦੀ ਹੈ, ਹਿਸਟਰੀ ਹਮੇਸ਼ਾ ਉੱਤੇ ਥੱਲੇ ਜਾਂਦੀ ਹੈ। ਸੋ ਸਭ ਤੋਂ ਜੇ ਮੇਨ ਮੈਸੇਜ ਮੇਰਾ ਇਹ ਹੋਵੇਗਾ ਸਾਰਿਆਂ ਨੂੰ ਕਿ ਆਪਣੀ ਕਹਾਣੀਆਂ ਦੱਸੋ। ਜੇ ਲੋਕੀ ਤੁਹਾਨੂੰ ਕਹਿੰਦੇ ਨੇ ਨਾ ਕਿ ਨਹੀਂ ਜੀ ਸੁਣਨੀ ਨਹੀਂ ਹੈ, ਫਿਗਰ ਆਊਟ ਵੇਸ ਕਿ ਕਿਸ ਤਰ੍ਹਾਂ ਦੱਸਣੀ ਹੈ, ਕਦੀ ਨਾ ਦਾ ਜਵਾਬ ਨਾ ਲਿਓ। ਅਸੀਂ ਇੱਕ ਦੂਜੇ ਨੂੰ ਇਹੀ ਸਪੋਰਟ ਕਰਨਾ ਕਿ ਸਾਡੇ ਦੇ ਗੁਰੂਆਂ ਨੇ, ਸਾਡੇ ਪਹਿਲੇ ਪਾਤਸ਼ਾਹ ਤਾਂ ਪੂਰੇ ਮੱਕੇ ਤੱਕ ਟਰੈਵਲ ਕਰਕੇ ਗਏ ਨੇ, ਔਰ ਇਹ ਵੀ ਯਾਦ ਰੱਖਿਓ ਸਾਡੇ ਪੰਜ ਪਿਆਰੇ ਪੰਜਾਬੀ ਨਹੀਂ ਸੀਗੇ, ਸਾਡੇ ਉੜੀਸਾ ਤੋਂ ਆਏ ਨੇ, ਜੀ ਕਰਨਾਟਕਾ ਤੋਂ ਆਏ ਨੇ। ਬਿਲਕੁਲ ਤਾਂ ਜ਼ਰੂਰੀ, ਮੈਨੂੰ ਕੁਝ ਸਾਲ ਪਹਿਲਾਂ ਇਹ ਪਤਾ ਲੱਗਿਆ ਜੀ, ਮੈਂ ਕਦੀ ਖਿਆਲ ਨਹੀਂ ਕੀਤਾ ਸੀ ਸਾਡੇ ਪੰਜ ਪਿਆਰੇ ਪੰਜਾਬੀ ਨਹੀਂ ਸੀਗੇ, ਉਹ ਪੰਜ ਵੱਖ ਕਮਿਊਨਿਟੀਜ਼ ਚੋਂ ਆਏ ਨੇ, ਉਹ ਤਾਂ ਬੋਲੀਆਂ ਵੱਖਰੀਆਂ ਬੋਲਦੇ ਸੀਗੇ, ਉਹਨਾਂ ਦੀ ਕਹਾਣੀਆਂ ਬੜੀ ਵੱਖਰੀਆਂ ਸੀ, ਤਾਂ ਗੁਰੂ ਸਾਹਿਬ ਨੇ ਇਕੱਠੇ ਕਰਕੇ ਉਹਨਾਂ ਨੂੰ ਵੀ ਪੰਜ ਪਿਆਰੇ ਬਣਾਇਆ ਸੀ। ਤੇ ਸਭ ਤੋਂ ਇੰਪੋਰਟੈਂਟ ਉਹੀ ਮੈਸੇਜ ਹੈ ਕਿ ਉਹਨਾਂ ਦੀ ਅਸੀਂ ਕਹਾਣੀਆਂ ਪੰਜ ਪਿਆਰਿਆਂ ਦੀ ਜੇ ਪੜ੍ਹੀਏ ਪੂਰੀਆਂ ਕਿੱਥੋਂ ਆਏ ਨੇ, that is where the amazing transformation ਜਿਹੜੀ ਹੈਗੀ ਆਉਂਦੀ ਹੈ। ਇਸ ਕਰਕੇ ਕਿਸੇ ਨੂੰ ਜੱਜ ਨਾ ਕਰੋ। ਤੇ ਅੱਜ ਜੇ ਇੱਕ ਮੈਂ ਇੰਡੀਆ ਦੇ ਵਿੱਚ ਕਹਾਂਗਾ ਜਿਹੜਾ ਇੱਕ ਕਮਿਊਨਿਟੀ ਨੂੰ ਤੁਸੀਂ ਗੱਲ ਵੱਖਰੀ ਲਾਣੀ, ਉਹਨਾਂ ਨੂੰ ਗਲੇ ਲਾਣਾ ਆ, ਉਹ ਹੈਗੇ ਨੇ ਦਲਿਤ।
ਤੇ ਅਮਰੀਕਾ ਦੇ ਵਿੱਚ ਤੁਸੀਂ ਜੇ ਕਿਸੇ ਨੂੰ ਗੱਲ ਲਾਣਾ ਹੈ, ਉਹ ਹੈਗੇ ਨੇ ਅਫਰੀਕਨ ਅਮਰੀਕਨ। ਇਹ 2 ਕਮਿਊਨਿਟੀਆਂ ਦੇ ਨਾਲ ਜਿਹੜੀਆਂ ਜ਼ਾਤੀ ਹੋਈਆਂ ਨੇ, ਸਾਡੇ ਨਾਲ ਨਹੀਂ ਹੋਈਆਂ ਨੇ ਪਿਛਲੇ 100 ਸਾਲਾਂ ਦੇ ਵਿੱਚ। ਸਾਡੇ ਨਾਲ ਹੋਈਆਂ ਨੇ ਪਿਛਲੇ 3 4 500 ਸਾਲਾਂ ਦੇ ਵਿੱਚ। ਬਟ ਅੱਜ ਜੇ ਇੱਕ ਮੇਰਾ ਮੇਨ ਮੈਸੇਜ ਹੈ, ਜਾ ਕੇ ਦਲਿਤ ਲੋਕਾਂ ਦੀ ਸੇਵਾ ਕਰੋ। ਜੇ ਤੁਸੀਂ ਅਮਰੀਕਾ ਬੈਠੇ ਹੋ, ਕੈਨੇਡਾ ਬੈਠੇ ਹੋ, ਜਾ ਕੇ ਅਫਰੀਕਨ ਅਮਰੀਕਨਸ ਦੀ ਸੇਵਾ ਕਰੋ, ਬਿਕਾਜ਼ ਉਹਨਾਂ ਨਾਲ ਸਾਡੇ ਨਾਲੋਂ ਜ਼ਿਆਦਾ ਉਹਨਾਂ ਨਾਲ ਜ਼ਾਤੀ ਹੋਈਆਂ ਨੇ। ਮੈਂ 84 ਤੋਂ ਨਿਕਲਿਆ ਔਰ ਮੈਂ ਤੁਹਾਨੂੰ ਆਪਣੇ ਐਕਸਪੀਰੀਅੰਸ ਦੀ ਗੱਲ ਸੱਚੀ ਦੱਸ ਰਿਹਾ ਕਿ ਅਫਰੀਕਨ ਅਮਰੀਕਨਸ ਦੇ ਦਲਿਤ ਨਾਲ ਸਾਡੇ ਨਾਲੋਂ ਜ਼ਿਆਦਾ ਜ਼ਾਤੀਆਂ ਹੋਈਆਂ ਨੇ। ਮੈਂ ਇਹ ਨਹੀਂ ਕਹਿ ਰਿਹਾ ਸਾਡੇ ਨਾਲ ਨਹੀਂ ਹੋਈਆਂ ਨੇ, ਉਹਨਾਂ ਨਾਲ ਸਾਡੇ ਨਾਲੋਂ ਵੀ ਜ਼ਿਆਦਾ ਹੋਈਆਂ ਨੇ। ਉਹਨਾਂ ਦੀ ਜਾ ਕੇ ਅਸੀਂ ਸੇਵਾ ਕਰਨੀ ਹੈ, ਗਲਵੱਕੜੀ ਚਲਾਉਣਾ ਹੈ ਕਿ ਉਹਨਾਂ ਨੂੰ ਇਹ ਨਹੀਂ ਕਹਿਣਾ ਕਿ ਸਿੱਖ ਬਣੋ, ਉਹਨਾਂ ਦੀ ਬਸ ਸੇਵਾ ਕਰੋ ਜਾ ਕੇ। ਜੇ ਉਹ ਬਣਨਾ ਚਾਹੁੰਦੇ ਨੇ ਸਿੱਖ, ਜੀ ਜੀ ਆਇਆਂ ਨੂੰ, ਬਟ ਉਹਨਾਂ ਦੀ ਸੇਵਾ ਕਰੋ। ਜੀ, ਇੱਕ ਬਹੁਤ ਵਧੀਆ ਆਪ ਜੀ ਨੇ ਜੋ ਮੈਸੇਜ ਦਿੱਤਾ, ਜਿਵੇਂ ਗੁਰੂ ਤੇਗ ਬਹਾਦਰ ਜੀ ਮਹਾਰਾਜ ਵੀ, ਜਿਹੜੇ ਉਹਨਾਂ ਨੇ ਸ਼ਹੀਦੀ ਦੀ ਆਪਾਂ ਗੱਲ ਲੈ ਲਈਏ, ਤੇ ਗੁਰੂ ਮਹਾਰਾਜ ਨੇ ਖਾਲਸੇ ਨੂੰ ਬਣਾਈ ਏਦਾਂ ਕਿ ਉਹ ਕੇਵਲ ਕਮਿਊਨਿਟੀ ਦੇ ਹੀ ਨਹੀਂ, ਸਾਰੇ ਦੇ ਸਾਂਝੇ, ਸਾਰੇ ਦੀ ਪ੍ਰੋਬਲਮ ਸੋਲਵ ਕਰਨਗੇ। ਹਾਂਜੀ ਤੇ ਬਹੁਤ ਵਧੀਆ ਤੁਹਾਡਾ ਉਪਰਾਲਾ, ਗੁਰੂ ਮਹਾਰਾਜ ਦੀ ਕਿਰਪਾ ਨਾਲ ਤੁਸੀਂ ਕਾਫੀ ਉਦਮ ਕੀਤਾ ਹੈਗਾ ਆ। ਆਪਣੀ ਜੋ ਤੁਹਾਡੀ ਵੈਬਸਾਈਟ ਹੈਗੀ ਆ sikhtunes.com, ਤੇ ਹੋਰ ਵੀ ਤੁਹਾਡੇ ਡਿਫਰੈਂਟ ਵਰਕਸ ਹੈਗੇ ਨੇ, ਤੇ ਤੁਸੀਂ ਉਹਦੇ ਬਾਰੇ ਚ ਕੁਝ ਦੱਸਣਾ ਚਾਹੋ? ਜ਼ਰੂਰ ਜੀ, ਹਾਂਜੀ, ਮੇਰੀ ਵੈਬਸਾਈਟ ਹੈਗੀ ਹੈ sikhtunes.com, ਤੇ ਮੈਂ ਕੁਝ ਫਿਲਮਾਂ ਚੀਜ਼ਾਂ ਹੀ ਬਣਾਉਣਾ ਹੈਗਾ। ਇੱਕ ਡਾਕੂਮੈਂਟਰੀ ਹੈਗੀ ਹੈ ਰੈਡ ਵਾਈਟ ਐਂਡ ਬੀਅਰਡ, YouTube ਦੇ ਉੱਤੇ ਐਕਚੁਅਲੀ ਹੈਗੀ ਹੈ, ਤੁਸੀਂ ਉਹਨੂੰ ਗੂਗਲ ਕਰ ਸਕਦੇ ਹੈਗੇ ਹੋ। ਉਹ ਮੈਂ ਇੱਕ ਵਾਰੀ ਬਾਹਰ ਗਿਆ ਸੀ ਕੱਪੜੇ ਪਾ ਕੇ ਨਿਊਯਾਰਕ ਦੇ ਵਿੱਚ, ਕੈਪਟਨ ਅਮਰੀਕਾ ਦੇ। ਉਹ ਬੜੀ ਚੰਗੀ ਮੂਵੀ ਬਣਾਈ ਸੀ, 3 ਗੋਰੇ ਮੁੰਡਿਆਂ ਨੇ ਕੈਲੀਫੋਰਨੀਆ ਤੋਂ। ਤੇ ਮੈਂ ਉਹਦਾ ਐਕਚੁਅਲੀ ਹੁਣ ਦੂਜੇ ਪਾਰਟ ਤੇ ਮੈਂ ਲੱਗਾ ਹੋਇਆ ਹੈਗਾ। ਮੈਂ ਉਹ ਵੀਡੀਓ ਤੇ ਵੀ ਮੈਂ ਹੈਗਾ, ਸਿੱਖ ਹੈਗਾ। ਬਟ ਮੇਰੀ ਵੈਬਸਾਈਟ ਤੇ ਹੈਗਾ। ਤੁਸੀਂ ਜੇ ਮੈਨੂੰ ਮਿਲਣਾ ਚਾਹੁੰਦੇ ਹੋ, ਮੈਨੂੰ ਗੱਲ ਕਰਨਾ ਚਾਹੁੰਦੇ ਹੋ, ਤੁਸੀਂ ਮੈਨੂੰ ਰੀਚ ਆਊਟ ਕਰ ਸਕਦੇ ਹੈਗੇ, ਮੇਰੀ ਵੈਬਸਾਈਟ ਉੱਤੇ ਹੈਗੀ ਹੈ। ਬਟ ਮੇਰਾ ਜਿਹੜਾ ਮੇਨ ਮੈਸੇਜ ਹੋਏਗਾ, ਮੈਂ ਤਾਂ ਕਹਾਂਗਾ ਮੈਨੂੰ ਵੀ ਸਪੋਰਟ ਕਰੋ, ਬਟ ਮੈਂ ਕਹਾਂਗਾ ਹੋਰ ਸਾਡੀ ਕਮਿਊਨਿਟੀ ਦੇ ਬਹੁਤ ਆਰਟਿਸਟ ਹੈਗੇ ਨੇ ਜਿਨ੍ਹਾਂ ਦੀ ਸਪੋਰਟ ਦੀ ਲੋੜ ਹੈਗੀ ਹੈ। ਇਸ ਵੇਲੇ ਮੈਂ ਜੇ ਇੱਕ ਆਰਟਿਸਟ ਦੀ ਮੈਂ ਗੱਲ ਕਰਨਾ ਚਾਹਾਂਗਾ, ਜਿਨ੍ਹਾਂ ਨੂੰ ਹੁਣੇ ਇੱਕ ਨਾ ਕਿਤਾਬ ਲਿਖੀ ਗਈ, ਹੋ ਸਕਦਾ ਸ਼ਾਇਦ ਤੁਹਾਡੇ ਕੋਲ ਵੀ ਆਉਣ, ਜੇ ਨਹੀਂ ਹੈ ਮੈਂ ਤੁਹਾਡੀ ਉਹਨਾਂ ਨਾਲ ਇੰਟਰੋਡਕਸ਼ਨ ਕਰਾਵਾਂਗਾ। ਇੱਕ ਸਿੰਗਣੀ ਹੈਗੀ ਗੁਰਮੀਤ ਕੌਰ, ਉਹ ਪਹਿਲਾਂ ਅਮਰੀਕਾ 'ਚ ਰਹਿੰਦੇ ਸੀ, ਕੈਨੇਡਾ ਰਹਿੰਦੇ ਨੇ। ਉਹਨਾਂ ਨੇ ਹੁਣ ਇੱਕ ਨਵੀਂ ਕਿਤਾਬ ਹੁਣੇ ਆ ਰਹੀ ਹੈਗੀ ਹੈ, ਉਹਦਾ ਨਾਂ ਹੈਗਾ ਮਰਜੀਵੜਾ ਪੰਜਾਬੀ ਦੇ ਵਿੱਚ, ਤੇ ਵੈਲੀਐਂਟ ਅੰਗਰੇਜ਼ੀ ਦੇ ਵਿੱਚ। ਉਹ ਐਕਚੁਅਲੀ ਜਸਵੰਤ ਸਿੰਘ ਕਾਲਰਾ, ਜਿਹੜੇ ਬੜੇ ਮਹਾਨ ਇੱਕ ਹਿਊਮਨ ਰਾਈਟਸ ਐਕਟਿਵਿਸਟ ਹਾਂਜੀ ਕਿ ਆਪਣਾ ਜੀਵਨ ਉਹਨਾਂ ਨੇ ਦੇਤਾ ਇਸ ਮੂਵਮੈਂਟ ਦੇ ਵਿੱਚ 90s ਦੇ ਵਿੱਚ। ਉਹਨਾਂ ਦੇ 25ਵੀਂ ਸਾਲਗਿਰਾ ਉਹਨਾਂ ਦੀ ਸ਼ਹੀਦੀ ਦੇ ਵਿੱਚ ਉਹਨਾਂ ਦੀ ਕਿਤਾਬ ਲਿਖੀ ਗਈ ਸੀ ਪਿਛਲੇ ਸਾਲ, ਤੇ ਹੁਣ ਪਬਲਿਸ਼ ਹੋ ਰਹੀ ਹੈਗੀ ਹੈ। ਇਹੋ ਜਿਹੇ ਆਰਟਿਸਟ ਦੀ ਅਸੀਂ ਸਪੋਰਟ ਕਰਨੀ ਹੈ। ਸੋ ਜ਼ਰੂਰ ਮੈਨੂੰ ਤਾਂ ਕਰੋ ਸਪੋਰਟ, ਮੈਂ ਤਾਂ ਇੱਥੇ ਹੈਗਾ, ਮੇਰਾ ਸਪੋਰਟ ਹੈਗਾ। ਬਟ ਜਿਹੜੇ ਨਵੇਂ ਆਰਟਿਸਟ ਆ ਰਹੇ ਨੇ, ਜਿਹੜੇ ਹਾਲੇ ਸ਼ੁਰੂ ਹੀ ਕਰ ਰਹੇ, ਜਿਨ੍ਹਾਂ ਬਾਰੇ ਕਿਸੇ ਨੂੰ ਪਤਾ ਹੀ ਨਹੀਂ ਹੈਗਾ, ਉਹਨਾਂ ਨੂੰ ਸਪੋਰਟ ਕਰੋ। ਮੇਰੇ ਤਾਂ ਹੁਣ ਕਈ ਲੋਕਾਂ ਨੂੰ ਪਤਾ ਲੱਗ ਗਿਆ। ਮੈਂ ਆਪਣੇ ਬਾਰੇ ਸਪੋਰਟ ਨਹੀਂ ਚਾਹੁੰਦਾ। ਜਿਹੜੇ ਨਵੇਂ ਆ ਰਹੇ ਨੇ ਨਾ ਵੀਰ ਜੀ, ਜਿਹੜੇ ਨਵੇਂ, ਜਿਨ੍ਹਾਂ ਬਾਰੇ ਤੁਹਾਨੂੰ ਲੱਗਦਾ ਇਹ ਤਾਂ ਹਾਲੇ ਵਿਚਾਰੇ ਸ਼ੁਰੂ ਹੋ ਰਹੇ ਨੇ, ਉਹਨਾਂ ਨੂੰ ਕਹੋ, ਉਹਨਾਂ ਦੀ ਹੌਸਲਾ ਅਫਜ਼ਾਈ ਕਰੋ, ਉਹਨਾਂ ਨੂੰ ਆਪਣੇ ਫੋਰਮਸ ਤੇ ਲੈ ਕੇ ਆਓ, ਉਹਨਾਂ ਦੀ ਆਰਟ ਨੂੰ ਖਰੀਦੋ। ਜੇ ਤੁਹਾਨੂੰ ਲੱਗਦਾ ਵੀ ਕਿ ਮੇਰੇ ਘਰ ਪਤਾ ਨਹੀਂ, ਮੈਨੂੰ ਤਾਂ ਸ਼ੌਕ ਨਹੀਂ ਹੈ, ਜੇ ਸ਼ੌਕ ਨਹੀਂ ਵੀ ਹੈਗਾ ਉਹਨਾਂ ਦੀ ਆਰਟ ਨੂੰ ਲਓ, ਲੋਕਾਂ ਨੂੰ ਗਿਫਟ ਕਰ ਦਿਓ। ਕੁਝ ਪਤਾ ਨਹੀਂ ਕਿੱਥੇ ਜਾ ਕੇ ਸਾਡੇ ਹੀ ਕਨੈਕਸ਼ਨ ਬਣ ਜਾਣ। ਸੋ ਮੈਂ ਆਰਟ ਕਲੈਕਟ ਕਰਦਾ ਜੀ, ਮੈਂ ਹੋਰ ਆਰਟਿਸਟ ਦੀ ਕੋਸ਼ਿਸ਼ ਕਰਦਾ ਸਪੋਰਟ ਕਰਨ ਦੀ। ਤੇ ਇਸ ਕਰਕੇ ਮੈਂ ਚਾਹੁੰਦਾ ਕਿ ਤੁਸੀਂ ਮੈਨੂੰ ਪੁੱਛਿਆ ਮੇਰੀ ਆਰਟ ਬਾਰੇ, ਉਹ sikhtunes.com ਹੈਗੀ ਹੈ, ਬਟ ਮੈਂ ਚਾਹੁੰਦਾ ਕਿ ਤੁਸੀਂ ਹੋਰ ਆਰਟਿਸਟ ਦੀ ਹੌਸਲਾ ਅਫਜ਼ਾਈ ਤੇ ਸਪੋਰਟ ਕਰੋ। ਜੀ ਜੀ, ਬਹੁਤ ਵਧੀਆ ਵਿਚਾਰ। ਤੇ ਤੁਹਾਡਾ ਹੁਣ ਆਪਣੇ ਫਿਊਚਰ ਪਲਾਨਸ ਜਿਵੇਂ ਹੁੰਦੇ ਨੇ ਸਾਰੇ ਦੇ, ਤੁਸੀਂ ਅੱਗੇ ਕਿਵੇਂ ਤੁਸੀਂ ਅੱਗੇ ਵਧਣਾ ਚਾਹੁੰਦੇ ਹੋ, ਐਂਡ ਕੀ ਚੇਂਜਸ ਲਿਆਉਣਾ ਚਾਹੁੰਦੇ ਹੋ ਆਪਣੀ ਜਰਨੀ? ਕੋਵਿਡ-19 ਨੇ ਥੋੜੇ ਪਲਾਨ ਥੋੜੇ ਸਾਰੇ ਦੇ ਹਿਲਾ ਕੇ ਰੱਖਿਆ। ਮੇਰਾ ਕੰਮ ਹੈਗਾ ਟਰੈਵਲ ਕਰਨ ਦਾ। ਮੈਂ ਹਰ ਮਹੀਨੇ, ਹਰ ਹਫਤੇ ਜਹਾਜ਼ ਲਾ ਕੇ ਅਮਰੀਕਾ ਦੇ, ਕਦੀ ਨਾਰਥ ਵੈਸਟ, ਕਦੀ ਸਾਊਥ ਵੈਸਟ ਕੈਲੀਫੋਰਨੀਆ, ਸਿਆਟਲ, ਹਰ ਪਾਸੇ ਜਾਂਦਾ ਹੁੰਦਾ ਸੀ। ਮੇਰੇ ਪਲਾਨ ਸੀਗੇ ਮਾਰਚ, ਅਪ੍ਰੈਲ, ਮਈ, ਜੂਨ, ਜੁਲਾਈ, ਤਾਂ ਸਾਰੇ ਕੈਂਸਲ ਹੋਏ ਨੇ। ਇਸ ਵੇਲੇ ਮੈਂ ਵਾਹਿਗੁਰੂ। ਨਿਊਯਾਰਕ ਸਿਟੀ ਦੇ ਵਿੱਚ ਹੈਲਥ ਡਿਪਾਰਟਮੈਂਟ ਦੇ ਨਾਲ ਕੰਮ ਕਰ ਰਿਹਾ, ਜਿਹੜਾ ਕੋਵਿਡ ਦੇ ਨਾਲ ਮੇਰੇ ਸ਼ਹਿਰ ਸਭ ਤੋਂ ਜ਼ਿਆਦਾ ਲੋਕੀ ਮਰੇ ਨੇ ਕੋਵਿਡ ਕਰਕੇ, ਆਲਮੋਸਟ 25,000। ਸੋ ਮੈਂ ਉਹਨਾਂ ਨਾਲ ਇਸ ਵੇਲੇ ਕੰਮ ਲੱਗਾ ਹੋਇਆ। ਮੈਂ ਇੱਕ ਗਰੁੱਪ ਹੈਗਾ ਯੂਨਾਈਟਿਡ ਸਿੱਖਸ, ਜਿਹੜੇ ਕਿ ਬਹੁਤ ਸੇਵਾ ਕਰ ਰਹੇ ਨੇ, ਅਮਰੀਕਾ ਦੇ ਵਿੱਚ ਹੈਗੇ ਨੇ, ਇੰਡੀਆ ਵੀ ਸੇਵਾ ਕਰਦੇ ਨੇ, ਕੋਵਿਡ-19 ਦੀ ਜਿਹੜੀ ਸੇਵਾ। ਸੋ ਇਸ ਵੇਲੇ ਮੇਰੀ ਸੇਵਾ ਸਾਰੀ ਕੋਵਿਡ-19 ਦੀ ਲੱਗੀ ਹੋਈ ਹੈ। ਬਟ ਮੈਂ ਚਾਹੁੰਦਾ ਹਾਂ ਇੱਕ ਵਾਰੀ ਕੋਵਿਡ-19 ਜਾਂਦੀ ਹੈ, ਗੁਰੂ ਸਾਹਿਬ ਦੇ ਨਾਲ ਅਰਦਾਸ ਹੈ ਵੀ ਇਹਨੂੰ ਪਾਸੇ ਕਰੋ ਜਲਦੀ। ਮੈਂ ਵਾਪਸ ਸਕੂਲਾਂ ਦੇ ਵਿੱਚ, ਕੰਪਨੀਆਂ ਦੇ ਵਿੱਚ ਜਾ ਕੇ ਜਿਹੜਾ ਡਾਇਵਰਸਿਟੀ, ਇਨਕਲੂਜਨ, ਐਕੁਇਟੀ ਹੈਗਾ, ਮੈਂ ਉਹ ਕੰਮ ਦੁਬਾਰਾ ਜ਼ਰੂਰ ਸ਼ੁਰੂ ਕਰਨਾ ਚਾਹੁੰਦਾ ਜੀ। ਮੇਰੀ ਤਾਂ ਕੋਸ਼ਿਸ਼ ਹੈਗੀ ਹੈ ਕਿ ਗੁਰੂ ਸਾਹਿਬ ਮੇਰੇ ਕੋਲ ਇਹ ਸੇਵਾ ਲੈਂਦੇ ਰਹਿਣ, ਬਿਕੋਜ਼ ਇਹ ਜਿਹੜਾ ਮੈਸੇਜ ਹੈ ਡਾਇਵਰਸਿਟੀ, ਇਨਕਲੂਜਨ, ਐਕੁਇਟੀ ਦਾ ਬਹੁਤ ਜ਼ਰੂਰੀ ਹੈਗਾ।
ਮੈਂ ਕੁਝ ਕਿਤਾਬਾਂ ਵੀ ਲਿਖਣਾ ਚਾਹੁੰਦਾ ਹਾਂ। ਮੈਂ ਹੋਰ ਆਰਟਿਸਟ ਨੂੰ ਸਪੋਰਟ ਕਰਨਾ ਚਾਹੁੰਦਾ, ਜੇ ਸੇਵਾ ਮਿਲੀ ਤੇ ਜੇ ਫਾਊਂਡੇਸ਼ਨਸ ਖੜੀ ਕਰਨਾ ਚਾਹੁੰਦਾ ਕਿ ਸਾਡੇ ਮੇਰੇ ਇਸ ਜੀਵਨ ਮੁੱਕਣ ਤੋਂ ਪਹਿਲਾਂ ਐਟਲੀਸਟ ਕੁਝ ਇਹੋ ਜਿਹੇ ਕੰਮ ਕਰ ਸਕੀਏ, ਜਿਹੜੀ ਇੱਕ ਲੈਗੇਸੀ ਹੁੰਦੀ ਹੈ ਨਾ ਕਿ ਇੰਸਟੀਟਿਊਸ਼ਨ ਖੜੀ ਕਰ ਸਕੀਏ, ਉਹ ਮੈਂ ਚਾਹੁੰਦਾ। ਜੀ। ਮੇਕਿੰਗ ਕਰਨਾ ਚਾਹੁੰਦਾ, ਕੁਝ ਐਨੀਮੇਸ਼ਨਸ ਹੈਗੀਆਂ ਨੇ, ਕੰਮ ਜੀ ਕਈ ਹੈਗੇ ਨੇ, ਬਟ ਮੇਨ ਜਿਹੜਾ ਹੈਗਾ ਮੈਂ ਵਾਪਸ ਜਾਣਾ ਚਾਹੁੰਦਾ ਤਾਂ ਕਿ ਸਕੂਲ ਮੈਨੂੰ ਸਭ ਤੋਂ ਜਿਹੜਾ ਮੇਰਾ, ਜੇ ਤੁਸੀਂ ਮੈਨੂੰ ਪੁੱਛੋ ਨਾ ਵਿਸ਼ਵ ਜੀ ਤੁਹਾਨੂੰ ਕਿਹੜਾ ਸਭ ਤੋਂ ਵਧੀਆ ਕੰਮ ਲੱਗਦਾ ਹੈ, ਉਹ ਹੈਗਾ ਸਕੂਲਾਂ ਜਾ ਕੇ ਬੱਚਿਆਂ ਨਾਲ ਕੰਮ ਕਰਨਾ। ਜਿਹੜੇ ਸਭ ਤੋਂ ਛੋਟੇ ਬੱਚੇ ਹੁੰਦੇ ਨੇ, ਉਹ ਸਭ ਤੋਂ ਉਹਨਾਂ ਨੇ ਹਾਲੇ ਚੀਜ਼ਾਂ, ਉਹਨਾਂ ਨੇ ਭੇਦਭਾਵ ਸਿੱਖਿਆ ਨਹੀਂ ਹੈਗਾ। ਉਹ ਮੈਨੂੰ ਦੇਖਦੇ ਨੇ, ਜੀ। ਉਹ ਨਾ ਕੀ ਹੁੰਦਾ, ਮੈਨੂੰ ਦੇਖਦੇ ਨੇ, ਉਹਨਾਂ ਨੂੰ ਮੇਰੀ ਦਸਤਾਰ ਨਜ਼ਰ ਆਉਂਦੀ ਹੈ, ਉਹਨਾਂ ਨੂੰ ਦਾੜੀ ਨਜ਼ਰ ਆਉਂਦੀ ਹੈ, ਬਟ ਉਹ ਇਹ ਨਹੀਂ ਕਹਿੰਦੇ ਤੂੰ ਬੇਗਾਨਾ ਆ। ਉਹ ਮੈਨੂੰ ਪੁੱਛਦੇ ਨੇ ਸਵਾਲ, ਇਹ ਕੀ ਆ ਕੀ ਆ? ਤੇ ਉਹ हाँ जी, ਕਹਿੰਦੇ बिल्कुल। ਬਈ ਯਾਰ ਤੂੰ ਤਾਂ ਉਹ ਮੈਨੂੰ ਜੱਫੀਆਂ ਪਾਉਂਦੇ ਨੇ। ਉਹ ਉਹਨਾਂ ਨੂੰ ਕਹਾਣੀ ਨਾ ਵੀ ਦੱਸੋ, ਕਹਿੰਦੇ ਨੇ ਇਹ ਤਾਂ ਬੜਾ ਇੰਟਰਸਟਿੰਗ ਬੰਦਾ ਆ ਗਿਆ ਹੈ। ਜਦੋਂ ਬੱਚੇ ਕੀ ਹੁੰਦਾ ਹੈ 7ਵੀਂ 8ਵੀਂ 9ਵੀਂ ਤੱਕ ਜਾਂਦੇ ਨੇ, ਫਿਰ ਉਹਨਾਂ ਨੇ ਸਿੱਖ ਲਿਆ ਹੁੰਦਾ ਹੈ, ਫਿਰ ਉਹ ਸ਼ੁਰੂ ਕਰ ਦਿੰਦੇ, ਹਾਲਾਂਕਿ ਉਹ ਵੀ ਚੰਗੇ ਬੱਚੇ ਨੇ। ਬਟ ਇਸ ਕਰਕੇ ਮੈਂ ਤਾਂ ਚਾਹਾਂਗਾ ਮੇਰਾ ਸਾਰਾ ਜੋ ਜੀਵਨ ਗੁਰੂ ਸਾਹਿਬ ਸੇਵਾ ਲੈਣਾ, ਬੱਚਿਆਂ ਦੇ ਨਾਲ ਸੇਵਾ ਲੈ ਲੈਣ। ਮੈਂ ਉਹ ਚਾਹੁੰਦਾ ਬਿਕੋਜ਼ ਉਹ ਬੱਚੇ ਰੱਬ ਦੇ ਨਾਲ ਨੇੜੇ ਨੇ, ਤੇ ਉਹ ਫਿਰ ਮੈਨੂੰ ਵੀ ਨਾ ਇੱਕ ਹੋਪ ਦਿੰਦੇ ਨੇ ਕਿ जी, ਆਪਾਂ बिल्कुल। ਸਾਰੇ ਗੁਰੂ ਸਾਹਿਬ ਨੇ ਸਾਫ਼ ਭੇਜੇ ਸੀ, ਤੇ ਅਸੀਂ ਡਿਸਕ੍ਰਿਮੀਨੇਸ਼ਨ ਸਿੱਖਦੇ ਆ। ਸੇ ਹੁਣ ਉਹਨਾਂ ਨੂੰ ਅਸੀਂ ਕਿੱਦਾਂ ਡਿਸਕ੍ਰਿਮੀਨੇਸ਼ਨ ਨੂੰ ਕੱਢਣਾ ਬਾਹਰ ਐਜੂਕੇਸ਼ਨ ਦੇ ਰਾਹੀਂ। ਸੋ ਜੋ ਇਸ ਵੇਲੇ ਅਸੀਂ ਕਰ ਰਹੇ ਹਾਂ, ਅਸੀਂ ਡਿਸਕ੍ਰਿਮੀਨੇਸ਼ਨ ਸਿੱਖਦੇ ਆ, ਤੇ ਅਸੀਂ ਇਹ ਵੀ ਸਿੱਖਣਾ ਕਿ ਡਿਸਕ੍ਰਿਮੀਨੇਸ਼ਨ ਕੱਢੀਏ ਕਿੱਦਾਂ। ਸੋ जी। ਤੇ ਉਮੀਦ ਹੈ ਜੀ ਗੁਰੂ ਸਾਹਿਬ ਉਹ ਸੇਵਾ ਲਾਣ, ਬੱਚਿਆਂ ਦੇ ਨਾਲ ਲਗਾਏ ਰੱਖਣ, ਤਾਂ ਕਿ ਮੈਂ ਜਿਹੜੇ ਉਹ ਬੱਚੇ ਰੂਪੀ ਰੱਬ ਦੇ ਰੂਪ ਹੈਗੇ ਨੇ, ਉਹਨਾਂ ਨਾਲ ਮੈਂ ਲੱਗ ਕੇ ਇਹ ਸੇਵਾ ਲੱਗ ਕਰਾਂ। जी, जी, इट्स वेरी इंस्पिरेशनल। ਤੇ ਵੀਰ ਜੀ, ਐਟ ਦੀ ਲਾਸਟ, ਜੋ ਸਾਡੀ ਸੰਗਤਾਂ ਹੈਗੀਆਂ ਨੇ, ਵਾਟ ਮੈਸੇਜ ਡੂ ਯੂ ਵਾਂਟ ਟੂ ਗਿਵ ਟੂ ਆਰ ਸੰਗਤ ਐਂਡ ਦ ਯੂਥ? ਮੈਂ ਜੀ ਸਭ ਤੋਂ ਵੱਡਾ ਇਹ ਮੈਂ ਕਹਾਂਗਾ, ਜਿਹੜੇ ਯੂਥ ਦੇਖ ਰਹੇ ਨੇ, ਤੁਸੀਂ ਸਿੱਖੀ ਨਿਭਾਉਣ ਦੀ ਜੋ ਕੋਸ਼ਿਸ਼ ਕਰ ਰਹੇ ਹੈਗੇ ਹੋ, ਸਿੱਖੀ ਸੌਖੀ ਵੀ ਹੈ, ਔਖੀ ਵੀ ਹੈ। ਜੇ ਡਾਊਟਸ ਆਉਂਦੇ ਨੇ ਨਾ ਤੁਹਾਡੇ ਕੋਲ, ਉਹਨਾਂ ਡਾਊਟਸ ਤੋਂ ਭੱਜਿਓ ਨਾ। ਮੈਂ ਤਾਂ ਸਿੱਖੀ ਛੱਡੀ ਹੈ, ਕੇਸ ਕਤਲ ਸਾਰਾ ਕੁਝ ਕੀਤਾ ਹੈ, ਬੜੇ ਲੰਬੇ ਅਜੀਬ ਰਸਤਿਆਂ ਚੋਂ ਆਇਆ ਹੈਗਾ। ਜੇ ਮੈਂ ਇੱਕ ਮੇਨ ਮੈਸੇਜ ਹੈਗਾ ਨਾ, ਜੇ ਡਾਊਟਸ ਹੈਗੇ ਨੇ, ਤੇ ਤੁਹਾਨੂੰ ਜੇ ਕਈ ਵਾਰ ਲੋਕੀ ਕਹਿੰਦੇ ਨੇ ਉਹ ਨਹੀਂ ਨਹੀਂ ਇਹੋ ਜਿਹੇ ਸਵਾਲ ਨਾ ਕਰ, हाँ जी। ਮੈਂ ਤੁਹਾਨੂੰ ਦੱਸ ਰਿਹਾ, ਚਿੰਤਾ ਨਾ ਕਰੋ। ਸਾਡੇ ਪਹਿਲੇ ਪਾਤਸ਼ਾਹ ਨੇ ਸਾਰੀ ਉਮਰ ਸਵਾਲ ਹੀ ਪੁੱਛੇ ਨੇ, ਕੰਟਰਡਿਕਸ਼ਨ ਵਾਹਿਗੁਰੂ। ਨੇ ਲੋਕਾਂ ਦੀ, ਉਹਨਾਂ ਦਾ ਜੀਵਨ ਹੀ, ਉਹਨਾਂ ਜੀ। ਨੇ ਮੇਨ ਮੈਸੇਜ ਗੁਰੂ ਨਾਨਕ ਪਾਤਸ਼ਾਹ ਦਾ ਹੈਗਾ, ਸਵਾਲ ਪੁੱਛੋ। ਜੇ ਤੁਹਾਨੂੰ ਲੱਗਦਾ ਸਵਾਲ ਪੁੱਛਣਾ ਕਿ ਵੀ ਅਸੀਂ ਕੇਸ ਕਿਉਂ ਰੱਖਦੇ ਹਾਂ, ਸਭ ਤੋਂ ਵਧੀਆ ਸਵਾਲ ਇਸ ਵੇਲੇ ਸਿੱਖ ਕੌਮ ਦੇ ਵਿੱਚ ਇਹੀ ਹੈਗਾ ਕਿ ਅਸੀਂ ਕੇਸ ਕਿਉਂ ਰੱਖੇ ਨੇ। ਮੈਨੂੰ ਤਾਂ 30 35 ਸਾਲ ਲੱਗ ਗਏ ਸੀ ਇਹੀ ਜਵਾਬ ਲੱਭਣ ਦੇ ਵਿੱਚ ਆਪਣੇ ਲਈ, ਕਿ ਅਸੀਂ ਕੇਸ ਕਿਉਂ ਰੱਖਦੇ ਹਾਂ। ਔਰ ਮੇਰਾ ਉਹ ਸਿੰਪਲ ਜਵਾਬ ਇਹ ਹੈ ਕਿ ਦੇਖੋ ਜੀ, ਮੈਂ ਬਾਣੀ ਨਹੀਂ ਕੋਟ ਕਰ ਸਕਦਾ, ਮੇਰੇ ਕੋਲ ਇੰਨੀ ਸਿਮਰਤੀ ਨਹੀਂ ਹੈਗੀ ਹੈ। ਮੈਂ ਤਾਂ ਇੰਨਾ ਹੀ ਕਹਾਂਗਾ ਕਿ ਮੇਰਾ ਪ੍ਰੇਮ ਲੱਗ ਗਿਆ, ਤੇ ਮੇਰੇ ਗੁਰੂਆਂ ਨੇ ਸਰੂਪ ਸਾਜੇ ਨੇ, ਮੈਂ ਵੀ ਉਹਨਾਂ ਦੇ ਲੜ ਲੱਗਾ, ਮੈਂ ਵੀ ਸਰੂਪ ਸਾਜੇ। ਮੈਂ ਇਸ ਤੋਂ ਹੋਰ ਕੋਈ ਜਵਾਬ ਨਹੀਂ ਦੇ ਸਕਦਾ। ਜੇ ਡਾਊਟਸ ਆਉਂਦੇ ਨੇ, ਡਾਊਟਸ ਤੋਂ ਭੱਜੇ ਨਾ, ਉਹਨਾਂ ਡਾਊਟਾਂ ਦੇ ਸਵਾਲ ਲੱਭੋ। ਬਿਕੋਜ਼ ਜੇ ਤੁਸੀਂ ਸਵਾਲ ਨਹੀਂ ਲੱਭੋਗੇ, ਇੱਕ ਦਿਨ ਫਿਊਚਰ ਦੇ ਵਿੱਚ ਜਾ ਕੇ ਉਹ ਡਾਊਟ ਕਰਕੇ ਸਿੱਖੀ ਛੱਡ ਦੋਗੇ। ਬਦਕਿਸਮਤੀ ਸਿੱਖੀ ਦੀ ਨਹੀਂ ਹੈ ਕਿ ਤੁਸੀਂ ਸਿੱਖੀ ਛੱਡੀ ਹੈ, ਬਦਕਿਸਮਤੀ ਤੁਹਾਡੀ ਹੋਏਗੀ ਕਿ ਤੁਸੀਂ ਸਿੱਖੀ ਛੱਡ ਕੇ ਹੈਗੇ ਹੋ। ਸਿੱਖੀ ਡਜ਼ ਨਾਟ ਕੇਅਰ। ਸਿੱਖੀ ਇੱਕ ਓਂਕਾਰ ਜਿਹੜੀ ਜੋਤ ਹੈਗੀ ਹੈ ਵਾਹਿਗੁਰੂ, ਉਹ ਕੇਅਰ ਨਹੀਂ ਕਰਦੇ ਇਨ ਦੈਟ ਸੈਂਸ। ਨੁਕਸਾਨ ਸਾਡਾ ਆ ਜੇ ਅਸੀਂ ਛੱਡਦੇ ਹਾਂ। ਗੁਰੂ ਸਾਹਿਬ ਨੇ ਤਾਂ ਸਾਰਿਆਂ ਦੀ ਦੇਖਭਾਲ ਕਰਨੀ ਹੈ। ਦੁਨੀਆ ਦੇ ਜਿਹੜੇ ਸਭ ਤੋਂ, ਜਿਨ੍ਹਾਂ ਨੂੰ ਅਸੀਂ ਕਹਿੰਦੇ ਨਾ ਗੰਦੇ ਇਨਸਾਨ ਨੇ, ਗੁਰੂ ਸਾਹਿਬ ਨੇ ਤਾਂ ਉਹਨਾਂ ਦੀ ਵੀ ਕਰਨੀ ਆ। ਅਸੀਂ ਹੈਗੇ ਆ ਕਿ ਅਸੀਂ ਜੇ ਡਾਊਟ ਆਉਂਦੇ ਨੇ ਨਾ, ਕੋਸ਼ਿਸ਼ ਕਰੋ ਕਿਤਾਬਾਂ ਦੇ ਵਿੱਚ ਜਿਹੜੇ ਬਜ਼ੁਰਗ ਨੇ ਉਹਨਾਂ ਨਾਲ ਕਿਸੇ ਤਰ੍ਹਾਂ ਲੱਗ ਕੇ। ਔਰ ਕਈ ਵਾਰੀ ਤੁਹਾਨੂੰ, ਮੈਂ ਬੜੀ ਜ਼ਰੂਰੀ ਗੱਲ ਕਹਿ ਰਿਹਾ, ਕਈ ਲੋਕਾਂ ਨੂੰ ਪਸੰਦ ਨਹੀਂ ਆਏਗੀ ਇਹ ਗੱਲ, ਕਈ ਵਾਰੀ ਤੁਹਾਨੂੰ ਜਵਾਬ ਸਿੱਖੀ ਧਰਮ ਤੋਂ ਬਾਹਰ ਮਿਲਣਗੇ। ਮੈਨੂੰ ਕਈ ਮੇਰੇ ਜਿਹੜੇ ਡਾਊਟਸ ਦੇ ਜਵਾਬ ਬੁੱਧ ਧਰਮ ਦੇ ਵਿੱਚ ਮਿਲੇ ਸੀਗੇ। ਕਈ ਵਾਰ ਤਾਂ ਤੁਹਾਨੂੰ ਜਵਾਬ ਧਰਮ ਤੋਂ ਬਾਹਰ ਮਿਲ ਜਾਣਗੇ। ਸੋ ਉਹ ਵੀ ਗੁਰੂ ਸਾਹਿਬ ਨੇ ਸਾਰੀ ਸ੍ਰਿਸ਼ਟੀ ਸਜਾਈ ਹੈਗੀ ਹੈ। ਜੇ ਤੁਹਾਨੂੰ ਮੈਸੇਜ ਸਿੱਖੀ ਤੋਂ ਬਾਹਰ ਮਿਲ ਰਿਹਾ, ਉਹ ਵੀ ਗੁਰੂ ਸਾਹਿਬ ਦਾ ਮੈਸੇਜ ਹੈਗਾ। ਸੋ ਜੀ। ਆਪਣੇ ਡਾਊਟਸ ਨੂੰ ਨਾ ਭੱਜਿਓ ਨਾ, ਸੰਭਾਲ ਕੇ ਰੱਖੋ, ਉਹਨਾਂ ਦੇ ਜਵਾਬ ਲੱਭੋ, ਤੇ ਦ੍ਰਿੜ ਲੱਗੇ ਰਹੋ। ਤੇ ਜੇ ਮੈਂ ਇੱਕ ਹੋਰ ਚੀਜ਼ ਕਵਾਂਗਾ, ਸਾਡਾ ਇਤਿਹਾਸ ਪੜ੍ਹੋ। ਮੈਨੂੰ ਪਤਾ ਜ਼ਿਆਦਾ ਕਿਤਾਬਾਂ ਨਹੀਂ ਹੈਗੀਆਂ, ਬਟ ਜਿੰਨੀ ਕਿਤਾਬਾਂ ਮਿਲ ਸਕਦੀਆਂ ਨੇ, ਆਨਲਾਈਨ ਵੀ ਹੈਗੀਆਂ। ਸਾਡਾ ਇਤਿਹਾਸ ਬੜਾ ਇੰਸਪੀਰੇਸ਼ਨਲ ਹੈਗਾ। ਉੱਥੇ ਤਾਂ ਇੰਨੀ ਸਿੰਘਣੀਆਂ ਨੇ, ਇੰਨੇ ਬੱਚੇ ਨੇ, ਇੰਨੇ ਸਿੰਘ ਹੋਏ ਨੇ, ਇੰਨੀ ਕਹਾਣੀਆਂ ਨੇ। ਕੋਈ ਇੱਕ ਕਹਾਣੀ ਨੂੰ ਪੜ੍ਹ ਕੇ ਨਾ ਉਹਨੂੰ ਜੋੜ ਕੇ ਰੱਖ ਲਓ। ਮੇਰੇ ਲਈ ਭਾਈ ਕਨਈਆ ਨੇ, ਬਟ ਇੰਨੀਆਂ ਨੇ, ਮਾਈ ਭਾਗੋ ਹੋਏ ਨੇ।
ਬਟ ਅਸੀਂ ਇੱਕ ਹੋਰ ਹੈਗੀ ਹੈ, ਮੈਂ ਜ਼ਰੂਰੀ ਗੱਲ ਕਰਨਾ ਚਾਹੁੰਦਾ, ਸਾਡੇ ਅਸੀਂ ਇਤਿਹਾਸ ਦੇ ਵਿੱਚ ਬੰਦਿਆਂ ਦੀ ਗੱਲ ਜ਼ਿਆਦਾ ਕਰਦੇ ਹਾਂ, ਅਸੀਂ ਸਿੰਘਣੀਆਂ ਦੀ ਗੱਲ ਘੱਟ ਕਰਦੇ ਹਾਂ। ਸਾਡੀ ਜੀ। ਕੌਮ ਜੇ ਸਿੰਘਾਂ ਨੇ ਸ਼ਹੀਦੀਆਂ ਦਿੱਤੀਆਂ ਨੇ, ਜੇ ਸਾਡੇ ਗੁਰੂਆਂ ਨੇ ਜੰਗਾਂ ਲੜੀਆਂ ਨੇ, ਉਹ ਇਸ ਕਰਕੇ ਉਹਨਾਂ ਕੋਲ ਸਿੰਘਣੀਆਂ ਦਾ ਸਪੋਰਟ ਸੀ। ਉਸ ਸਪੋਰਟ ਤੋਂ ਬਗੈਰ ਅਸੀਂ ਇਹ ਕੰਮ ਨਹੀਂ ਕਰ ਸਕਦੇ ਸੀ, ਬਿਕੋਜ਼ ਉਹਨਾਂ ਨੇ ਸਾਡੇ ਘਰ ਸੰਭਾਲੇ ਨੇ, ਉਹਨਾਂ ਨੇ ਸਾਨੂੰ ਰੋਟੀਆਂ ਖਵਾਈਆਂ ਨੇ, ਉਹਨਾਂ ਨੇ ਜੰਗਾਂ ਵੀ ਲੜੀਆਂ ਨੇ। ਸਿੰਘਣੀਆਂ ਜੀ। ਬੰਦਿਆਂ ਨਾਲੋਂ ਜ਼ਿਆਦਾ ਸਟਰੋਂਗ ਹੁੰਦੀਆਂ ਨੇ। ਮੇਰੇ ਮੁਤਾਬਿਕ ਤਾਂ ਜਨਾਨੀਆਂ ਬੰਦਿਆਂ ਨਾਲੋਂ ਜ਼ਿਆਦਾ ਸਟਰੋਂਗ ਹੁੰਦੀਆਂ ਨੇ, ਬਿਕੋਜ਼ ਉਹਨਾਂ ਨੇ ਡਿਸਕ੍ਰਿਮੀਨੇਸ਼ਨ ਬੰਦਿਆਂ ਨਾਲੋਂ ਜ਼ਿਆਦਾ ਦੇਖੀ ਹੈ, ਉਹ ਬੰਦਿਆਂ ਦੇ ਹੱਥੋਂ ਦੇਖੀ ਹੈ। ਉਹਦੇ ਬਜਾਏ ਬੱਚਿਆਂ ਨੂੰ ਪਾਲਦੇ ਨੇ, ਸਾਡੇ ਘਰਾਂ ਨੂੰ ਸੰਭਾਲਦੇ ਨੇ। ਸੋ ਆਪਣੀ ਜਿਹੜੇ ਤੁਸੀਂ ਜੇ ਕੁੜੀਆਂ ਇਹ ਮੈਸੇਜ ਸੁਣ ਰਹੇ ਹੋ, ਮੈਂ ਤੁਹਾਡੇ ਲਈ ਇਹ ਗੱਲ ਕਰ ਰਿਹਾ, ਤੁਸੀਂ ਮੁੰਡਿਆਂ ਨਾਲੋਂ ਜ਼ਿਆਦਾ ਸਟਰੋਂਗ ਹੈਗੇ ਹੋ। ਤੇ ਤੁਹਾਨੂੰ ਜੇ ਕੋਈ ਤੁਹਾਡੇ ਤੇ ਕੋਈ ਜ਼ਾਤੀ ਕਰਦਾ ਹੈ ਨਾ, ਉਹਨੂੰ ਮੰਨਿਓ ਨਾ, ਉਹਨੂੰ ਤੁਸੀਂ ਉਹਦੇ ਨਾਲ ਲੜਨਾ, ਉਹਨੂੰ ਦੱਸੋ ਲੋਕਾਂ ਨੂੰ, ਉਹਨੂੰ ਆਪਣੇ ਦਿਲ ਦੇ ਵਿੱਚ ਨਾ ਰੱਖਿਓ। ਜੇ ਲੋਕੀ ਨਹੀਂ ਸੁਣਦੇ ਨੇ, ਉਹ ਉਹਨਾਂ ਦੀ ਪ੍ਰੋਬਲਮ ਹੈਗੀ, ਉਹ ਪੰਜਾਬੀਅਤ ਦੀ ਪ੍ਰੋਬਲਮ ਹੈਗੀ ਹੈ, ਉਹ ਸਿੱਖੀ ਦੀ ਪ੍ਰੋਬਲਮ ਨਹੀਂ ਹੈਗੀ ਹੈ। ਸੋ ਬੀ ਓਨੈਸਟ, ਜੇ ਤੁਹਾਡੇ ਨਾਲ ਡਿਸਕ੍ਰਿਮੀਨੇਸ਼ਨ ਹੋ ਰਹੀ ਹੈ, ਤੁਹਾਡੇ ਨਾਲ ਜ਼ਾਤੀ ਹੋ ਰਹੀ ਹੈ, ਉਹਨੂੰ ਬਾਹਰ ਕੱਢੋ। ਜੇ ਨਹੀਂ ਲੋਕੀ ਸੁਣਦੇ ਨੇ, ਲੱਭੋ ਕੋਈ ਹੋਰ ਉਹਨੂੰ ਕਰਨ ਨੂੰ, ਬਟ ਸਿੱਖੀ ਨੂੰ ਨਾ ਛੱਡਿਓ। ਇਹ ਕਮਜ਼ੋਰੀ ਸਿੱਖੀ ਦੀ ਨਹੀਂ ਕਿ ਤੁਹਾਡੇ ਲੋਕੀ ਸੁਣ ਨਹੀਂ ਰਹੇ ਨੇ, ਉਹ ਕਮਜ਼ੋਰੀ ਪੰਜਾਬੀਆਂ ਦੀ ਹੈਗੀ ਹੈ, ਉਹ ਕਮਜ਼ੋਰੀ ਦੇਸੀਆਂ ਦੀ ਹੈ, ਉਹ ਅਮਰੀਕਨਾਂ ਦੀ ਆ। ਸਿੱਖੀ ਦਾ ਬੜੀ ਪਿਆਰੀ ਚੀਜ਼ ਹੈਗੀ ਹੈ, ਅਸੀਂ ਨਿਭਾ ਨਹੀਂ ਰਹੇ ਸਿੱਖੀ ਨੂੰ। ਸੋ ਸਿੱਖੀ ਨੂੰ ਨਾ ਛੱਡਿਓ। ਜੇ ਆਪਣੀ ਫੈਮਿਲੀ ਨੂੰ ਛੱਡਣਾ ਚਾਹੁੰਦੇ ਹੋ, ਇਫ ਦੈਟ ਇਜ਼ ਦ ਕੇਸ, ਜੇ ਪੰਜਾਬੀਅਤ ਨੂੰ ਛੱਡਣਾ ਚਾਹੁੰਦੇ ਹੋ, ਜੇ ਦੇਸੀ ਕਲਚਰ ਨੂੰ ਛੱਡਣਾ ਚਾਹੁੰਦੇ ਹੋ, ਬਿਕੋਜ਼ ਉਹਦੇ ਵਿੱਚ ਕਈ ਗਲਤ ਚੀਜ਼ਾਂ ਨੇ, ਛੱਡ ਦਿਓ। ਬਟ ਜਿਹੜੀ ਸਿੱਖੀ ਹੈ, ਸਿੱਖੀ ਦੇ ਵਿੱਚ ਸਿੱਖੀ ਦਾ ਇੱਕ ਇਹੋ ਜਿਹੀ ਚੀਜ਼ ਹੈ, ਉਹਨੇ ਸਾਨੂੰ ਉਤਾਰਨਾ ਹੈਗਾ। ਸਿੱਖੀ ਦਾ ਫਿਰ ਆਪਣਾ ਮਾਰਗ ਲੱਭ ਲਓ, ਬਟ ਸਿੱਖੀ ਨੂੰ ਨਾ ਛੱਡਿਓ। ਮੇਰਾ ਇਹ ਔਰ ਜੀ। ਔਖੀ ਹੈਗੀ, ਆਈ ਨੋ ਮੈਂ ਕੁਝ ਚੀਜ਼ਾਂ ਇਹੋ ਜਿਹੀ ਕਹਿ ਰਹੀ ਹੈ ਜਿਹੜੀ ਕੁਝ ਲੋਕਾਂ ਨੂੰ ਤੱਤੀ ਲੱਗਣਗੀਆਂ। ਮੈਂ ਇਹੀ ਸਿੱਖਿਆ ਜੀ, ਸਿੱਖੀ ਜ਼ਬਰਦਸਤ ਚੀਜ਼ ਹੈਗੀ ਹੈ, ਬਟ ਸਿੱਖੀ ਨੂੰ ਕਦੀ ਕਨਫਿਊਜ਼ ਨਾ ਕਰੋ ਪੰਜਾਬੀਅਤ ਦੇ ਨਾਲ ਤੇ ਹੋਰ ਕਿਸੇ ਕਲਚਰ ਦੇ ਨਾਲ। ਸਿੱਖੀ ਇੱਕ ਆਪਣੀ ਚੀਜ਼ ਹੈ, ਜੋ ਪਿਆਰ ਹੈਗਾ, ਕੰਪੈਸ਼ਨ ਹੈਗਾ, ਦੈਟਸ ਦ ਮੇਨ ਮੈਸੇਜ। ਜੀ। ਵੀਰ ਜੀ, ਹੁਣ ਆਪਣੇ ਸੰਗਤਾਂ ਵੱਲੋਂ ਵੀ ਥੋੜੇ ਕੁਐਸਚਨਸ ਆਏ ਸੀਗੇ, ਤਾਂ ਉਹ ਆਪਾਂ ਥੋੜੇ ਸਾਂਝੇ ਕਰਾਂਗੇ। ਜ਼ਰੂਰ। ਸੋ ਹਾਂਜੀ, ਸੋ ਪੇਰੈਂਟ, ਜਾਂ ਬਜ਼ੁਰਗ ਬੱਚਿਆਂ ਦੇ ਜੀਵਨ ਦੇ ਵਿੱਚ ਕਿੱਦਾਂ ਸਪੋਰਟ ਕਰ ਸਕਦੇ ਨੇ, ਜਿਹੜੇ ਬੋਲੀ ਠੀਕ, ਬਹੁਤ ਵਧੀਆ ਸਵਾਲ ਹੈਗਾ ਜੀ, ਜੀ। ਹਰ ਜਗ੍ਹਾ ਹੁੰਦੇ ਨੇ। ਪਹਿਲਾ ਤਾਂ ਇਹ ਹੈਗਾ, ਆਪਣੇ ਬੱਚਿਆਂ ਨੂੰ ਬਾਰ-ਬਾਰ ਇਹ ਮੈਸੇਜ ਦਿਓ, ਪੁੱਤਰ ਪੁੱਤਰੀ, ਜੇ ਤੇਰੇ ਜੀਵਨ ਦੇ ਵਿੱਚ ਕੁਝ ਔਖੇ ਵੇਲੇ ਆ ਰਹੇ ਨੇ, ਤੈਨੂੰ ਕੋਈ ਤੰਗ ਕਰ ਰਿਹਾ ਹੈ, ਭਾਵੇਂ ਸਕੂਲ ਦੇ ਵਿੱਚ, ਸਕੂਲ ਬਾਹਰ ਵਿੱਚ, ਮੈਨੂੰ ਦੱਸ। ਮੈਂ ਤੈਨੂੰ ਜੱਜ ਨਹੀਂ ਕਰਨਾ, ਮੈਂ ਤੈਨੂੰ ਝਿੜਕਣਾ ਨਹੀਂ ਹੈਗਾ, ਪਲੀਜ਼ ਮੈਨੂੰ ਦੱਸੋ। ਤੁਸੀਂ ਆਪਣੇ ਬੱਚਿਆਂ ਦੇ ਨਾਲ ਯਾਰੀਆਂ ਪਾਣੀਆਂ, ਯਾਰੀਆਂ। ਮੇਰੇ ਕੀ ਹੋਇਆ ਸੀ, ਮੇਰੇ ਆਪਣੇ ਜੀਵਨ ਦੇ ਵਿੱਚ, ਮੇਰੇ ਮਾਂ-ਪਿਓ ਨੇ ਮੈਨੂੰ ਬਹੁਤ ਪਿਆਰ ਕੀਤਾ ਹੈਗਾ, ਬਟ ਸਾਡੀਆਂ ਯਾਰੀਆਂ ਨਹੀਂ ਸੀਗੀਆਂ, ਅਸੀਂ ਦੋਸਤ ਨਹੀਂ ਸੀਗੇ। ਜੀ। ਤੇ ਮੈਂ ਕਦੀ ਦੱਸਿਆ ਨਹੀਂ ਉਹਨਾਂ ਨੂੰ ਕਿ ਮੈਨੂੰ ਲੋਕੀ ਤੰਗ ਕਰਦੇ ਨੇ। ਉਹ ਤਾਂ 30 ਸਾਲ ਦੀ ਉਮਰ ਜਾ ਕੇ ਮੈਂ ਦੱਸਿਆ, ਉਹ ਵਿਚਾਰੇ ਉਹ ਤਾਂ ਰੋਂਦੇ ਨੇ ਹੁਣ, ਕਹਿੰਦੇ ਨੇ ਯਾਰ ਕਿਉਂ ਨਹੀਂ ਦੱਸਿਆ ਤੂੰ ਸਾਨੂੰ। ਸੋ ਆਪਣੇ ਜੀ। ਬੱਚਿਆਂ ਦੇ ਨਾਲ ਮਾਂ-ਪਿਓ, ਬਜ਼ੁਰਗ, ਤੁਸੀਂ ਯਾਰੀਆਂ ਪਾਣੀਆਂ ਨੇ, ਤਾਂ ਕਿ ਯਾਰਾਂ ਵੰਗਰ, ਆੜੀਆਂ ਵੰਗਰ ਤੁਹਾਨੂੰ ਬੱਚੇ ਆਪਣੇ ਚੰਗੇ ਵੇਲੇ ਵੀ ਦੱਸਣ ਤੇ ਮਾੜੇ ਵੇਲੇ ਵੀ ਦੱਸਣ। ਇਹ ਚੈਲੰਜ ਤੁਹਾਡਾ ਆ, ਐਜ਼ ਪੇਰੈਂਟਸ, ਐਜ਼ ਬਜ਼ੁਰਗ, ਕਿ ਤੁਸੀਂ ਉਹਨਾਂ ਨਾਲ ਬਗੈਰ ਜਜਮੈਂਟ ਦੇ, ਜੇ ਤੁਹਾਨੂੰ ਆ ਕੇ ਇੱਕ ਦਿਨ ਕਹਿੰਦੇ ਨੇ, ਹੁਣ ਜੇ ਤੁਹਾਨੂੰ ਤੁਹਾਡੀ ਧੀ ਆ ਕੇ ਕਹਿੰਦੀ ਜੀ, ਮੇਰੇ ਨਾਲ ਬੜਾ ਵੱਡਾ ਐਗਜ਼ਾਮਪਲ ਹੈ, ਮੈਂ ਤੁਹਾਨੂੰ ਇਸ ਵੇਲੇ ਦੱਸ ਰਿਹਾ, ਸਾਡੀ ਕਮਿਊਨਿਟੀ ਦੇ ਵਿੱਚ ਇਹੋ ਜਿਹੀ ਡਿਸਕਸ਼ਨ ਹੋ ਰਹੀਆਂ ਨੇ। ਤੁਹਾਡੀ ਧੀ ਤੁਹਾਨੂੰ ਆ ਕੇ ਕਹਿੰਦੀ ਹੈ, ਮੈਨੂੰ ਅੱਜ ਗੁਰਦੁਆਰਾ ਸਾਹਿਬ ਦੇ ਵਿੱਚ ਆ ਕੇ ਕਿਸੇ ਸਿੰਘ ਨੇ ਮੇਰੇ ਮੇਰੇ ਉੱਤੇ ਹੱਥ ਪਾਇਆ ਸੀ ਉਹਨੇ, ਔਰ ਬੜੀ ਬੜੀ ਜ਼ਬਰਦਸਤ ਵਾਹਿਗੁਰੂ। ਗੱਲ ਹੈਗੀ ਹੈ। ਹੁਣ ਉਹ ਵਿਚਾਰੇ ਨੂੰ ਸ਼ਰਮ ਆ ਰਹੀ ਹੈ, ਉਹ ਤੁਹਾਨੂੰ ਸ਼ਾਇਦ ਆ ਕੇ ਦੱਸੇ ਵੀ ਨਾ, ਬਿਕੋਜ਼ ਉਹਨੂੰ ਪਤਾ ਮੇਰੇ ਮਾਪਿਓ ਨੇ ਮੈਨੂੰ ਆ ਕੇ, ਉਹਨਾਂ ਨੇ ਤਾਂ ਮੈਨੂੰ ਜੱਜ ਕਰ ਦੇਣਾ ਆ। ਤੁਹਾਨੂੰ ਇਹੋ ਜਿਹੀ ਯਾਰੀਆਂ ਪਾਣੀਆਂ ਨੇ ਕਿ ਤੁਹਾਡੀ ਧੀ ਤੁਹਾਨੂੰ ਆ ਕੇ ਦੱਸ ਸਕੇ ਕਿ ਮੇਰੇ ਨਾਲ ਇਹ ਹੋਇਆ, ਫਿਰ ਤੁਸੀਂ ਉਹਨੂੰ ਸਪੋਰਟ ਦੇਣਾ। ਤੁਸੀਂ ਜਾ ਕੇ ਕੋਸ਼ਿਸ਼ ਕਰਨੀ ਕਿ ਹੋਇਆ ਕਿੱਦਾਂ, ਕੀ ਹੋਇਆ, ਉਹਦਾ ਤੁਸੀਂ ਫਾਈਂਡ ਆਊਟ ਕਰਨਾ, ਉਹਨੂੰ ਸਪੋਰਟ ਕਰਨਾ। ਸਾਡੀ ਇਸ ਵੇਲੇ ਨਿਊਯਾਰਕ, ਸਾਡੇ ਯੂਐਸ ਦੇ ਵਿੱਚ ਇਹੋ ਜਿਹੇ ਹਾਦਸੇ ਹੋ ਰਹੇ ਨੇ, ਜਿੱਥੇ ਕਿ ਗ੍ਰੰਥੀਆਂ ਨੇ ਸਾਡੀ ਧੀਆਂ ਦੇ ਹੱਥ ਪਾਏ ਹੋਏ ਨੇ, ਤੇ ਸਾਡੀ ਕਮਿਊਨਿਟੀ ਗੱਲ ਨਹੀਂ ਕਰਨਾ ਚਾਹੁੰਦੀ, ਉਹ ਡਿਫੈਂਡ ਕਰ ਰਹੀ ਉਸ ਗ੍ਰੰਥੀਆਂ ਨੂੰ। ਸੋ ਇਹ ਜਿਹੜੀ ਰਿਸਪੌਂਸਿਬਿਲਿਟੀ ਸਾਡੀ ਪੇਰੈਂਟਸ ਤੇ ਬਜ਼ੁਰਗਾਂ ਦੀ ਹੈਗੀ। ਜੀ। ਤੇ ਦੂਜਾ ਸਵਾਲ ਜੋ ਹੈਗਾ ਆ, ਸੋ ਉਹ ਲੋਕੀ ਜਿਹੜੇ ਮੇਰੇ ਨਾਲ ਡਿਸਐਗਰੀ ਕਰਦੇ ਨੇ, ਹਾਊ ਯੂ ਟੈਕਲ ਦਮ, ਬਹੁਤ ਹੈਗੇ ਨੇ ਜੀ। ਮੇਰੇ ਨਾਲ ਕਈ ਲੋਕੀ ਆਉਂਦੇ ਨੇ ਜੀ, ਕਹਿੰਦੇ ਨੇ, ਮੈਂ ਕਹਿੰਦਾ ਠੀਕ ਹੈ, ਉਹ ਇਹ ਮੈਂ ਅਮਰੀਕਾ ਰਹਿਣਾ, ਇੰਡੀਆ ਦੇ ਵਿੱਚ ਹੀ, ਉਹ ਤਾਂ ਸਾਡੇ ਫਰੀडम ਹੈਗੇ ਨੇ ਜੀ। ਤੁਸੀਂ ਜੇ ਮੇਰੇ ਨਾਲ ਡਿਸਐਗਰੀ ਕਰਦੇ ਹੋ, ਦੈਟਸ ਫਾਈਨ। ਮੈਂ ਤੁਸੀਂ, ਤੁਹਾਡੇ ਆਪਣੇ ਵਿਚਾਰ ਨੇ, ਮੇਰੇ ਆਪਣੇ ਵਿਚਾਰ ਹੈਗੇ ਨੇ, ਬਟ ਮੈਂ ਜੀ। ਕਈ ਨਾਲ ਰੀਜ਼ਨ ਕਰਦਾ ਹੈ, ਜੋ ਮੇਰੇ ਨਾਲ ਜੇ ਉਹਨਾਂ ਨੇ ਮੇਰੇ ਨਾਲ ਲੜਨਾ ਨਹੀਂ ਹੈਗਾ ਹੱਥੋਂ, ਮੈਂ ਕਹਿੰਦਾ ਠੀਕ ਹੈ, ਮੇਰੀ ਗੱਲ ਸੁਣਨਾ, ਮੈਂ ਵੀ ਤੁਹਾਡੀ ਗੱਲ ਸੁਣ ਲੈਣਾ ਆ।
ਤੇ ਮੈਂ ਕਈ ਵਾਰ ਰੀਜ਼ਨ ਕਰਦਾ ਹਾਂ, ਬਟ ਜੋ ਡਿਸਐਗਰੀ ਕਰਦੇ ਨੇ ਦੈਟਸ ਫਾਈਨ, ਉਹ ਆਪਣਾ ਜੀਵਨ ਜੀ ਲੈਣ, ਮੈਂ ਆਪਣਾ ਜੀ ਲੈਣ। ਬਟ ਇੱਕ ਜ਼ਰੂਰ ਹੈਗੀ ਹੈ, ਜੇ ਲੋਕੀ ਮੇਰੇ ਨਾਲ ਡਿਸਐਗਰੀ ਕਰਦੇ ਨੇ, ਮੈਂ ਸੋਚਦਾ ਉਹਦੇ ਬਾਰੇ, ਮੈਂ ਘਰ ਜਾ ਕੇ ਕਹਿੰਦਾ ਉਹਨਾਂ ਨੇ ਜਿਹੜੀ ਗੱਲ ਕੀਤੀ ਹੈ, ਕੁਝ ਉਹਦੇ ਵਿੱਚ ਸੱਚ ਹੈਗਾ, ਹੋ ਸਕਦਾ ਮੈਂ ਕੁਝ ਚੇਂਜ ਕਰਾਂ। ਸੋ ਕਦੀ ਇਹ ਨਾ ਕਰਿਓ ਕਿ ਕਿਸੇ ਨੇ ਡਿਸਐਗਰੀ ਕਰਤਾ, ਤੁਸੀਂ ਕਿਹਾ ਜੀ ਨਹੀਂ ਜੀ ਤੁਸੀਂ ਤਾਂ ਗਲਤ ਹੈਗੇ ਹੋ। ਕਈ ਵਾਰੀ ਜਿਹੜਾ ਬੰਦਾ ਤੁਹਾਡੇ ਨਾਲ ਡਿਸਐਗਰੀ ਕਰ ਰਿਹਾ, ਤੁਸੀਂ ਉਹਦੇ ਵਿੱਚੋਂ ਚੀਜ਼ਾਂ ਸਿੱਖ ਸਕਦੇ ਹੈਗੇ ਹੋ। ਸੋ ਜੀ ਡਿਸਐਗਰੀ ਭਾਵੇਂ ਉਹਦੇ ਬਾਰੇ ਸੋਚੋ ਘਰ ਜਾ ਕੇ, ਇਸ ਬੰਦੇ ਨੇ ਗੱਲ ਕਹੀ ਹੈ। ਕਈ ਵਾਰੀ ਕੀ ਹੁੰਦਾ, ਬੰਦਾ ਦੁਬਾਰਾ ਸੋਚਦਾ, ਕਹਿੰਦਾ ਉਹ ਯਾਰ ਇਹ ਤਾਂ ਸੱਚੀ ਗੱਲ ਹੈ, ਮੈਂ ਹੀ ਗਲਤ ਸੀਗਾ। ਤੇ ਜੇ ਤੁਹਾਨੂੰ ਲੱਗਦਾ ਜੀ ਬਿਲकुल ਗਲਤ ਸੀਗੇ, ਜਾ ਕੇ ਉਸ ਬੰਦੇ ਨੂੰ ਮਿਲੋ ਤੇ ਕਹੋ ਭੈਣ ਜੀ, ਭਾਈ ਸਾਹਿਬ ਜੀ, ਮੇਰੇ ਤੋਂ ਗਲਤੀ ਹੋਈ ਹੈ, ਮੈਂ ਸੋਚਿਆ ਤੁਸੀਂ ਸਹੀ ਸੀਗੇ, ਤੁਹਾਡੀ ਮਿਹਰਬਾਨੀ, ਤੁਸੀਂ ਜਿਹੜਾ ਮੈਨੂੰ ਦੱਸਿਆ। ਸੋ ਹਮੇਸ਼ਾ ਕੀ ਹੈਗੇ ਕਿ ਤੁਸੀਂ ਸਿੱਖਣਾ ਆ, ਸਿੱਖ ਹੁੰਦੇ ਨੇ ਸਿੱਖਣ ਵਾਲੇ। ਸੋ ਹਮੇਸ਼ਾ ਜੀ ਸਿੱਖਣਾ ਹੈਗਾ ਨਿਮਾਣੇ ਬਣ ਕੇ। ਜੀ ਬਹੁਤ ਬਹੁਤ ਧੰਨਵਾਦ ਵੀਰ ਜੀ। ਹੁਣ ਸਮਾਂ ਹੁਣ ਇਜਾਜ਼ਤ ਨਹੀਂ ਦਿੰਦਾ, ਪਰ ਬਹੁਤ ਬਹੁਤ ਇੰਸਪੀਰੇਸ਼ਨਲ ਰਿਹਾ ਤੁਹਾਡੀ ਜੋ ਜਰਨੀ ਸੀਗੀ, ਤੁਹਾਡੇ ਜੋ ਉਪਰਾਲੇ ਹੈਗੇ ਨੇ ਐਂਡ ਤੁਹਾਡੇ ਜੋ ਵਿਊਜ਼ ਹੈਗੇ ਨੇ ਪੰਥ ਲਈ, ਉਹ ਸਾਡੀ ਸੰਗਤਾਂ ਨੂੰ ਸਾਰਿਆਂ ਨੂੰ ਬਹੁਤ ਇੰਸਪਾਇਰ ਕਰਨਗੇ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਫॉर योर ਟਾਈਮ। ਸੋ ਤੇ ਭੁੱਲਾ ਚੁੱਕਾ ਦਿਖਿਆ ਮਾ ਜੀ। ਤੁਹਾਡੇ ਜਿਹੜੇ ਵਾਹਿਗੁਰੂ ਜੀ ਨੇ ਹਾਂਜੀ, ਸੇਵਾ ਕਰ ਰਹੇ ਹੋ, ਬਹੁਤ ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਇਸ ਸੈਸ਼ਨ ਵਿੱਚ ਜਜਮੈਂਟਲ ਐਟੀਟਿਊਡ ਦੇ ਬਾਰੇ 'ਚ, ਤੇ ਉਹਦੇ ਵਿੱਚ ਸਭ ਤੋਂ ਪਹਿਲਾਂ ਉਹਨਾਂ ਨੇ ਡਿਸਕਸ ਕੀਤਾ ਕਿ ਜੋ ਵੀ ਆਪਣੇ ਕਮਜ਼ੋਰੀਆਂ ਨੇ ਉਹਨੂੰ ਬਾਹਰ ਰੱਖੋ, ਤਾਂ ਕਿ ਸਾਹਮਣੇ ਵਾਲਾ ਵੀ ਬਾਹਰ ਰੱਖੇ। ਡੋਂਟ ਬੀ ਜਜਮੈਂਟਲ ਐਟ ਦ ਫਰਸਟ ਡੇ। ਗੁਰੂ ਮਹਾਰਾਜ ਨੇ ਜੋ ਉਪਦੇਸ਼ ਦਿੱਤਾ ਇੱਕ ਓੰਕਾਰ ਦਾ, ਫਿਰ ਅੱਗੇ ਜਾ ਕੇ ਜੋ 10ਵੇਂ ਜਾਮੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਨੇ ਖਾਲਸਾ ਪੰਥ ਸਜਾਇਆ, ਪੰਜ ਪਿਆਰੇ ਡਿਫਰੈਂਟ ਡਾਇਰੈਕਸ਼ਨਸ ਤੋਂ ਸੀਗੇ, ਡਿਫਰੈਂਟ ਲੈਂਗੁਏਜਸ ਬੋਲਦੇ ਸੀ, ਡਿਫਰੈਂਟ ਕਾਸਟ ਦੇ ਸੀਗੇ, ਤੇ ਗੁਰੂ ਮਹਾਰਾਜ ਨੇ ਦੱਸਿਆ ਕਿ ਨਹੀਂ, ਆਪਾਂ ਇੱਕ ਹੈਗੇ, ਤੇ ਉਹੀ ਇੱਕ ਦੇ ਉਪਦੇਸ਼ ਨੂੰ ਅੱਗੇ ਵਧਾਇਆ। ਅੱਗੇ ਚੱਲ ਕੇ ਜਦੋਂ ਆਪਾਂ ਇੱਕ ਪੈਰੈਂਟ ਲੈਵਲ ਤੇ ਵੇਖੀਏ, ਤੇ ਜਦੋਂ ਆਪਾਂ ਇੱਕ ਇਹੋ ਜਿਹਾ ਰਿਲੇਸ਼ਨਸ਼ਿਪ ਬਣਾਈਏ ਆਪਣੇ ਬੱਚਿਆਂ ਨਾਲ ਕਿ ਉਹਦੇ ਵਿੱਚ ਵੀ ਆਪਾਂ ਕੁਝ ਜੱਜ ਨਾ ਕਰੀਏ, ਜੋ ਵੀ ਉਹਨਾਂ ਦੀ ਗੱਲਾਂ ਹੈਗੀਆਂ ਨੇ ਸੁਣੀ ਜਾਏ ਤੇ ਉਹਦੇ ਹਿਸਾਬ ਨਾਲ ਰਾਏ ਦਿੱਤੀ ਜਾਏ ਅੱਗੇ। ਤੇ ਐਟ ਦ ਕਮਿਊਨਿਟੀ ਲੈਵਲ ਜੋ ਵੀ ਉਪਰਾਲੇ ਚੱਲ ਰਹੇ ਨੇ, ਜੋ ਵੀ ਆਰਟਿਸਟ ਨੇ, ਵਿਸ਼ਵਜੀਤ ਸਿੰਘ ਜੀ ਵਰਗੇ ਜੋ ਕਿ ਬਹੁਤ ਉਪਰਾਲੇ ਕਰ ਰਹੇ ਆ, ਉਹਨਾਂ ਨੂੰ ਤੁਹਾਡੀ ਲੋੜ ਹੈ, ਉਹਨਾਂ ਨੂੰ ਤੁਹਾਡੇ ਦਸਵੰਧ ਦੀ ਲੋੜ ਹੈ। ਸੋ ਐਟ ਦ ਕਮਿਊਨਿਟੀ ਲੈਵਲ ਟਰਾਈ ਟੂ ਸਪੋਰਟ them, ਤੇ ਜ਼ਰੂਰ ਆਪਣਾ ਯੋਗਦਾਨ ਪਾਓ। ਬਾਕੀ ਗੁਰੂ ਮਹਾਰਾਜ ਦੀ ਮਿਹਰ ਨਾਲ, ਗੁਰੂ ਮਹਾਰਾਜ ਨੇ ਸਾਨੂੰ ਗੁਰ ਇਤਿਹਾਸ ਦਿੱਤਾ ਹੈ ਤੇ ਗੁਰਬਾਣੀ ਦਿੱਤਾ ਹੈ, ਜ਼ਰੂਰ ਵਾਚੋ ਉਹ। ਤੇ ਤੁਹਾਨੂੰ ਜੋ ਵੀ ਡਾਊਟਸ ਹੈਗੇ ਨੇ, ਭਾਵੇਂ ਉਹ ਹਿਸਟਰੀ ਰਿਲੇਟਡ ਹੈਗੇ ਨੇ ਕਿ ਭਾਵੇਂ ਤੁਹਾਡੇ ਪਰਸਨਲ ਲਾਈਫ ਦੇ ਰਿਲੇਟਡ ਹੈਗੇ ਨੇ, ਯੂ ਕੈਨ ਰੀਚ ਆਊਟ ਟੂ ਆਵਰ ਟੀਮ ਮੋਲਿਓ। ਐਂਡ ਜੋ ਵੀ ਤੁਹਾਡੇ ਟੌਪਿਕ ਸੁਜੈਸ਼ਨਸ ਨੇ ਜਾਂ ਹੋਰ ਵੀ ਸੁਜੈਸ਼ਨਸ ਨੇ ਇਸ ਉਪਰਾਲੇ ਬਾਰੇ, ਤੁਸੀਂ ਜ਼ਰੂਰ ਸਾਂਝੇ ਕਰ ਸਕਦੇ ਹੋ। ਐਨੀ ਸੁਜੈਸ਼ਨਸ ਦੇਅਰ ਯੂ ਕੈਨ ਜਸਟ ਕਮੈਂਟ, ਐਂਡ ਪਲੀਜ਼ ਸਬਸਕ੍ਰਾਈਬ ਐਂਡ ਸ਼ੇਅਰ ਦ ਵਰਡ, ਤਾਂ ਕਿ ਇਹ ਹੋਰ ਕਿਸੇ ਲੋੜਵੰਦ ਨੂੰ ਇਹ ਜੋ ਮੈਸੇਜ ਹੈ ਉਹ ਕੰਮ ਕਰ ਸਕੇ ਤੇ ਇੰਸਪੀਰੇਸ਼ਨ ਦੇ ਸਕੇ। ਬਹੁਤ ਬਹੁਤ ਧੰਨਵਾਦ ਗੁਰੂ ਸਾਹਿਬ ਦਾ। ਥੈਂਕ ਯੂ ਸੋ ਮਚ ਸੰਗਤ ਜੀ ਫॉर ਜੁਆਇਨਿੰਗ। ਭੁੱਲਾ ਚੁੱਕਾ ਦਿਖਿਆ ਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।